ਅੱਜ ਇੱਕ ਵਿਸ਼ੇਸ਼ ਪੰਥ ਦੀ ਆਵਾਜ਼ ਪ੍ਰੋਗਰਾਮ ਆਪ ਜੀ ਦਾ ਸਵਾਗਤ ਕਰਦਾ ਹਾਂ। PBC ਬ੍ਰੌਡਕਾਸਟਿੰਗ ਦੁਨੀਆ ਭਰ ਦੇ ਵਿੱਚ ਸਕਾਈ 775 ਦੇ ਪ੍ਰੋਗਰਾਮ ਲਾਈਵ ਚੱਲ ਰਿਹਾ। ਸੋ ਅੱਜ ਦਾ ਜਿਹੜਾ ਵਿਸ਼ਾ ਹੈਗਾ, ਕਿਉਂਕਿ ਪੰਥ ਦੀ ਆਵਾਜ਼ ਦਾ ਵੈਸੇ ਇਹ ਪ੍ਰੋਗਰਾਮ ਹੀ ਹੁੰਦਾ ਵੀ ਪੰਥ ਦੀ ਗੱਲ ਕਰਨੀ, ਆਪਾਂ ਪੰਥ ਦੀ ਕੌਮ ਦੀ ਗੱਲ ਕਰਨੀ ਆ। ਅਤੇ ਜੇ ਆਪਾਂ ਕਹਿ ਦਈਏ ਵੀ ਇਸ ਟਾਈਮ 'ਤੇ ਪੰਥ ਇੱਕ ਸਿਖਰ 'ਤੇ ਆ, ਇੱਕ ਕ੍ਰੋਸ ਰੋਡਸ 'ਤੇ ਆ, ਬੜੀ ਇੱਕ ਗੰਭੀਰ ਮੂਮੈਂਟ ਹੈਗਾ। ਕਿਉਂਕਿ ਜਿੱਥੇ ਭਾਰਤ ਦੇ ਵਿੱਚ ਇਸ ਸਾਲ ਇਲੈਕਸ਼ਨ ਹੋਣੇ ਆ ਤਾਂ ਕਾਫੀ ਦੇਸ਼ਾਂ ਦੇ ਵਿੱਚ ਹੋ ਰਹੇ ਆ, ਰਸ਼ੀਆ, ਚਾਈਨਾ, ਅਮਰੀਕਾ, UK, ਦੁਨੀਆ ਭਰ ਦੇ ਵਿੱਚ ਪੋਲੀਟੀਸ਼ੀਅਨਸ ਨਵੇਂ ਆ ਰਹੇ ਆ ਤਾਂ ਪੁਰਾਣੇ ਜਾ ਰਹੇ ਆ। ਤਾਂ ਇਸ ਦੇ ਨਾਲ ਆਪਾਂ ਨੂੰ ਵੀ ਪਤਾ ਵੀ ਜਿਹੜਾ ਜੀਓ ਪੋਲੀਟੀਕਲ ਸਿਚੁਏਸ਼ਨ ਇਸ ਟਾਈਮ 'ਤੇ ਬਹੁਤ ਜ਼ਿਆਦਾ ਗੰਭੀਰ ਹੈ। ਆਪਾਂ ਜੇ ਫਲਸਤਾਈਨ ਦੀ ਗੱਲ ਕਰਦੇ ਹਾਂ, ਗਾਜ਼ਾ ਦੇ ਵਿੱਚ ਤੁਸੀਂ ਆਪ ਹੀ ਦੇਖਦੇ ਆ ਵੀ ਉੱਥੇ ਕਿਸ ਤਰ੍ਹਾਂ ਘਾਣ ਹੋ ਰਿਹਾ। ਸੋਵੀਅਤ ਯੂਨੀਅਨ, ਰਸ਼ੀਆ ਦੀ ਜਿਹੜੀ ਜੰਗ ਲੱਗੀ ਆ ਇੱਥੇ ਯੂਕਰੇਨ ਦੇ ਵਿੱਚ, ਅਤੇ ਹੋਰ ਵੀ ਆ ਸ਼ਿਪਿੰਗ 'ਤੇ ਹੁਣ ਬੰਬ ਹੂਟੂਸ ਜਿਹੜੇ ਹੈਗੇ ਆ ਉਹ ਬੰਬ ਸਿੱਟੇ ਜਾ ਰਹੇ ਆ। ਔਰ ਭਾਰਤ ਦੇ ਵਿੱਚ ਤਾਂ ਬਹੁਤ ਚਿਰਾਂ ਤੋਂ ਕੌਨਫਲਿਕਟ ਹੈ। ਸੋ ਇਹਦੇ ਵਿੱਚ ਆਪਾਂ ਨੇ ਵਿਚਾਰ ਕਰਨੀ ਆ ਵੀ ਸਿੱਖਾਂ ਦੀ ਜਿਹੜੀ ਭੂਮਿਕਾ, ਸਿੱਖਾਂ ਦਾ ਸਟਰਗਲ ਕਿੱਦਾਂ ਆਪਾਂ ਫਿੱਟ ਕਰਨਾ। ਪਰ ਜੇ ਸਿੱਖਾਂ ਦੀ ਹਾਲਾਤ ਦੇਖੀ ਜਾਵੇ ਇਸ ਟਾਈਮ 'ਤੇ ਬੜੀ ਚੰਗੀ ਨਹੀਂ ਹੈਗੀ। ਅਸੀਂ ਪੋਲੀਟੀਕਲੀ ਵੀ ਡਿਵਾਈਡਡ ਹਾਂ, ਰਿਲੀਜੀਅਸਲੀ ਵੀ ਡਿਵਾਈਡਡ ਹਾਂ। ਅਸੀਂ ਹੁਣ ਮਰਿਆਦਾ ਵੀ ਸਾਡੀ ਖੇਰੂ ਖੇਰੂ ਹੋ ਗਈ ਆ, ਸਾਡੀਆਂ ਪੋਲੀਟੀਕਲ ਪਾਰਟੀਆਂ ਵੀ ਖੇਰੂ ਖੇਰੂ। ਜਿਹੜੀ ਸਾਡੀ ਮੇਨ ਸੀ ਪੋਲੀਟੀਕਲ ਪਾਰਟੀ ਅਕਾਲੀ ਦਲ, ਉਹ ਇਸ ਟਾਈਮ 'ਤੇ ਤੁਸੀਂ ਕਹਿ ਸਕਦੇ ਇੱਕ ਕਿਸਮ ਦੀ ਦੁਸ਼ਮਣ ਜਮਾਤ ਬਣ ਗਈ ਆ। ਅਤੇ ਇਹੀ ਬਹੁਤਾ ਕਿਹਾ ਜਾਂਦਾ ਵੀ ਸੁਖਬੀਰ ਬਾਦਲ ਇਸ ਟਾਈਮ 'ਤੇ ਮੁੜ ਕੇ BJP ਦੇ ਨਾਲ ਸੰਗਠਨ ਕਰਨ ਲਈ ਤਿਆਰੀ ਕਰ ਰਿਹਾ। ਦੂਜੇ ਪਾਸੇ ਆਮ ਆਦਮੀ ਪਾਰਟੀ ਉਹ ਆਪਣਾ ਢੋਲ ਵਜਾ ਰਹੇ ਨੇ। ਉਹ ਵੀ ਪੰਥ ਦੇ ਤੁਸੀਂ ਕਹਿ ਸਕਦੇ ਸਾਡੀਆਂ ਜਿਹੜੀਆਂ ਭਾਵਨਾਵਾਂ ਨੂੰ ਖਰੀਦ ਕੇ ਤਾਂ ਸੱਤਿਆਨਾਸ਼ ਕੀਤਾ ਗਿਆ। ਸੋ ਚਾਰ ਸਵੇਰੇ ਇਸ ਤਰ੍ਹਾਂ ਲੱਗਦਾ ਵੀ ਜਿੱਦਾਂ ਵੀ ਅਸੀਂ ਹੁਣ ਇੱਕ ਕਿਸਮ ਦੇ ਯਤੀਮ ਹੋ ਗਏ ਹਾਂ। ਕੋਈ ਵੀ ਪੋਲੀਟੀਕਲ ਸ਼ਕਤੀ ਸਾਡੇ ਹੱਕ 'ਚ ਨਹੀਂ ਹੈਗੀ। ਜੇ ਆਪਾਂ ਗੁਰਦੁਆਰਿਆਂ ਦੀ ਗੱਲ ਕਰੀਏ, SGPC, ਦਿੱਲੀ ਗੁਰਦੁਆਰਾ ਕਮੇਟੀ, ਈਵਨ ਅਕਾਲ ਤਖਤ, ਦੁੱਖ ਲੱਗਦਾ ਕਹਿਣ 'ਤੇ, ਪਰ ਜੇ ਕਹਿ ਦਈਏ ਵੀ ਸ਼ਾਇਦ ਇੱਕ ਹਾਈਪੋਥੇਸਿਸ ਹੈਗੀ, ਇਹਦੇ 'ਤੇ ਐਵੀਡੈਂਸ ਬਹੁਤ ਜ਼ਿਆਦਾ ਵੀ ਉਹ ਵੀ ਹੁਣ ਜਿਹੜੀ ਇੰਡੀਅਨ ਸਟੇਟ ਦੇ ਹੱਥ ਦੇ ਵਿੱਚ ਆ। ਤਾਂ ਇਹਦੇ ਵਿੱਚੋਂ ਆਪਾਂ ਹੋਰ ਵੀ ਐਵੀਡੈਂਸ ਲੈ ਸਕਦੇ ਹਾਂ। ਅਤੇ ਇੰਡੀਅਨ ਸਟੇਟ ਇੱਕ ਫਾਸ਼ਿਸਟ ਸਟੇਟ ਆ, ਫਾਸ਼ੀਵਾਦੀ ਸਟੇਟ ਆ। ਇਹ ਮੈਂ ਨਹੀਂ ਕਹਿ ਰਿਹਾ, ਤੁਸੀਂ ਗੂਗਲ 'ਤੇ ਤੁਸੀਂ ਸਰਚ ਕਰ ਲਓ ਤਾਂ ਤੁਹਾਨੂੰ ਬਹੁਤ ਕੁਛ ਆਰਟੀਕਲਸ ਮਿਲੂਗੀਆਂ। ਨਿਊਯਾਰਕ ਟਾਈਮਸ, ਵੱਡੀਆਂ ਰਿਸਪੈਕਟਿਡ ਨਿਊਜ਼ ਪੇਪਰ ਦੇ ਵਿੱਚ ਉਹ ਕਹਿ ਰਿਹਾ ਵੀ ਇੰਡੀਆ ਇਜ਼ ਹੈਡਿਡ ਟੂਵਰਡਸ ਫਾਸ਼ਿਜ਼ਮ। ਅਤੇ ਹੁਣ ਮੋਰਲੇ ਸਾਲ ਇਲੈਕਸ਼ਨ ਹੋਣੇ ਆ, ਦੇਖੋ ਕੀ ਹੋਗਾ ਇਲੈਕਸ਼ਨ ਦੇ ਵਿੱਚ। ਅਤੇ ਕਈ ਵਾਰੀ ਲੋਕ ਕਹਿੰਦੇ ਨਹੀਂ ਫਾਸ਼ਿਜ਼ਮ ਨਹੀਂ ਹੈਗੀ, ਇੱਕ ਇੱਥੋਂ ਡੈਮੋਕਰੇਸੀ, ਉੱਥੇ ਵੋਟਾਂ ਪੈ ਰਹੀਆਂ। ਪਰ ਤੁਸੀਂ ਸਟੱਡੀ ਕਰ ਲਓ, ਜਦੋਂ ਹਿਟਲਰ ਆਇਆ ਸੀਗਾ ਉਹ ਵੀ ਵੋਟਾਂ ਜਿੱਤ ਕੇ ਆਇਆ ਸੀਗਾ, ਪਰ ਉਹਦੇ ਕੋਲ ਇੰਨੀ ਪਾਵਰ ਸੀ, ਉਹਨਾਂ ਫਿਰ ਇੰਟੀਮੀਡੇਸ਼ਨ ਦੇ ਨਾਲ ਹੀ ਉਹਨੇ ਕੌਨਸਟੀਟਿਊਸ਼ਨ ਹੀ ਚੇਂਜ ਕਰ ਦਿਆ ਸੀਗਾ। ਅਤੇ ਸੋ ਪਰ ਇੱਕ ਪਾਸੇ ਕਈ ਲੋਕ ਹੁਣ ਬੋਲਣ ਤੋਂ ਡਰਦੇ ਆ। ਇਹਦੇ ਕਾਰਨ ਕਈ ਆ। ਇੱਕ ਤਾਂ ਸਾਨੂੰ ਹੁਣ ਟਰਾਂਸਨੈਸ਼ਨਲ ਇੰਟੀਮੀਡੇਸ਼ਨ ਹੋ ਰਹੀ ਆ। ਉਹ ਜਿਹੜੀ ਸਟੇਟ ਆ ਜਿੱਥੇ ਇੱਕ ਸਮੇਂ ਭਾਰਤ ਦੇ ਹੱਦਾਂ ਤੱਕ ਹੀ ਸੀਮਤ ਸੀ ਵੀ ਇੱਥੇ ਸਿੱਖਾਂ ਨੂੰ ਦਬਾਉਣਾ, ਅੱਜ ਉਹਨਾਂ ਨੇ ਭਾਰਤ ਦੀਆਂ ਹੱਦਾਂ ਵੀ ਪਾਰ ਕਰਤੀਆਂ। ਆਪ ਜੀ ਦੇਖਿਆ ਪਿੱਛੇ ਹਰਜੀਤ ਸਿੰਘ ਨਿੱਜਰ ਦਾ ਕਤਲ ਹੋਇਆ, ਅਵਤਾਰ ਸਿੰਘ ਖੰਡੇ ਦਾ ਕੇਸ ਅਜੇ ਇਨਕੁਆਇਰੀ ਹੋ ਰਹੀ ਆ, ਅਤੇ ਹੋਰ ਵੀ ਪਾਕਿਸਤਾਨ ਦੇ ਵਿੱਚ ਵੀ। ਸੋ ਇਹ ਹੁਣ ਇੱਕ ਨਵਾਂ ਤੁਸੀਂ ਕਹਿ ਸਕਦੇ ਸਟੇਜ ਆ ਗਈ ਆ ਸਾਡੇ ਸਟਰਗਲ ਦੀ। ਅਤੇ ਲਾਸਟ ਜਿਹੜਾ ਹੈਗਾ, ਜਿਹੜੀ ਵੈਸਟਰਨ ਗਵਰਨਮੈਂਟਸ, ਅਤੇ ਉਹਨਾਂ 'ਤੇ ਜਿੰਨੇ ਅਸੀਂ ਫਰਿਆਦ ਕਰਦੇ ਹਾਂ ਫਿਰ ਵੀ ਉਹ ਚੁੱਪ ਧਾਰਦੇ ਕਰਕੇ ਜੀਓ ਪੋਲੀਟਿਕਸ ਦੇਖਦੇ, ਉਹ ਆਪਣਾ ਇੰਟਰਸਟ ਦੇਖਦੇ ਆ। ਸੋ ਆਪਾਂ ਇਹ ਇਸ਼ੂਜ਼ 'ਤੇ ਵੀ ਆਉਣਾ, ਪਰ ਉਸ ਤੋਂ ਪਹਿਲਾਂ ਅੱਜ ਇੱਕ ਬਹੁਤ ਵੱਡੀ UK ਦੇ ਵਿੱਚ ਪੰਥਕ ਕਾਨਫਰੰਸ ਹੋਈ ਸੀ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੇ ਵਿੱਚ, ਅਤੇ ਉੱਥੇ ਕਾਫੀ ਜਥੇਬੰਦੀਆਂ ਆਈਆਂ ਸੀਗੀਆਂ ਅਤੇ ਕਾਫੀ ਉੱਥੇ ਮਤੇ ਵੀ ਪਾਸ ਕੀਤੇ। ਤਾਂ ਮੈਂ ਚਾਹੁੰਦਾ ਵੀ ਅਸੀਂ ਥੋੜ੍ਹਾ ਜਿਹਾ ਜਿਹੜਾ ਸਟਾਰਟਿੰਗ ਦੇ ਵਿੱਚ ਆਪਾਂ ਉਹਦੀ ਅਪਡੇਟ ਲਵਾਂਗੇ, ਅਤੇ ਉਸ ਤੋਂ ਬਾਅਦ ਫਿਰ ਅਸੀਂ ਜੋ ਪਿੱਛੇ ਤੁਸੀਂ ਦੇਖ ਲਿਆ ਨਕਸ਼ੇ ਦੋ ਅਤੇ ਝੰਡੇ ਦੋ। ਇੱਕ ਪਾਸੇ ਗਾਜ਼ਾ ਜਾਂ ਫਲਸਤਾਈਨ, ਵੈਸਟ ਬੈਂਕ, ਉਹਦਾ ਨਕਸ਼ਾ ਆ ਜੋ ਤੁਸੀਂ ਦੇਖਦੇ ਆ ਵੀ ਇਹ ਝੰਡਾ ਵੀ ਇਹਨਾਂ ਦਾ ਫਿਲਸਤਾਈਨ ਦਾ ਹੈਗਾ।
ਤਾਂ ਦੂਜੇ ਪਾਸੇ ਪੰਜਾਬ, ਅਤੇ ਪੰਜਾਬ ਆਪਣਾ ਸਿੱਖਾਂ ਦਾ ਜੋ ਝੰਡਾ ਹੈਗਾ ਉਹ ਉੱਥੇ ਆ। ਅੱਜ ਅਸੀਂ ਇਹ ਦੋ ਜਿਹੜੀਆਂ ਸਟੇਟਸ ਆ, ਇਹ ਜੋ ਸਟਰਗਲਸ ਹੈਗੇ, ਸੰਘਰਸ਼ ਹੈਗੇ ਆ, ਇਹਨਾਂ ਦੀ ਅਸੀਂ ਕੰਪੈਰੀਜ਼ਨ ਕਰਨੀ ਆ, ਤਾਂ ਕਿਉਂਕਿ ਹਿਸਟੋਰੀਕਲੀ ਇਹਦੇ ਵਿੱਚ ਕਾਫੀ ਸਾਡੀ ਤੁਸੀਂ ਕਹਿ ਸਕਦੇ ਆ ਕਾਮਨ ਹੈਗਾ, ਅਤੇ ਉਹਦੇ ਵਿੱਚੋਂ ਅਸੀਂ ਨਿਰਣਾ ਕੱਢਣਾ ਵੀ ਆਪਾਂ ਕੀ ਸਿੱਖ ਸਕਦੇ ਹਾਂ। ਇਸ ਟਾਈਮ 'ਤੇ ਤੁਸੀਂ ਅੱਜ ਵੀ ਜੇ ਲੰਡਨ ਦੇ ਵਿੱਚ ਹੋਵੋਗੇ ਤਾਂ ਬਹੁਤ ਵੱਡੇ ਡੈਮੋਨਸਟ੍ਰੇਸ਼ਨ ਸੀ ਫਲਸਤੀਨ ਦੇ ਹੱਕ ਦੇ ਵਿੱਚ, ਖਬਰਾਂ ਦਿੱਤੀਆਂ ਜਾਂਦੀਆਂ ਵੀ ਉੱਥੇ ਹਿਊਮਨ ਰਾਈਟਸ ਵਾਇਲੇਸ਼ਨ ਹੋ ਰਿਹਾ, ਪਰ ਸਾਡਾ ਸਿੱਖਾਂ ਦਾ ਜੈਨੋਸਾਈਡ ਹੋਇਆ ਗਿਆ। ਉਹਦੇ ਵਾਸਤੇ ਤਾਂ ਸਿੱਖ ਵੀ ਨਹੀਂ ਜਲੂਸ ਕੱਢਦੇ, ਉਹ ਵੀ ਨਹੀਂ ਬਾਹਰ ਨਿਕਲਦੇ, ਦੂਜਿਆਂ ਨੇ ਕੀ ਸਾਡੇ ਹੱਕ 'ਚ ਬੋਲਣਾ। ਸੋ ਇਹ ਤੋਂ ਵੀ ਆਪਾਂ ਅੱਜ ਗੱਲ ਕਰਨੀ ਆ ਵੀ ਅਸੀਂ ਇਸ ਹਿਸਟਰੀ ਤੋਂ, ਇਸ ਸਟਰਗਲ ਤੋਂ ਕੀ ਕੁਝ ਸਿੱਖ ਸਕਦੇ ਹਾਂ। ਤਾਂ ਮੈਨੂੰ ਬੜੀ ਖੁਸ਼ੀ ਆ ਵੀ ਸਾਡੇ ਨਾਲ ਸਾਡੇ ਜਿੰਨੇ ਵੀ ਗੈਸਟ ਹੈਗੇ ਆ ਉਹ ਆਪਣੇ ਆਪ ਦੇ ਵਿੱਚ ਅਥਾਰਟੀਜ਼ ਹੈਗੀਆਂ, ਅਤੇ ਖਾਸ ਕਰਕੇ ਇਹ ਜਿਹੜੇ ਇਨੀਸ਼ੀਏਟਿਵ ਹੈਗੀ ਆ ਸਾਡੇ ਚੈਨਲ ਦੇ ਜਿਹੜੇ ਖਾਸ ਸਾਡੇ ਪ੍ਰੈਜ਼ੈਂਟਰ ਜੀਤਾ ਸਿੰਘ ਜੀ, ਉਹਨਾਂ ਨੇ ਵੀ ਮੈਨੂੰ ਬੇਨਤੀ ਕੀਤੀ ਸੀਗੀ ਕਿ ਆਪਾਂ ਅੱਜ ਫਲਸਤੀਨ ਤਾਂ ਸਿੱਖਾਂ ਦੇ ਸਟਰਗਲ ਨੂੰ ਦੋ ਹੀ ਜੋੜ ਕੇ ਆਪਾਂ ਐਨਾਲਿਸਿਸ ਕਰਨੀ ਆ। ਸੋ ਬੜੀ ਖੁਸ਼ੀ ਆ ਵੀ ਸਾਡੇ ਨਾਲ ਜੁੜੇ ਨੇ। ਮੈਂ ਸਭ ਤੋਂ ਪਹਿਲਾਂ ਤੇ ਮੈਂ ਬਿਲਕੁਲ ਮੇਰੇ ਸੱਜੇ ਹੱਥੇ ਮੇਰੇ ਛੋਟੇ ਵੀਰ ਜਾਂ ਪੁੱਤ ਕਹਿ ਦੋ ਤਾਂ ਵੀਰ ਕਰੋ, ਹੁਣ ਸਾਡੀ ਉਮਰ ਵੀ ਹੁਣ ਅਸੀਂ 64 ਦੇ ਹੋ ਗਏ ਆ, ਤੁਸੀਂ ਆਪ ਹੀ ਹਿਸਾਬ ਲਾ ਲਿਓ। ਆਪਣੇ ਰਾਜਵੀਰ ਸਿੰਘ ਇੱਕ ਮੀਡੀਆ ਸਟੱਡੀਜ਼ ਦਾ ਸਟੂਡੈਂਟ ਆ, ਯੂਥ ਆ, ਪ੍ਰਚਾਰਕ ਆ, ਅਤੇ ਨਾਲ ਇਹ ਬ੍ਰੌਡਕਾਸਟ ਜਰਨਲਿਸਟ ਵੀ ਹੈਗਾ। ਇਹ ਛੋਟੀ ਉਮਰ ਦੇ ਵਿੱਚ ਇਹਨਾਂ ਦੀ ਬਹੁਤ ਐਕਸਪੀਰੀਅੰਸ ਹੈਗੀ ਆ। ਸੋ ਰਾਜਵੀਰ, ਤੁਹਾਨੂੰ ਅਸੀਂ ਸਵਾਗਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੇ ਨਾਲ ਹੀ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਦਿਓਲ, ਇੱਕ ਹੋਰ ਨੌਜਵਾਨ, ਸ਼ਾਇਦ ਥੋੜ੍ਹੀ ਹੁਣ ਚਿੱਟੀ ਦਾੜੀ ਆ ਗਈ ਵੀ ਗੁਰਮੁਖ ਬੂਟੇ ਕਦੇ ਨਾ ਹੀ। ਹਾਂਜੀ, ਅਤੇ ਮੈਂ ਤਾਂ ਆਪਣੇ ਆਪ ਨੂੰ ਨੌਜਵਾਨ ਸਮਝਦਾ, ਮੇਰੀ 64 ਸਾਲ ਦੀ ਹੋ ਗਈ। ਭਾਈ ਕੁਲਦੀਪ ਸਿੰਘ ਜੀ ਮੁੱਖ ਸੇਵਾਦਾਰ ਗੁਰੂ ਨਾਨਕ ਗੁਰਦੁਆਰਾ ਸਮੇਦਕ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਭਾਈ ਜੀਤਾ ਸਿੰਘ ਵੀ ਪਹੁੰਚ ਗਏ ਆ। ਤਾਂ ਮੈਂ ਤਾਂ ਚਾਹੁੰਦਾ ਸੀ ਭਾਈ ਜੀਤਾ ਸਿੰਘ ਤੁਸੀਂ ਇੱਥੇ ਮੇਰੇ ਨਾਲ ਹੀ ਬਹਿ ਜਾਂਦੇ, ਤਾਂ ਕੋਈ ਨਾ ਆਪਾਂ ਕਰ ਲਾਂਗੇ ਸੈਟਿੰਗ ਬਾਅਦ 'ਚ। ਅਤੇ ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਭਾਈ ਜੀਤਾ ਸਿੰਘ ਦੇ ਬਾਰੇ, ਆਪਾਂ ਬਹੁਤ ਕੁਛ ਕਹਿ ਸਕਦੇ ਹਾਂ। ਮੈਂ ਇਹਨਾਂ ਨੂੰ ਕਹਿੰਦਾ ਲੀਡਿੰਗ ਤਾਂ ਸੀਨੀਅਰ ਬ੍ਰੌਡਕਾਸਟ ਜਰਨਲਿਸਟ ਹੈ UK ਦੇ ਸਿੱਖਾਂ ਦੇ ਵਿੱਚੋਂ, ਅਤੇ ਇਹਨਾਂ ਨੇ ਬੜੀ ਇੱਥੇ ਭੂਮਿਕਾ ਇਹਨਾਂ ਦੀ ਹੈਗੀ ਆ। ਅਤੇ ਓਬਵੀਅਸਲੀ PBC ਦੇ ਇਹ ਮੁੱਖ ਸੇਵਾਦਾਰ ਕਹਿ ਦਿਓ, ਅਤੇ ਜਿੱਦਾਂ ਸਾਡੇ ਸੀਨੀਅਰ ਬ੍ਰੌਡਕਾਸਟਰ ਹੈਗੇ। ਸੋ ਜੀਤਾ ਸਿੰਘ, ਤੁਹਾਨੂੰ ਵੀ ਅਸੀਂ ਸਵਾਗਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਜਿਹੜੀ ਫਲਸਤੀਨ ਤਾਂ ਸਿੱਖਾਂ ਦੀ ਜਿਹੜੀ ਸਟਰਗਲ ਆ, ਉਹਦੇ ਥੋੜ੍ਹੀ ਭੂਮਿਕਾ ਬਾਅਦ 'ਚ ਬਣਾਉਂਗੇ, ਹਿਸਟੋਰੀ ਥੋੜ੍ਹੀ ਮੈਂ ਤਿਆਰ ਕੀਤੀ ਹੈ। ਪਰ ਇਸ ਤੋਂ ਪਹਿਲਾਂ ਅੱਜ ਪੰਥਕ ਕਾਨਫਰੰਸ ਹੋਈ ਸੀ ਸਮੇਦਕ ਗੁਰਦੁਆਰੇ। ਸੋ ਕੁਲਦੀਪ, ਤੁਸੀਂ ਸ਼ੁਰੂ ਕਰ ਦਿਓ। ਮੇਰਾ ਜੀਤਾ ਸਿੰਘ, ਤੁਸੀਂ ਵੀ ਉੱਥੇ ਹੋਵੋਗੇ, ਤੁਸੀਂ ਥੋੜ੍ਹੀ ਬਹੁਤੀ ਫੀਡਬੈਕ ਦੇ ਦਿਓ ਤਾਂ ਆਪਾਂ ਸੰਗਤਾਂ ਨੂੰ ਕੀ ਕੁਛ ਉੱਥੇ ਹੋਇਆ, ਕਿਸ ਤਰ੍ਹਾਂ ਇਕੱਠ ਹੋਇਆ, ਕੀ ਤੁਹਾਨੂੰ ਮਹਿਸੂਸ ਹੋਇਆ, ਤਾਂ ਕੀ ਉੱਥੇ ਫੈਸਲੇ ਕੀ ਲੈ ਗਏ। ਹਾਂਜੀ, ਸੋ ਪਹਿਲਾਂ ਤਾਂ ਤੁਹਾਡਾ ਤੇ PBC ਦੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਸਾਡੀ ਆਵਾਜ਼ ਜਿਹੜੀ ਸੰਗਤਾਂ ਤੱਕ ਪਹੁੰਚਾ ਰਹੇ ਹੋ। ਅਤੇ ਹਾਂਜੀ, ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਸਾਂਝੇ ਤੌਰ 'ਤੇ ਰੱਖਿਆ ਗਿਆ ਸੀਗਾ। ਸਾਰੇ FSO ਕਹਿ ਲਓ, ਫੈਡਰੇਸ਼ਨ ਆਫ ਸਿੱਖ ਆਰਗੇਨਾਈਜੇਸ਼ਨਸ ਦੇ ਬੈਨਰ ਥੱਲੇ ਸਾਰੇ ਗੁਰਦੁਆਰਾ ਸਾਹਿਬ, ਸਾਰੀਆਂ ਆਰਗੇਨਾਈਜੇਸ਼ਨਾਂ ਆਪਾਂ ਕੋਸ਼ਿਸ਼ ਕੀਤੀ, ਕਿਉਂਕਿ ਹੁਣ ਟਾਈਮ ਆ, ਜੇ ਆਪਾਂ ਹੁਣ ਨਾ ਇਕੱਠੇ ਹੋਏ ਤਾਂ ਫਿਰ ਹੁਣ ਤਾਂ ਤੁਲੇ ਹੋਏ ਆ, ਹੈ ਨਾ, ਆਪਾਂ ਨੂੰ ਵਾਈਪ ਆਊਟ ਕਰਨ 'ਤੇ। ਸੋ 4 ਟੌਪਿਕਸ ਚੁਣੀਆਂ ਗਈਆਂ ਸੀਗੀਆਂ। I'll run through the topics first and then ਫਿਰ ਉਹਦੇ ਜਾਣੀ ਬਰੀਫਲੀ ਜੇ ਡਿਸਕਸ ਕਰ ਲਾਂਗੇ ਆਪਾਂ ਵੀ ਕੀ ਸੀਗਾ, ਆਊਟਪੁੱਟ ਕੀ ਸੀ। ਆਪਾਂ ਮਿਕਸ ਇੰਗਲਿਸ਼ ਪੰਜਾਬੀ ਮਿਕਸ ਕਰ ਲੈਂਦੇ ਅੱਜ, ਕਿਉਂਕਿ ਆਪਾਂ ਯੂਥ ਨੂੰ ਵੀ ਨਾਲ ਜੋੜਨਾ। ਹਾਂਜੀ, so first one was transnational repression by the Indian government targeting Sikh activists in Canada, USA and UK. So that was the first topic. Second one was the Sikh response to the general election. How are we going to respond to the politicians? Because ਜੇ ਤੁਸੀਂ ਦੇਖੋ ਤਾਂ ਜਿਹੜੇ ਆਪਣੇ politician ਆ, they shy away from our issues. ਜਿੱਦਾਂ ਹੁਣ ਜੇ ਖਾਲਿਸਤਾਨ ਦਾ ਫਲੈਗ ਉਹਨਾਂ ਨੂੰ ਦੱਸ ਪੈਂਦਾ, ਜਾਂ ਸਾਡਾ ਭਾਈ ਅਵਤਾਰ ਸਿੰਘ ਖੰਡੇ ਦਾ ਕੇਸ ਆ ਗਿਆ, ਜਾਂ ਨਿੱਜਰ ਸਾਹਿਬ ਦਾ ਕੇਸ, ਜੇ ਆਪਾਂ ਆਪਣੇ ਪਿਛਲੇ ਇਤਿਹਾਸ ਦੀ ਗੱਲ ਕਰ ਲਈਏ, ਜਾਂ ਜਿਹੜਾ ਆਪਣਾ ਜੈਨੋਸਾਈਡ 30-40 ਸਾਲਾਂ ਤੋਂ ਜਾਰੀ ਆ, ਮੈਂ ਕਹਿੰਦਾ ਹਜੇ ਤੱਕ, ਜੇ ਆਹ ਚੀਜ਼ਾਂ ਕਰੀਏ, ਪੋਲੀਟੀਸ਼ੀਅਨ ਕਈ ਵਾਰੀ ਦੌੜਦੇ ਦੱਸਦੇ ਆਪਾਂ ਨੂੰ, ਦੇ ਜਸਟ ਲਾਈਕ ਦੇ ਐਕਚੁਅਲੀ ਸਹੀ ਟੂ ਯੂ, ਸਸਤੀ ਹੋ ਗਈ ਸਾਡੀ ਵੋਟ। ਹਾਂ, ਉਹ ਕਹਿ ਦਿੰਦੇ ਆ ਸਾਡੇ ਨਾਲ ਗੱਲ ਹੀ ਨਾ ਕਰੋ, ਇਹੀ ਨਾ ਪਲੀਜ਼ ਗੱਲ ਨਾ ਕਰਿਓ, ਜਾਂ ਫੋਟੋ ਵੀ ਜੇ ਫਲੈਗ ਵੀ ਦੱਸ ਪਵੇ ਨਾ ਖਾਲਿਸਤਾਨ ਦਾ, ਫਿਰ ਵੀ ਪ੍ਰੋਬਲਮ ਪੈਂਦੀ। ਅਤੇ
so the recent controversy ਜਿਹੜੀ ਆ ਟਿਵਾਰੀ ਰਿਪੋਰਟ ਆਈ ਸੀਗੀ ਆਪਣੇ ਸਿੰਘ ਸਾਹਿਬ ਜਥੇਦਾਰ ਪੰਥ ਦੇ ਜਥੇਦਾਰ ਹਾਂਜੀ ਸਿੰਘ ਸਾਹਿਬ ਗਿਆਨੀ ਗੁਰਦੇਵ ਸਿੰਘ ਜੀ ਕੌਂਕੇ ਉਹਨਾਂ ਦੀ ਜਿਹੜੀ ਰਿਪੋਰਟ ਆਈ ਹੈ ਬੇਸਿਕਲੀ ਇਜ਼ ਟੈਲਿੰਗ ਅਸ ਵਾਟ ਵੀ ਆਲਰੇਡੀ ਨੋ ਸੋ ਇਹਦੇ 'ਚ ਵੀ ਐਂ ਲੱਗਦਾ ਆਪਾਂ ਨੂੰ ਵੀ ਸਾਡੇ ਨਾਲ ਗੇਮਾਂ ਖੇਲੀਆਂ ਜਾ ਰਹੀਆਂ ਸੋ ਇਹਦੀ ਡਿਸਕਸ਼ਨ ਹੋਈ ਸੋ ਦੈਟ ਵਾਜ਼ ਦ ਥਰਡ ਪੁਆਇੰਟ ਦ ਫੋਰਥ ਵਨ ਵਾਜ਼ ਦੀ ਸਟ੍ਰੈਟਜੀ ਆਫ ਰਿਲੀਜ਼ ਆਫ ਬੰਦੀ ਸਿੰਘਸ ਜਿਹੜੇ ਰਿਲੀਜ਼ ਹੋਏ ਸਿੱਖ ਪੋਲੀਟੀਕਲ ਪ੍ਰਿਜ਼ਨਰਸ ਨੂੰ ਵੀ ਉਹਨਾਂ ਨੂੰ ਕਿੱਦਾਂ ਆਪਾਂ ਰਿਲੀਜ਼ ਕਰਾਉਣਾ ਕਿਉਂਕਿ ਇੰਡੀਆ ਇਜ਼ ਪੁਟਿੰਗ them through the system, the legal system, very badly, we could say, but they don't recognize such a thing as Sikh political prisoners. So our four topics again. So it's up to you how you want to do it. I can run through them quickly. मैं जीता सिंह कोल भी क्योंकि जीता सिंह साडे जर्नलिस्ट ਦੇ ਤੌਰ ਤੇ ਉੱਥੇ ਕਿਉਂਕਿ ਪੀਬੀਸੀ ਨੇ ਪੂਰੀ ਕਵਰੇਜ ਵੀ ਕੀਤੀ ਸੀ ਮੇਰਾ ਖਿਆਲ ਆਪਾਂ ਲਾਈਵ ਕੀਤਾ ਸੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹਾਂਜੀ ਮੈਨੂੰ ਪਤਾ ਬਹੁਤ ਐਫਰਟ ਲੱਗਦਾ ਇਟਸ ਵੈਰੀ ਡਰੇਨਿੰਗ ਫॉर एवरीवन ਤੇ ਤੁਸੀਂ ਵੀ ਪਹੁੰਚੇ ਹੋਰ ਚੈਨਲ ਵੀ ਮੈਂ ਕਹਿੰਦਾ 6 ਕੈਮਰੇ ਹੋਣੇ ਆ ਜੀ ਜਿੱਦਾਂ ਸਿੰਘ ਜੀ ਬਹੁਤ ਸਾਰਿਆਂ ਦਾ ਰਲ ਮਿਲ ਕੇ ਯੂ نو ਦੇਖੋ ਜਿੱਦਾਂ ਹੁਣ ਕੁਲਦੀਪ ਪੰਥਕ ਜਥੇਬੰਦੀਆਂ ਗੁਰਦੁਆਰੇ ਦੇ ਮੁਖੀ ਵੀ ਆਏ ਆ ਔਰ ਤੁਸੀਂ ਤਾਂ ਰਾਜਵੀਰ ਤੁਸੀਂ ਦੋਈ ਜਰਨਲਿਸਟ ਹੈਗੇ ਮੈਂ ਤੁਹਾਨੂੰ ਦੋਵਾਂ ਨੂੰ ਐਜ਼ ਅ ਜਰਨਲਿਸਟ ਇੱਥੇ ਬੁਲਾਇਆ ਕਿਉਂਕਿ ਆਪਾਂ ਨੂੰ ਐਨਾਲਿਸਿਸ ਕਰਨੀ ਕ੍ਰਿਟੀਕਲੀ ਦੇਖਣਾ ਇਹਦੇ ਬਾਰੇ ਵੀ ਬਹੁਤ ਹੁਣ ਤੁਸੀਂ ਦੇਖਿਆ ਘੱਟ ਕੀ ਤੁਸੀਂ ਮਹਿਸੂਸ ਕੀਤਾ ਵੀ ਇਹਦੇ 'ਚ ਕੁਛ ਕੀ ਕੋਈ ਇਕੱਠੇ ਹੋਏ ਆ ਕੋਈ ਇਹ 'ਚੋਂ ਚੰਗੀ ਗੱਲ ਨਿਕਲੀ ਆ ਤੁਸੀਂ ਕਿਸ ਤਰ੍ਹਾਂ ਫੀਲ ਕੀਤਾ ਇਹਦੇ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਾਕਟਰ ਸਾਹਿਬ ਗੱਲ ਅਸਲ 'ਚ ਲਗਭਗ 6-7 ਹਫ਼ਤਿਆਂ ਤੋਂ ਗੱਲ ਸ਼ੁਰੂ ਹੋਈ ਆ ਪੰਜਾਬ ਤੋਂ ਜਿਹੜਾ ਕਿ ਜਥੇਦਾਰ ਕੌਂਕੇ ਸਾਹਿਬ ਦੀ ਜਿਹੜੀ ਉਹ ਰਿਪੋਰਟ ਹੈ ਇੱਕ ਵਾਰ ਫਿਰ ਹਾਈਲਾਈਟ ਹੁੰਦੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਂਦੇ ਆ ਅਤੇ ਉਹਦੇ ਤੋਂ ਬਾਅਦ ਹੁੰਦਾ ਕੀ ਹੈ ਜਿਹੜੀ ਪੰਜਾਬ ਦੀ ਜਿੰਨੀ ਰਾਜਨੀਤਿਕ ਪਾਰਟੀਆਂ ਨੇ ਚਾਹੇ ਉਹ ਆਪਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਲਾ ਲਓ ਉਹ ਡਿਫੈਂਡ ਕਰਨ ਲੱਗ ਗਿਆ ਬਾਦਲਾਂ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਮਾਨ ਹੈ ਜਾਂ ਬਾਕੀ ਹੋਰ ਜਿੰਨੀਆਂ ਜਥੇਬੰਦੀਆਂ ਨੇ ਅਸਲ 'ਚ ਕਿਸੇ ਨੇ ਵੀ ਜੇ ਆਪਾਂ ਕਹੀਏ ਜਿੱਧਰ ਨੂੰ ਆਪਾਂ ਰਿਪੋਰਟ ਜਿੱਥੇ ਜਾਣਾ ਚਾਹੀਦਾ ਸੀਗਾ ਉੱਧਰ ਨੂੰ ਘੱਟ ਗਏ ਇੱਕ ਦੂਜੇ ਨੂੰ ਅਸੀਂ ਬਲੇਮ ਕਰਨ ਲੱਗੇ ਕੋਈ ਬਲੇਮ ਕਰਨ ਲੱਗ ਗਿਆ ਕੋਈ ਡਿਫੈਂਡ ਕਰਨ ਲੱਗਿਆ ਇੱਥੇ ਗੱਲ ਆਪਾਂ ਵੀ ਕੀਤੀ ਸੀ ਵੀ ਇੱਥੇ ਇਕੱਠ ਲੇਟ ਹੋਇਆ ਪਰ ਹੋਇਆ ਚੜ੍ਹਦੀ ਕਲਾ ਦੇ ਵਿੱਚ ਇਹ ਪਹਿਲਾਂ ਹੋਣਾ ਚਾਹੀਦਾ ਸੀਗਾ ਜੇ ਇਹ ਰਿਪੋਰਟ ਦੀ ਗੱਲ ਕਰੀਏ ਅੱਜ ਵੀ ਉੱਥੇ ਵਿਚਾਰ ਹੁੰਦੀ ਸੀ ਇਹ 2010 'ਚ ਰਿਪੋਰਟ ਜਿਹੜੀ ਆ ਪਹਿਲੀ ਵਾਰ ਇਹ ਦੁਨੀਆ ਦੇ ਨਕਸ਼ੇ ਦੁਨੀਆ ਦੇ ਕੋਲ ਆਉਂਦੀ ਆ ਕਿਤੇ ਨਾ ਕਿਤੇ ਜਦੋਂ ਆਪਾਂ ਪੰਜਾਬ ਵਾਲਿਆਂ ਨੂੰ ਬਲੇਮ ਕਰਦੇ ਅਸੀਂ ਵੀ ਉਹਦੇ ਵਿੱਚ ਹੀ ਆ ਕਿ ਅਸੀਂ ਵੀ ਇੰਨੇ ਸਾਲ 13-14 ਸਾਲ ਇਸ ਰਿਪੋਰਟ ਵੱਲ 30 ਸਾਲ ਅਸੀਂ ਵੀ ਮੌਨ ਧਾਰਿਆ ਰੱਖਿਆ ਪਰ ਹੁਣ ਗੱਲ ਜਿੱਦਾਂ ਮੈਂ ਆਪਾਂ ਜਿਹੜਾ ਪ੍ਰੋਗਰਾਮ ਰਖਾਉਣ ਦੀ ਗੱਲ ਮੈਂ ਤੁਹਾਨੂੰ ਅੱਜ ਥੋੜ੍ਹੀ ਜਿਹੀ ਗੱਲ ਦੱਸ ਦਿੰਦੀ ਮੈਂ ਜਿਹੜਾ ਅੱਜ ਪ੍ਰੋਗਰਾਮ ਇੱਕ ਗੱਲ ਇਹ ਹੋ ਗਈ ਮੈਂ ਅਸੀਂ ਮਾਫੀ ਮੰਗਦੇ ਕਿਉਂਕਿ ਸਾਡਾ ਪਲਾਨ ਜਿਹੜਾ ਸੀਗਾ ਉਹ ਪਲਾਨ ਕੁਛ ਹੋਰ ਸੀ ਅਤੇ ਕਈ ਵਾਰੀ ਪਲਾਨ ਉਹ ਪੂਰੇ ਨਹੀਂ ਹੁੰਦੇ ਪਰ ਅਸੀਂ ਕੋਸ਼ਿਸ਼ ਕੀਤੀ ਹੈ ਇੱਕ ਪੰਥ ਦੀ ਆਵਾਜ਼ ਜਿਵੇਂ ਕਿ ਅੱਜ ਉੱਥੇ ਇੱਕ ਵੱਡੀ ਜਿਹੜੇ ਕਿ ਗੈਦਰਿੰਗ ਹੋਈ ਆ ਉਸੇ ਤਰ੍ਹਾਂ ਹੀ ਚਾਹੁੰਦੇ ਸੀ ਪਰ ਕੁਛ ਸਾਡੇ ਗੈਸਟ ਮਿਸਿੰਗ ਹੋ ਗਏ ਕੁਛ ਟ੍ਰੈਜਡੀ ਫੈਮਿਲੀ ਦੇ ਵਿੱਚ ਹੋ ਗਈ ਇਸ ਕਰਕੇ ਜਿਹੜਾ ਮੈਂ ਮਾਫੀ ਮੰਗਦਾ ਕਿ ਜਿਸ ਹਿਸਾਬ ਨਾਲ ਮੈਂ ਤੇ ਆਪਾਂ ਕਾਲਸ ਲੈ ਸਕਦੇ ਬਾਅਦ ਸਮੇਂ ਦੀ ਕੋਈ ਦਿੱਕਤ ਹੈ ਨਹੀਂ ਹਾਂ ਉਹ ਕੋਈ ਨਹੀਂ ਪਰ ਜਿਹੜੀ ਗੱਲ ਆਪਾਂ ਅੱਜ ਕਰਦੇ ਹਾਂ ਠੀਕ ਹੈ ਕਿ ਵਾਕਿਆ ਆਪਾਂ ਗੱਲ ਡਾਕਟਰ ਸਾਹਿਬ ਕਰਦੇ ਕਿ ਮੈਂ ਬਹੁਤ ਮੀਟਿੰਗਾਂ ਦੇਖੀਆਂ ਬੈਠਕਾਂ ਦੇਖੀਆਂ ਮਤੇ ਪੈ ਜਾਂਦੇ ਨੇ ਉਹਨਾਂ ਤੋਂ ਗਾਂ ਜਿਹੜਾ ਫਦਰਾ ਭਾਨਾ ਐਕਸ਼ਨ ਜਿਹੜਾ ਜਾਂ ਉਹਨੂੰ ਆਪਾਂ ਜ਼ਮੀਨੀ ਹਕੀਕਤ 'ਤੇ ਸਾਡਾ ਵੀ ਹਾਲ ਉਹੀ ਆ ਜਿਹੜਾ ਪੰਜਾਬ ਦੀ ਲੀਡਰਸ਼ਿਪ ਦਾ ਮਤਲਬ ਇਹ ਮੈਂ ਕੋਈ ਕਿਸੇ ਨੂੰ ਮਤਲਬ ਲਾ ਕੇ ਨਾ ਮੈਂ ਇਹ ਲਈ ਮੈਂ ਖੁਦ ਚਿੰਤਤ ਆ ਇਸ ਗੱਲ ਲਈ ਕਿ ਅਸੀਂ ਇਕੱਠ ਕਰ ਜਾਂਦੇ ਆ ਘੱਟ ਤੋਂ ਬਾਅਦ ਸਾਡੇ ਕੋਲ ਫੋਲੋ ਅਪ ਜੀਤਾ ਸਿੰਘ ਜੀ ਮੈਂ ਤੁਹਾਨੂੰ ਇੱਕ ਕਰੜਾ ਸਵਾਲ ਆ ਪਰ ਤੁਸੀਂ ਐਜ਼ ਅ ਜਰਨਲਿਸਟ ਮੈਨੂੰ ਦਿਓ ਕਿ ਸੁੱਤੀਆਂ ਜ਼ਮੀਰਾਂ ਜਾਗ ਪਈਆਂ ਜਾਂ ਇਹ ਇੱਕ ਹੋਰ ਡਰਾਮੇ ਹੋ ਰਹੇ ਆ ਦੇਖੋ ਜੇ ਹੁਣ ਮੈਂ ਕੁਲਦੀਪ ਸਿੰਘ ਦਿਓਲ ਮੁੱਖ ਸੇਵਾਦਾਰ ਆ ਮੈਂ ਸੁਣਿਆ ਇਹਨਾਂ ਨੂੰ ਅਸੀਂ ਬਾਹਰ ਸਟਾਲ 'ਤੇ ਵੀ ਸੀ ਕਿਉਂਕਿ ਪ੍ਰੋਗਰਾਮ ਪਹਿਲਾਂ ਬਾਬਾ ਸਿੰਘ ਸੀ ਜੀ 9 ਵਜੇ ਤੋਂ 1 ਵਜੇ ਤੇ ਹਾਜ਼ਰੀ ਉੱਥੇ ਭਰੀ 1 ਵਜੇ ਤੋਂ 5 ਵਜੇ ਤੇ ਹਾਜ਼ਰੀ ਉੱਥੇ ਜਿਹੜਾ ਮੈਂ ਹੁਣ ਇਸ ਨੌਜਵਾਨ ਨੂੰ ਲਗਭਗ 15-20 ਸਾਲ ਤੋਂ ਜਾਣਦਾ ਜਿਹੜਾ ਇਹਦੇ ਵਿੱਚ ਚੇਂਜਿਸ ਆਈ ਆ ਖਾਸ ਕਰਕੇ ਜਦੋਂ ਤੁਸੀਂ ਫਰੰਟ 'ਤੇ ਆਉਂਦੇ ਆ ਨਾ ਉਸ ਵੇਲੇ ਜੋੜੀ ਓਪਨਿੰਗ ਦੇ ਨਾਲ ਜਾਂ ਜਿਹੜੇ ਇਮਾਨਦਾਰੀ ਦੇ ਨਾਲ ਇਹ ਗੱਲ ਕਰ ਰਿਹਾ ਦਿਲੋਂ ਉਹ ਤੁਹਾਨੂੰ ਟੁੰਬਦੀ ਵੀ ਆ ਪਰ ਗੱਲ ਇਹ ਆ ਵੀ ਇਹ ਇਕੱਲੀ ਗੱਲ ਕਰਨ ਦੀ ਇਹਨੂੰ ਅੱਗੇ ਫਦਰ ਕਿੱਦਾਂ ਲੈ ਕੇ ਜਾਣਾ ਹਲੇ ਤੱਕ ਤਾਂ ਜਿਵੇਂ ਸੌਰੀ ਟੂ ਸੇ ਗੁੱਸਾ ਨਾ ਕੋ ਕਰਿਓ ਹਲੇ ਤੱਕ ਮੈਨੂੰ ਕੁਝ ਬਣਦਾ ਦਿਸਦਾ ਨਹੀਂ ਕਿ ਅਸੀਂ ਕੈਮਰਿਆਂ 'ਤੇ ਮਾਈਕਾਂ 'ਤੇ ਅਸੀਂ ਮੈਂ ਵੀ ਵਿੱਚ ਹੀ ਹਾਂ ਕਿਸੇ ਨੂੰ ਇਹ ਨਹੀਂ ਕਿ ਅਸੀਂ ਲਾ ਕੇ ਅਸੀਂ ਇਹਦੇ ਸੋਲੂਸ਼ਨ ਵੱਲ ਜਾਣਾ ਵੀ ਸਾਨੂੰ
40 ਸਾਲਾਂ ਦੇ ਵਿੱਚ ਹੁਣ 40 ਸਾਲਾਂ ਹੋਣਾ ਸਾਡਾ ਜੀ। ਹਾਂ 40 ਸਾਲਾਂ ਅਸੀਂ ਪਿਛਲੇ ਸਾਲ ਇੱਕ ਮੀਟਿੰਗ ਕੀਤੀ ਸੀ, ਉਸ ਵੇਲੇ ਵੀਰ ਅਵਤਾਰ ਸਿੰਘ ਖੰਡਾ ਵੀ ਜਿਉਂਦੇ ਸਨ, ਜਦੋਂ ਭਾਊ ਪੰਜ ਵੜ ਦਾ ਅਸੈਸੀਨੇਸ਼ਨ ਹੁੰਦਾ। ਇਹ ਮਈ ਦੀ ਗੱਲ ਆ ਜੀ। ਹੁਣ ਮਈ ਤੋਂ ਕੁਲਦੀਪ ਸਿੰਘ ਜੀ ਮੁੜ ਕੇ ਦੇ ਲਾ ਆਪਾਂ ਜਨਵਰੀ ਚਲ ਗਿਆ। ਜਿਹੜਾ ਪਲਾਨ ਅਸੀਂ ਉਸ ਵੇਲੇ, ਹੁਣ ਮੈਂ ਨਹੀਂ ਨਾਂ ਲਊਂਗਾ, ਜਥੇਬੰਦੀਆਂ ਨਾਲ ਕੀਤਾ ਸੀ, 1% ਵੀ ਉਹਨੂੰ ਫੋਲੋ ਅਪ ਨਹੀਂ ਹੋਇਆ। ਮੈਂ ਇਹੀ ਸੈਕੰਡ ਕੁਐਸਚਨ ਹੈ, ਕਿਉਂਕਿ FSA ਨੇ ਆਰਗੇਨਾਈਜ਼ ਕੀਤਾ ਸੀਗਾ, ਕਾਫੀ ਚਿਹਰੇ ਉੱਥੇ ਦੇਖੇ ਜਾਂਦੇ ਸੀ ਜਿਹੜੇ ਕਿ ਸ਼ਾਇਦ ਉਹ ਤਾਂ ਆਮ ਤੌਰ ਤੇ ਕਦੇ ਇੱਕ ਪ੍ਰੋਗਰਾਮ ਦੇ ਵਿੱਚ ਵੀ ਬੈਠਣ ਨੂੰ ਤਿਆਰ ਨਹੀਂ ਹੈਗੇ। ਕੀ ਇਹ ਇੱਕ ਉਹਨਾਂ ਦੇ ਵਿੱਚ ਬਦਲਾਅ ਆ ਗਿਆ ਵੀ ਹੁਣ ਅਸੀਂ ਆਪਣੇ ਜਿਹੜੀਆਂ ਵਖਰੇਵੇਂ ਆ, ਸਾਡੇ ਕੋਈ ਮਰਿਆਦਾ ਤੇ ਇੱਕ ਦੂਜਾ ਵੱਖਰੇ ਹੋਇਆ, ਕੋਈ ਜੀ ਇਹ ਫਲਾਣੀ ਫੈਡਰੇਸ਼ਨ ਜੀ, ਇਹ ਧਮਕੜੀ ਇਹ ਹੁਣ ਵਖਰੇਵੇਂ ਜਿਹੜੇ ਪਾਸੇ ਤੇ ਹੋ ਗਏ? ਤੁਸੀਂ ਸਮਝਦੇ ਆ ਵੀ ਇੱਕ ਮਹਿਸੂਸ ਸੀ ਤੁਹਾਨੂੰ ਵੀ ਇੱਥੇ ਖੁੱਲੇ ਦਿਲ ਦੇ ਨਾਲ ਆਪਾਂ ਫਿਰ ਇੱਕ ਇਕੱਠੇ ਹੋ ਕੇ ਤਾਂ ਕੁਝ ਸੰਘਰਸ਼ ਅੱਗੇ, ਤੁਸੀਂ ਕੀ ਸੋਚਦੇ ਆ ਐਜ਼ ਏ ਆਬਜ਼ਰਵਰ? ਬਾਅਦ ਦਾ ਆਪਾਂ ਫਿਰ ਪੁੱਛੂਗੇ। ਦੇਖੋ, ਜੇ ਤਾਂ ਮੇਰੇ ਭਰਾ ਆ, ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਆ, ਜੇ ਮੈਂ ਤੇ ਇਹ ਗੱਲ ਸਮਝੂੰਗਾ ਵੀ ਨਹੀਂ ਸਟੇਟ ਫਾਰਵਰਡ ਆ, ਨਹੀਂ ਅਸੀਂ ਹਲੇ ਉਸ ਜਿਹੜਾ ਕਿ ਸਾਨੂੰ ਕਰਨਾ ਚਾਹੀਦਾ, ਜਿਹੜਾ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ, ਜਦ ਤੱਕ ਅਸੀਂ ਇਕੱਠੇ ਨਹੀਂ ਹੋਏ। ਬਾਅਦ ਵਿੱਚ ਵੀ ਲੰਗਰ ਛਕਦਿਆਂ ਤੇ ਵੀ ਇਹ ਡਿਸਕਸ਼ਨ ਹੋਈਆਂ, ਲਿਸਟਰ ਤੋਂ ਕੁਝ ਸਿੰਘ ਸਨ, ਉਹਨਾਂ ਦੇ ਵੀ ਇਹ, ਮੈਂ ਕਿਹਾ ਕਦੋਂ ਨੂੰ ਹੋਣਾ ਇਕੱਠੇ ਜੀ, ਕਦੋਂ ਨੂੰ ਇਕੱਠੇ ਹੋਣਾ? ਅਸੀਂ ਨੁਕਸਾਨ ਸਾਡਾ ਹੀ ਹੁੰਦਾ ਨਾ। ਅਸੀਂ ਮਤਲਬ ਜੇ ਅਸੀਂ ਹਾਲੇ ਤੱਕ, ਹੁਣ ਦੇਖੋ ਇੱਕ ਛੋਟੀ ਜਿਹੀ ਵਰਲਡ ਦੀ ਕੰਟਰੀ ਆ ਫਿਲਸਤੀਨ, ਗਾਜ਼ਾ ਦੇ ਵਿੱਚ ਪੂਰੇ ਵਰਲਡ ਨੂੰ ਹਿਲਾ ਕੇ ਦਿੱਤਾ, 20,000 ਬੰਦਾ ਉਹਨਾਂ ਦਾ ਮਾਰਿਆ ਗਿਆ। ਮੇਰੇ ਹਿਸਾਬ ਨਾਲ ਸਾਡਾ ਤਾਂ ਇਹ ਤੋਂ ਕਈ ਗੁਣਾ ਜ਼ਿਆਦਾ ਬੰਦਾ ਮਾਰਿਆ ਗਿਆ। ਅਸੀਂ ਕਿਸੇ ਵਰਲਡ ਦੀ ਪਿਕਚਰ ਦੇ ਵਿੱਚ ਕਿਉਂ ਨਹੀਂ ਆ ਰਹੇ? ਜੀਤਾ ਸਿੰਘ, ਆਪਾਂ ਪ੍ਰੋਗਰਾਮ ਵੀ ਤਦੇ ਕੀਤਾ ਵੀ ਸਾਡਾ ਘਾਣ ਇੰਨਾ ਹੋਇਆ ਜੀ, ਤਾਂ ਸ਼ਾਇਦ ਦੂਜੇ ਦੇਸ਼ ਕੀ ਸਾਡਾ ਸਿੱਖ ਹੀ ਨਹੀਂ ਸਿੱਖ ਨਾਲ ਖੜਾ ਹੋਣ ਨੂੰ ਤਿਆਰ। ਡਾਕਟਰ ਸਾਹਿਬ ਤੁਸੀਂ ਮੈਨੂੰ ਇਹ ਗੱਲ ਦੱਸੋ, ਜਿੱਦਣ ਆਪਾਂ ਪਲਾਨ ਕੀਤਾ ਵੀ ਗੋਰੇ ਹਰ ਵਰਲਡ ਦੀ ਕੰਟਰੀ ਦੇ ਵਿੱਚ ਐਵਰੀ ਸੈਟਰਡੇ ਨੂੰ ਲੱਖਾਂ ਦੀ ਗਿਣਤੀ ਤੇ ਵਿਦਆਊਟ ਪ੍ਰੋਗਰਾਮ ਕਰਨ ਤੋਂ ਬੰਦੇ ਚਲੇ ਜਾਂਦੇ ਆ, ਤੇ ਅਸੀਂ ਮਹੀਨਾ 6-6 ਮਹੀਨੇ ਜ਼ੋਰ ਲਾ ਦਿੰਦੇ ਆ, ਸਾਡੇ ਕੋਲ 3-4 ਹਜ਼ਾਰ ਬੰਦਾ ਨਹੀਂ ਇਕੱਠਾ ਹੁੰਦਾ। ਕੁਲਦੀਪ ਸਿੰਘ ਦੀ ਗੱਲ ਉਸ ਅਜੇ ਨੇ ਬਹੁਤ ਉਹ ਸਹੀ ਕੀਤੀ ਉੱਤੇ ਕਿ ਅਸੀਂ ਇੰਨੇ ਡਰ ਗਏ ਆ ਕਿ ਸਾਡੇ ਹੱਥ 'ਚ ਝੰਡਾ ਨਾ ਹੋਵੇ ਤੇ ਦੂਜੀ ਸਾਡੀ ਫੋਟੋ ਨਾ ਆ ਜਾਵੇ। ਅਸੀਂ ਇੱਕ ਵਿਕਟਮ ਆ, ਸਾਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਸਾਡਾ ਪੰਜਾਬ ਦੇ ਵਿੱਚ ਸਾਡੇ ਨਾਲ ਜੋ ਕੁਝ ਕੀਤਾ ਗਿਆ, ਜੇ ਅਸੀਂ ਉਹ ਦੱਸਣ ਨੂੰ ਵੀ ਆਪਣਾ ਮੂੰਹ ਲੁਕਾਉਂਦੇ ਆ, ਫਿਰ ਮੈਨੂੰ ਲੱਗਦਾ ਵੀ ਹੱਲੇ ਅਸੀਂ ਉਹ। ਚਲੋ ਆਪਾਂ ਆਉਣਾ ਇਸ ਤੇ ਰਾਜਵੀਰ ਸਿੰਘ ਜੀ, ਅਸੀਂ ਨੌਜਵਾਨ, ਕਿਉਂਕਿ ਤੁਸੀਂ ਮੀਡੀਆ ਦੇ ਵਿੱਚ ਵੀ ਆ ਤਾਂ ਤੁਸੀਂ ਪ੍ਰਚਾਰ ਵੀ ਕਰਦੇ ਆ। ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਵੀ ਸ਼ਾਇਦ ਸਾਡਾ ਜਿਹੜਾ ਅਗਲਾ ਜਨਰੇਸ਼ਨ ਜਿਹਨਾਂ ਨੇ ਇਸ ਸੰਘਰਸ਼ ਨੂੰ ਅੱਗੇ ਲਿਜਾਣਾ, ਉਹ ਵੀ ਨਾਰਾਜ਼ ਹੀ ਆ ਸਾਡੀ ਲੀਡਰਸ਼ਿਪ ਤੋਂ ਬਹੁਤ ਜ਼ਿਆਦਾ। ਆਈ ਥਿੰਕ ਇਟਸ ਅ ਲੋਟ ਮੋਰ ਦੈਨ ਪੀਪਲ ਰੀਅਲਾਈਜ਼। ਆਈ ਥਿੰਕ ਸਾਡੇ ਜਿਹੜੇ ਬਜ਼ੁਰਗ ਜਿਹੜਾ ਬਹੁਤ ਕੰਮ ਕੀਤਾ, ਇਹ ਨਹੀਂ ਕਿ ਕੁਛ ਨਹੀਂ ਕੀਤਾ, ਇਹ ਐਸਟੈਬਲਿਸ਼ਮੈਂਟਸ ਬਣਾਏ ਆ, ਗੁਰੂ ਘਰ ਬਣਾਏ ਆ, ਸਾਰਾ ਕੁਝ ਕੀਤਾ, ਦੈਟਸ ਵੈਰੀ ਗੁੱਡ, ਹੈ ਨਾ। ਬਟ ਨੌਜਵਾਨਾਂ ਨੂੰ ਅੱਜ ਕੱਲ੍ਹ ਜੋ ਲੀਡਰਸ਼ਿਪ ਚਾਹੀਦੀ ਆ ਉਹ ਨਹੀਂ ਮਿਲ ਰਹੀ। ਤੇ ਉਹ ਕਿਉਂ ਨਹੀਂ ਮਿਲ ਰਹੀ? ਬਿਕਾਜ਼ ਵੀ ਕਾਂਟ ਰਿਲੇਟ। ਇਟਸ ਅ ਕੰਪਲੀਟਲੀ ਡਿਫਰੈਂਟ ਜਨਰੇਸ਼ਨ, ਰਾਈਟ? ਜੋ ਜਨਰੇਸ਼ਨਲ ਟਰਾਮਾ ਜਿਹੜਾ ਸੀਗਾ 84 ਦਾ ਤੇ ਉਸ ਤੋਂ ਬਾਅਦ ਜੋ ਕੁਛ ਹੋਇਆ, we can't relate to that. We can try and feel it, but it's not the same for us, because for us it's it's becoming ancient history because we don't hear about it enough. ਅਸੀਂ ਗੁਰੂ ਘਰਾਂ 'ਚ ਦੇਖ ਲਓ, ਸਮੈਦਿਕ ਗੁਰਦੁਆਰਾ, been plenty of times, we've got plenty of pictures of our ਸ਼ਹੀਦ ਸਿੰਘ ਜਿਹੜੇ ਮੌਜੂਦਾ ਵੀ ਆ, ਜਿਹੜੇ ਪੁਰਾਤਨ ਵੀ ਸੀਗੇ, you know, so it's a different thing. You go to other ਗੁਰਦੁਆਰੇ, we don't see that, right? And so ਜਿਹੜੀ ਨੌਜਵਾਨ ਆ, we just don't, a lot of the ਨੌਜਵਾਨਸ don't care anymore. ਕੁਲਦੀਪ ਸਿੰਘ, ਜਦੋਂ ਤੁਸੀਂ ਮੈਂ ਥੋੜੀ ਸਪੀਚ ਸੁਣੀ ਸੀ ਤਾਂ ਤੁਸੀਂ ਕਿਹਾ ਸੀ ਵੀ ਇਹ ਗੁਰਦੁਆਰਾ ਖਾਲਿਸਤਾਨ ਦੇ ਬਚਨ ਬਣਦੇ ਆ, ਠੀਕ ਆ, ਤੇ ਬਿਲਕੁਲ ਸਪਸ਼ਟ ਆ। ਜਿੱਦਾਂ ਰਾਜਵੀਰ ਨੇ ਗੱਲ ਕਹੀ ਆ, ਇੱਕ ਸਮਾਂ ਸੀ ਸਾਡੇ ਸਾਰੇ ਸ਼ਹਿਰਾਂ ਦੇ ਵਿੱਚ ਖਾਲਿਸਤਾਨੀ ਗੁਰਦੁਆਰੇ ਸਾਰੇ, ਆਪਾਂ ਕਿਉਂਕਿ ਸੰਘਰਸ਼ ਦੇ ਵਿੱਚ ਜੀ, ਅੱਜ ਸ਼ਾਇਦ ਤੁਹਾਨੂੰ ਵਿਲਡੇ ਸ਼ਹਿਰ 'ਚ ਮਿਲੂਗੇ ਖਾਲਿਸਤਾਨੀ ਗੁਰਦੁਆਰੇ। ਸੋ ਅਸੀਂ ਗੁਰਦੁਆਰੇ ਖਵਾ ਲਏ ਤਾਂ ਆਪਾਂ ਦੂਜਿਆਂ ਤੋਂ ਕੀ ਫਰਿਆਦ ਕਰਨੀ? ਤਾਂ ਅਸੀਂ ਆਪ ਹੀ ਨਹੀਂ ਉਸ ਮੂਵਮੈਂਟ ਟੁੱਟੀ ਜਾ ਰਹੇ ਹਾਂ, ਇੰਡੀਆ ਦੇ ਵਿੱਚ ਵੀ ਤਾਂ ਇੱਥੇ ਵੀ। ਸੋ ਫੀਅਰ ਸਾਈਕੋਸਿਸ ਕਹਿ ਸਕਦੇ ਹਾਂ, ਜਾਂ ਉਹ ਦਬਾਅ ਪਾਇਆ ਜਾ ਰਿਹਾ। ਪਰ ਅਸੀਂ ਤਾਂ ਕਹਿੰਦੇ ਅਸੀਂ ਪੰਜਾਬੀ ਕੌਮ ਆ, ਅਸੀਂ ਸਿੱਖ ਕੌਮ, ਅਸੀਂ ਤਾਂ ਡਰਦੇ ਨਹੀਂ ਕਿਸੇ ਚੀਜ਼ ਤੋਂ। ਉਹ ਜਦੋਂ ਫਿਰ ਕੁਛ ਹੁੰਦਾ ਨਾ ਫਾਲਸ ਇੰਪ੍ਰੈਸ਼ਨ ਬਣਾ ਰਹੇ ਨਹੀਂ, ਕਈ ਵਾਰੀ ਕੀ ਹੁੰਦਾ ਕਿ ਕਿਸੇ ਦੀ ਆਪਸ ਵਿੱਚ ਆਣ ਬਾਣ ਹੋ ਜਾਂਦੀ ਹੈ, ਬਹੁਤ ਇੱਕ ਦੂਜੇ ਨੂੰ ਗਾਲਾਂ ਵੀ ਕੱਢ ਲੈਣ ਬੜੇ, ਜਦੋਂ ਫਿਰ ਉਹ ਪੁਆਇੰਟ ਚੱਲਦਾ, ਹੱਥੋਂ ਫਾਈ ਤੱਕ ਪਹੁੰਚਦਾ, ਫਿਰ ਕਈ ਵਾਰੀ ਕੋਈ ਬੈਕ ਡਾਊਨ ਹੋ ਜਾਂਦਾ।
ਇਹ ਚੀਜ਼ ਆ ਕਿ ਐਕਚੁਅਲੀ ਜਿੱਦਾਂ ਨਹੀਂ ਸਿੱਖੀ ਕਹਿੰਦੇ ਖੰਡਿਓ ਤਿੱਖੀ ਹੈ ਨਾ, ਤੇ ਯੂ ਨੋ ਡੋਂਟ ਗੈਟ ਮੀ ਰੋਂਗ, ਯੂ ਨੋ ਅਸੀਂ ਸਾਨੂੰ ਤਾਂ ਆਪ ਨਹੀਂ ਕੁਛ ਵੀ ਆਉਂਦਾ, ਬਟ ਵੀ ਜਿਹੜੇ ਆਪਾਂ ਅੱਜ ਇੱਥੇ ਬੈਠੇ ਆ, ਵੀ ਟਰਾਈਂਗ ਟੂ ਡੂ ਸਮਥਿੰਗ। ਇਹ ਹੁਣ ਤੁਹਾਡੀ ਲਾਈਨ ਸ਼ਾਇਦ ਸਾਡੇ ਨਾਲੋਂ ਗਾਂਹ ਹੋਵੇ, ਸਾਡੀ ਪਿੱਛੇ ਹੋਵੇ, ਸਾਰਿਆਂ ਦੀ ਅਲੱਗ-ਅਲੱਗ ਲਾਈਨ ਆ, ਤੇ ਇਸ ਆਪਦੇ ਆਪ ਨੂੰ ਵੀ ਮੈਂ ਕਹਿੰਦਾ ਟੈਸਟ ਕਰਨਾ ਪੈਂਦਾ। ਐਕਚੁਅਲੀ ਯੂ ਸਟਾਰਟ ਟੂ ਐਕਚੁਅਲੀ ਡਾਊਟ ਯੋਰਸੈਲਫ ਐਜ਼ ਵੈਲ। ਮੈਂ ਤੁਹਾਨੂੰ ਸੱਚ ਦੱਸਾਂ, ਤੁਹਾਨੂੰ ਵੀ ਲੱਗਦਾ ਹੋ ਮੇਬੀ yourself, you know, when you're saying these same things sometimes you start to think that ਅਸੀਂ ਆਪ ਵੀ ਡਿਪਰੈਸ਼ਨ 'ਚ ਜਾ ਰਹੇ, ਹੋਰਾਂ ਨੂੰ ਵੀ ਭੇਜ ਰਹੇ। ਯੂ ਨੋ ਵਾਟ ਆਈ ਸਟਾਰਟਡ ਸੇਇੰਗ ਔਨ ਸਟੇਜ ਨਾਓ, ਸੋ ਹੁਣ ਜਿਹੜਾ ਸਾਡਾ ਦਸੰਬਰ ਲੰਘਿਆ ਤੇ ਨਿਊ ਈਅਰਸ, we cancelled New Year's at GNG. What we literally did was ਪਹਿਲਾਂ ਤਾਂ ਦਸੰਬਰ ਸਾਰਾ ਪੋਹ ਦਾ ਜਿਹੜਾ ਇਤਿਹਾਸ ਆਪਣਾ, ਜਿਹੜਾ ਗੁਰੂ ਸਾਹਿਬ ਦੀਆਂ 10ਵੇਂ ਪਾਤਸ਼ਾਹ ਦੀਆਂ ਕੁਰਬਾਨੀਆਂ, ਉਹਨਾਂ ਦੇ ਪਰਿਵਾਰ ਦੀਆਂ ਕੁਰਬਾਨੀਆਂ, ਦੈਨ ਜਦੋਂ ਨਿਊ ਈਅਰਸ ਈਵ ਆਈ, that as well as Konke Sahib on New Year's Eve, followed it through to you know, ਜਦੋਂ New Year on the night. So I had this challenge that are we going to ਹੁਣ ਕਈਆਂ ਨੇ ਕਹਿਣਾ ਬਰੇ ਦੇਣਾ ਆਪਦਾ ਹੀ ਰੋਣਾ ਲੈ ਕੇ ਬਹਿ ਗਏ ਆ, but actually you know, you've got the sangat there and sometimes they just don't know. That might be the only day they come. So within different doses, depending on what kind of sangat you got there, you got to deliver. But apna farj a ਮੈਨੂੰ ਲੱਗਦਾ ਵੀ ਸੱਚ ਦੀ ਗੱਲ ਕਰਨੀ, but yes, there is self doubt in us as well, that is this actually making a difference? ਮੈਨੂੰ ਹੁੰਦਾ, ਤੁਹਾਨੂੰ ਵੀ ਹੁੰਦਾ ਹੋਊਗਾ, ਕਈ ਵਾਰੀ ਤੁਹਾਨੂੰ ਲੱਗਦਾ ਵੀ ਅਸੀਂ ਵੀ ਪਾਗਲ ਹੋ ਗਏ, ਕਈ ਵਾਰੀ ਲਿਟਰਲੀ ਆਫਟਰ ਨਿਊ ਈਅਰਸ ਮੈਨੂੰ ਤਾਂ ਐ ਫੀਲ ਹੋਇਆ, ਜੇ ਮੈਂ ਆਪਦੇ ਪਰਸਨਲ ਗੱਲ ਦੱਸਾਂ ਤਾਂ I felt tired. You know, you're saying the same things. You forget what you've said at what it's point. It's been a hard year. ਖੰਡੇ ਦਾ ਹੋਇਆ, ਹੋਰ ਆਪਾਂ ਕੀ ਕੁਛ ਹੋਇਆ। But ਜੀਤਾ ਸਿੰਘ ਜੀ, ਇਹ ਆਪਾਂ ਲਾਸਟ ਫੇ ਆਪਾਂ so what I wanted to also say is ਜੋ ਕੁਛ ਹੋ ਰਿਹਾ, this we're talking about, this transnational repression's a new thing. ਨਵੀਂ ਚੀਜ਼ ਹੈ। PKE, that's been forced on us, Rishi Sunak's government, that's a new thing as well. ਆਪਣੇ ਨਾ ਇੰਨੇ ਅਟੈਕ ਹੋ ਰਹੇ ਆ, it's like basically we don't recover from the last one, ਹੋਰ ਹੋ ਜਾਂਦਾ। ਹੁਣ ਜਿਹੜੇ ਆਹ 5-6 ਸਾਲਾਂ 'ਚ ਪਾਕਿਸਤਾਨ ਤੋਂ ਆਪਣੇ ਸਿੰਘਾਂ ਦੀਆਂ ਡੈਥਾਂ ਹੋਈਆਂ, ਇੰਡੀਆ 'ਚ ਵੀ ਹੋ ਗਈਆਂ ਕਿਸਾਨੇ ਮੋਰਚੇ ਤੋਂ ਬਾਅਦ, ਜੇ ਆਪਾਂ ਦੀਪ ਦੀ ਵੀ ਵਿੱਚ ਗਿਣ ਲਈਏ, ਸਿੱਧੂ ਮੂਸੇਵਾਲਾ who thought we thought as you know, ਪੰਥਕ ਸੇਵਾ ਦੱਸਦਾ ਆਪਣੇ ਤਾਂ ਉਹ ਇੱਦਾਂ ਨੇੜੇ ਤੇੜੇ ਨੇ, ਬਾਅਦ 'ਚ ਰੀਅਲਾਈਜ਼ ਹੁੰਦਾ ਐਕਚੁਅਲੀ ਉਹ ਤਾਂ ਗੱਲ ਕਰ ਰਿਹਾ ਸੀ ਤਾਂ ਸ਼ਾਇਦ ਸ਼ਹੀਦ ਕਰਤਾ, ਮਾਰਤਾ, ਕੁਛ ਕਹਿ ਲਓ, ਡਿਫਰੈਂਟ ਵਰਡਿੰਗ ਮੇਬੀ ਯੂ ਨੋ, ਸ਼ਹੀਦ ਵਰਡ ਮੋਸਟਲੀ ਸਿੰਘ ਨਹੀਂ ਵਰਤੂਗੇ, ਪਰ ਜਾਣੀ ਬਈ ਅਸੈਸੀਨੇਟ ਕਰਤਾ ਇਨ ਸੈਂਸ ਦੈਟ ਯੂ ਨੋ, ਇਹ ਬੰਦਾ ਸਿੱਖ ਹੋਮਲੈਂਡ ਦੀ ਜਾਂ ਸੋਵਰੇਨਿਟੀ ਦੀ, ਫਰੀਡਮ ਦੀ ਗੱਲ ਕਰ ਰਿਹਾ, ਇਹਨੂੰ ਮਾਰ ਦਿਓ। ਬਟ ਕਹਿਣ ਦਾ ਭਾਵ ਇਹ ਆ, ਜਿਹੜਾ ਉਹ ਫੀਅਰ ਆ ਨਾ ਲੋਕਾਂ 'ਚ ਪੈ ਜਾਂਦਾ, ਐਂਡ ਦੈਨ ਦਾ ਥਿੰਗ, ਵੀ ਵਾਂਟ ਟੂ ਗੋ ਟੂ ਇੰਡੀਆ, we want to be able to picture with our families and all that, this kind of stuff. So I think ਇਹ ਡਰਾ ਦਿੰਦੇ ਲੋਕ। ਜੀਤਾ ਸਿੰਘ ਜੀ, ਇੱਕ ਕਹਾਵਤ ਆ, ਮਨੁ ਸਾਡੀ ਦਾਤੜੇ ਸੀ ਮੁਨ ਦੇ ਸੋਏ, ਜੋ ਮੈਨੂੰ ਸਾਨੂੰ ਵਾਟਾ ਸੀ ਦੋਨ ਸਵਾਰੇ, ਇੱਕ ਇਹ ਹਕੀਕਤ ਸੀਗੀ, ਇਹ ਕਹਾਵਤ ਨਹੀਂ, ਹਕੀਕਤ ਸੀਗੀ। ਜੇ ਆਪਣਾ ਪ੍ਰਾਚੀਨ ਇਤਿਹਾਸ ਦੇਖੀਏ, ਵੱਡਾ ਘੱਲੂਘਾਰਾ ਹੋਇਆ, ਛੋਟਾ ਘੱਲੂ, ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਸਰਬੰਧ ਤਾਨ ਕਰਤਾ, ਫਿਰ ਬੰਦਾ ਸਿੰਘ ਬਾਪ ਨੇ ਜਾ ਕੇ ਫਤਿਹ ਕੀਤੀ ਪੰਜਾਬ ਤੇ। ਵੱਡੇ ਘੱਲੂਘਾਰੇ ਤੋਂ ਬਾਅਦ ਕੌਮ ਖਤਮ ਹੋ ਗਈ ਸੀਗੀ। 40 ਸਾਲਾਂ ਦੇ ਵਿੱਚ ਜਾ ਕੇ ਮਿਸਲਾਂ ਨੇ ਨਾ ਕੇ ਸਿੱਖ ਰਾਜ ਪੈਦਾ ਕਰਤਾ। ਸਾਡਾ ਇਤਿਹਾਸ ਤਾਂ ਕਦੇ ਢੰਡੀ ਕਲਾ ਵਾਲਾ ਹੈ ਹੀ ਨਹੀਂ। ਅੱਜ ਇੱਦਾਂ ਲੱਗਦਾ ਵੀ ਅਸੀਂ ਯਤੀਮ ਹੋ ਗਏ, ਵੀ ਸਾਡੀਆਂ ਜਿਹੜੀਆਂ ਵੱਡੀਆਂ ਸੰਸਥਾਵਾਂ ਸੀਗੀਆਂ, ਪੋਲੀਟੀਕਲ ਪਾਰਟੀਆਂ ਵੀ ਜਾਂ ਦਿੱਲੀ ਕਮੇਟੀ, ਸ਼੍ਰੋਮਣੀ ਕਮੇਟੀ, ਅਕਾਲੀ ਦਲ, ਉਹ ਸਾਰੇ ਹੁਣ ਬਦਾਵਾ ਦੇ ਗਏ ਆ ਵੀ ਸਾਨੂੰ ਪੰਥ ਦਾ, ਕੌਮ ਦਾ ਨਹੀਂ ਹੈਗਾ, ਸਾਨੂੰ ਵੋਟ ਦਾ, ਕੁਰਸੀ ਦਾ ਆ। ਫਿਰ ਵੀ ਉਹ ਆ ਜਾਂਦੇ, ਅਸੀਂ ਉਹਨਾਂ ਫੇਰ ਮਗਰ ਲੱਗ ਜਾਂਦੇ ਆ, ਜਥੇਦਾਰ ਆ ਜਾਂਦੇ, ਅਸੀਂ ਉਹਨਾਂ ਨੂੰ ਕੁੱਛੜ ਚੱਕ ਦਿੰਦੇ ਆ। ਅੱਜ ਸਟੇਜ ਤੇ ਮੈਂ ਸੁਣੀ ਗੱਲ ਵੀ ਇਹਨਾਂ ਤੇ ਕਿਸੇ ਦਾ ਇਤਬਾਰ ਨਾ ਕਰੋ, ਕਿ ਹੁਣ ਸਾਨੂੰ ਹੋਸ਼ ਆ ਗਿਆ ਵੀ ਇਹ ਲੋਕ ਆਉਂਦੇ ਤੇ ਕੋਈ ਲਿਫਾਫੇ ਇਕੱਠੇ ਕਰਨ ਆਉਂਦਾ, ਕੋਈ ਵੋਟਾਂ ਬਣਾਉਣ ਵਾਸਤੇ ਆਉਂਦਾ, ਸਿੰਸੀਅਰ ਇਹਨਾਂ 'ਚੋਂ ਸ਼ਾਇਦ ਕੋਈ ਨਾ ਹੋਵੇ। ਕੀ ਆਪਾਂ ਇਹਨਾਂ ਨਾਲ ਕਿੱਦਾਂ ਕਰੀਏ? ਦੇਖੋ, ਜੇ ਅੱਜ ਗੱਲ ਸਾਨੂੰ ਸਾਨੂੰ ਨਿਰਪੱਖਤਾ ਦੇ ਨਾਲ ਇੱਕ ਸਟੈਂਡ ਲੈਣਾ ਪਊਗਾ। ਜੇ ਦੇਖੋ, ਆਪਾਂ ਕਹਿੰਦੇ ਨਾ ਵੀ ਬਜ਼ੁਰਗਾਂ ਨੇ ਗਲਤੀ ਕੀਤੀ ਤੇ ਨਿਆਣੇ ਸੁਧਾਰ ਲੈਣ, ਜੇ ਨਿਆਣਿਆਂ ਨੇ ਕੀਤੀ ਤੇ ਗਾਂ ਤੀਜੀ ਜਨਰੇਸ਼ਨ। ਹੁਣ ਅਸੀਂ ਨਾ, ਕੁਲਦੀਪ ਸਿੰਘ ਦੀ ਗੱਲ ਸਹੀ ਆ ਵੀ 40 ਸਾਲਾਂ ਦੇ ਸੇਮ ਥਿੰਗ ਗੱਲ ਕਰਕੇ, ਮੈਂ ਸੱਚੀ ਗੱਲ ਆ, ਸੌਰੀ ਟੂ ਸੇ, ਕਈ ਵਾਰ ਇਹ ਡਿਪਰੈਸ਼ਨ 'ਚ ਦੀ ਗੱਲ ਕਰਦਾ, ਇਹ ਤੋਂ ਵੀ ਬਿਯੋਂਡ ਅਸੀਂ ਜਾ ਚੁੱਕੇ ਹਾਂ। ਮੈਂ ਜੇ ਆਪਣੀ ਗੱਲ ਕਰਾਂ, ਇੰਨਾ ਕੁਝ ਸਵੇਰ ਤੋਂ ਸ਼ਾਮ ਤੱਕ ਬੋਲ ਕੇ, ਮਤਲਬ ਬੰਦੇ ਸਾਨੂੰ ਇਕੱਠੇ ਕਰਨੇ ਪੈਂਦੇ ਆ, ਤੇ ਅਸੀਂ ਕਰਦੇ ਕੀ ਆ? ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੱਥਾ ਟੇਕਦੇ, ਸਾਨੂੰ ਹੁਕਮ ਕੀ ਉੱਥੇ ਮਿਲਦਾ? ਹੁਕਮ ਕੀ ਮਿਲਦਾ? ਮਹਾਰਾਜ ਨੇ ਇਸ
ਗੁਰੂ ਗ੍ਰੰਥ ਸਾਹਿਬ ਜੀ ਲਈ ਕੁਰਬਾਨੀਆਂ 84 ਚ ਕਿੰਨੀਆਂ ਹੋਈਆਂ, ਤੇ ਜੇ ਗੁਰੂ ਸਾਹਿਬ ਨੇ ਜੋ ਕੁਝ ਕਰਕੇ ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ, ਅਸੀਂ ਗੱਲ ਸਟੇਜ ਤੋਂ ਪੜ੍ਹਦੇ ਹਾਂ ਨਾ ਤਾਂ ਸਾਡੇ ਹੁਣ ਬੁਲਾਰੇ ਉਦਾਂ ਦੇ ਰਹੇ ਜੀ, ਸਮੇਂ ਦੇ ਹਿਸਾਬ ਨਾਲ ਉਹਨਾਂ ਨੇ ਵੀ ਆਪਣੇ 'ਚ ਨਿਘਾਰ ਲਿਆਂਦਾ, ਮਤਲਬ ਕਿ ਉਸ ਸਮੇਂ ਨਾਲ ਢਲ ਗਏ। ਉਹਦੇ ਵਿੱਚ ਜੇ ਆਪਾਂ ਗੱਲ ਕਰੀਏ ਜਦੋਂ ਇੱਕਦਮ ਗੱਲ ਤੇ ਅਸੀਂ ਫੜਦੇ ਹਾਂ, ਹੁਣ ਅਸੀਂ ਅੱਜ ਖਾਨਾ ਪੂਰਤੀ ਕਰ ਲਈ ਜੀ ਵੀ ਮੈਂ ਨਾ ਰਹਿ ਜਾਵਾਂ, ਮੈਂ ਨਾ ਰਹਿ ਜਾਵਾਂ, ਮਤਲਬ ਇਹ ਗੱਲ ਹੈਗੀ ਕੌੜੀ ਆ, ਪਰ ਗੱਲ ਇਹਦੇ ਤੋਂ ਅੱਗੇ ਕਿੱਥੇ ਜਾਣੀ ਆ। ਇਹ ਗੱਲ ਜਿਹੜੀ ਅੱਜ ਹੋਈ ਆ ਇਹ ਪਹਿਲਾਂ ਕਿਉਂ ਨਹੀਂ ਹੋਈ, ਤੇ ਕਿਤੇ ਨਾ ਕਿਤੇ ਦੇਖੋ ਗੁਰਦੁਆਰਾ ਸਾਹਿਬਾਂ ਦੀ ਇਸ ਟਾਈਮ ਅਗਲਾ ਪ੍ਰੋਗਰਾਮ ਸਾਡਾ ਜਿਹੜਾ ਨਾ ਉਹ ਮੈਂ ਸਿਰਫ ਪਿਓਰਲੀ ਗੁਰੂ ਘਰਾਂ ਦੇ ਕਰਨਾ। ਮੈਂ ਪੇਨ ਗੁਰੂ ਘਰਾਂ ਦੀ ਇੱਕ ਪਾਸੇ ਤੇ ਅਸੀਂ ਆ ਜਿਹੜੀ ਬਈ ਖਾਲਿਸਤਾਨ ਦੀ ਗੱਲ, ਸ਼ਹੀਦਾਂ ਸਿੰਘਾਂ ਦੀ ਗੱਲ ਗੁਰੂ ਘਰਾਂ ਦੀਆਂ ਸਟੇਜਾਂ ਤੋਂ ਖਤਮ ਹੋ ਗਈ ਬਿਲਕੁਲ। ਦੂਜੇ ਪਾਸੇ ਗੁਰਦੁਆਰਾ ਸਾਹਿਬ ਜਿਹੜੇ ਇਸ ਟਾਈਮ ਜਿਹੜੀ ਵੱਡੀ ਸਟਰਗਲ ਨਾਲ ਜਾ ਰਹੇ ਨੇ, ਉਹਦਾ ਅਗਲਾ ਪ੍ਰੋਗਰਾਮ ਮੈਂ ਕਰਨਾ, ਉਹ ਜ਼ਰੂਰ ਦੇਖਿਓ। ਪਰ ਦੂਜੀ ਇਹ ਗੱਲ ਜ਼ਰੂਰ ਆ ਕਿਤੇ ਨਾ ਕਿਤੇ ਸਾਨੂੰ ਵੀ ਸਾਡੀਆਂ ਕਮੇਟੀਆਂ ਨੂੰ ਪੰਥ, ਜਿਵੇਂ ਕਿ ਉਹ ਬਾਬਿਆਂ ਦੀ ਗੱਲ ਕਰਦੇ ਆ, ਹੁਣ ਦੇਖੋ ਪੰਜਾਬ ਤੋਂ ਬਾਬੇ ਆਉਂਦੇ ਨੇ, ਠੀਕ ਹੈ ਅਸੀਂ ਸਤਿਕਾਰ ਕਰਦੇ ਸਾਰਿਆਂ ਦਾ, ਕਿ ਉਹਨਾਂ ਦੀ ਡਿਊਟੀ ਨਹੀਂ ਬਣਦੀ। ਹੁਣ ਪੰਥ ਕੱਲਾ ਇੱਥੇ ਜਿਹੜੇ ਆਹ ਜੇ ਅੱਜ FSO ਦੇ ਬੰਦੇ ਬੁਲਾ ਰਹੇ ਸੀ, ਇਹਨਾਂ ਨੇ ਗੱਲ ਕੀਤਾ ਸਿੰਘ ਜੀ, ਕਿਉਂਕਿ ਐਜ਼ ਜਰਨਲਿਸਟ ਸਾਨੂੰ ਝਿਜਕਣਾ ਨਹੀਂ ਚਾਹੀਦਾ। ਜੇ ਹੁਣ ਬਾਦਲਾਂ ਨੂੰ ਅਸੀਂ ਗਾਲਾਂ ਕੱਢਦੇ ਆ, ਸਟੇਜ ਤੇ ਵੀ ਕਿਹਾ ਵੀ ਫਕਰੇ ਕੌਮ ਤੋਂ ਵਾਪਸ ਲਿਆ ਜਾਵੇ, ਬਿਲਕੁਲ, ਪਰ ਜਿਹੜੇ ਜਥੇਦਾਰਾਂ ਨੇ ਫਕਰੇ ਕੌਮ ਦਿੱਤਾ ਆ ਉਹਨਾਂ ਦੀ ਕੋਈ ਬਾਤ ਪੁੱਛਦਾ। ਫਿਰ ਜਿਹੜੀ ਸੰਤ ਸਮਾਜ ਸੀ, ਹੁਣ ਸੰਤ ਸਮਾਜ ਬਾਦਲਾਂ ਨਾਲ ਪਿੱਛੇ ਖੜੀ ਰਹੀ ਆ, ਸ਼ਾਇਦ ਅੱਜ ਵੀ ਖੜੀ ਹੋਗੀ। ਕਿ ਜੇ ਅਸੀਂ ਕ੍ਰਿਟਿਸਾਈਜ਼ ਕਰੀਏ ਸੀ ਗਦਾਰ ਹੋ ਗਏ ਹਾਂ, ਜਾਂ ਆਪਾਂ ਇਹਨੂੰ ਰੇਜ਼ ਕਰੀਏ ਜਿੱਤਾਂ ਅਸੀਂ ਨਾ ਡਾਕਟਰ ਸਾਹਿਬ ਗੱਲ ਸਾਡੀ ਸੋਚ ਹੈ, ਮੈਂ ਜਿੱਥੇ ਗਲਤ ਆ ਨਾ ਮੈਨੂੰ ਸਵੀਕਾਰ ਕਰਨਾ ਚਾਹੀਦਾ ਕਿ ਬੰਦੇ ਕੋਲੋਂ ਮਿਸਟੇਕ ਹੁੰਦੀ ਆ। ਅਸੀਂ ਇੱਕ ਦੂਏ ਨੂੰ ਡਿਫੈਂਡ ਕਰਨ ਲੱਗ ਪੈਂਦੇ ਆ, ਜਾਂ ਜਿਹੜੀ ਸਾਡੀ ਗਲਤੀ ਸਾਡੇ ਕੋਲ ਹੋਈ ਆ ਉਹਨੂੰ ਸੁਧਾਰਨ ਦੀ ਬਜਾਏ ਅਸੀਂ ਐਗਜ਼ਾਮਪਲਾਂ ਦੇਣ ਲੱਗ ਜਾਂਦੇ ਆ। ਜੇ ਅਸੀਂ ਇੱਕ ਗੱਲ ਕਵਾਂਗੇ, ਜੇ 84 ਤੋਂ ਬਾਅਦ ਆ, ਜੇ ਸੰਤ ਬਾਬਾ ਜਰਨੈਲ ਸਿੰਘ ਨੇ ਜਿੱਥੇ ਕਮਾਂਡ ਜਦੋਂ ਉਹਨਾਂ ਦੇ ਕੋਲ ਆਈ ਹੈ, ਦਸਤਾਰਬੰਦੀ ਆਉਂਦੀ ਹੈ, ਜੇ ਅੱਜ ਦੁਨੀਆ ਦੇ ਵਿੱਚ ਟਕਸਾਲ ਦਾ ਨਾਂ ਉੱਚਾ ਹੁੰਦਾ ਤਾਂ ਸੰਤ ਬਾਬਾ ਜਰਨੈਲ ਸਿੰਘ ਕਰਕੇ ਹੁੰਦਾ। ਭਾਈ ਮਨੀ ਸਿੰਘ ਦੀ ਟਕਸਾਲ ਚੱਲਦੀ ਆ, ਬਾਬਾ ਦੀਪ ਸਿੰਘ ਦੀ ਉੱਥੋਂ ਗੱਲ ਕਰਕੇ, ਜਦੋਂ ਸੰਤਾਂ ਦੇ ਗੱਲ ਆਉਂਦੀ ਆ ਉਹਦੇ ਤੋਂ ਬਾਅਦ ਆ ਬੰਦੇ ਗੱਲ ਛੱਡ ਜਾਂਦੇ ਨੇ। ਸਾਨੂੰ ਉਹ ਸਵਾਲ ਦਾ ਜਵਾਬ ਇਹ ਨਹੀਂ ਹੋਣਾ ਚਾਹੀਦਾ ਕਿ ਨਹੀਂ ਜੀ ਮੇਰੀ ਬਹੁਤ ਬਾਬਾ ਜੀ ਨਾਲ ਪ੍ਰੇਮ ਹੈ, ਇੱਥੇ ਗੱਲ ਕਰਕੇ ਤੇ ਅਸੀਂ ਜੀਤੇ ਹੋਣਾ ਨੂੰ ਜਾਂ ਡਾਕਟਰ ਸਾਹਿਬ ਨੂੰ ਜਾਂ ਕੁਲਦੀਪ ਸਿੰਘ ਦਿਓਲ ਨੂੰ ਨਹੀਂ। ਇਹ ਗੱਲ ਸਾਨੂੰ ਸਾਰਿਆਂ ਨੂੰ ਸਮਝਣੀ ਪਊਗੀ। ਇਹ ਸਾਰੀ ਗੱਲ ਦੇ ਸਾਡੇ ਜਿੰਨੇ ਪੋਲੀਟੀਕਲ ਲੀਡਰ ਜ਼ਿੰਮੇਵਾਰ ਨੇ, ਰਾਜਨੀਤਿਕ ਪਾਰਟੀਆਂ, ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਸੀਗਾ, ਹੌਲੀ ਹੌਲੀ ਉਹ ਪੰਜਾਬੀ ਪਾਰਟੀ ਬਣ ਗਈ, ਇਵੇਂ ਹੀ ਜਿਹੜੀਆਂ ਕਿ ਸੰਸਥਾਵਾਂ ਜਥੇਬੰਦੀਆਂ ਉਹਨਾਂ ਦੇ ਵਿੱਚ ਵੀ ਜਿਹੜਾ ਜਿਹੜਾ ਉਹ ਨਿਮਾਣ ਪਾਸੇ ਨੂੰ ਗਏ ਨੇ। ਮੈਂ ਨਾ ਦਰਸ਼ਕਾਂ ਨੂੰ ਜ਼ਿੰਮੇਵਾਰ ਉਹ ਵੀ ਉਹਨੇ ਜੀਤਾ ਸਿੰਘ ਜੀ, ਮੈਂ ਜ਼ਰੂਰ ਦੱਸਾਂ, ਅਸੀਂ ਦੇਖੋ ਜਦੋਂ ਅਸੀਂ ਇਸ ਜਗ੍ਹਾ ਤੇ ਬੈਠੇ ਨਾ, ਸਾਡਾ ਕੰਮ ਹੈ ਜਰਨਲਿਸਟ, ਤਿੱਖੇ ਸਵਾਲ ਪੁੱਛਣੇ ਬਹੁਤ ਜ਼ਰੂਰੀ ਆ। ਜੇ ਤੁਸੀਂ ਡਾਕਟਰ ਕੋਲ ਜਾਂਦੇ ਆ ਤਾਂ ਡਾਕਟਰ ਨੇ ਤੁਹਾਡਾ ਟੈਸਟ ਤਾਂ ਲੈਣਾ ਹੀ ਆ ਵੀ ਕੀ ਕੋਈ ਇਲਾਜ ਕੱਢਣ ਵਾਸਤੇ। ਜਦ ਤੁਸੀਂ ਕਹੇ ਵੀ ਡਾਕਟਰ ਤੁਸੀਂ ਮੈਨੂੰ ਦੱਸੀ ਨਾ ਮੇਰੇ ਕੋਲ ਕੁਝ ਹੋਇਆ, ਮੇਰੀ ਬੱਲੇ ਫਿਰ ਨਹੀਂ ਗੱਲ ਬਣਦੀ, ਫਿਰ ਮੀਡੀਆ ਦੀ ਲੋੜ ਨਹੀਂ। ਪਰ ਜੀਤਾ ਸਿੰਘ ਜੀ, ਅਸੀਂ ਕੌਮ ਦੀ ਗੱਲ ਕਰਦੇ ਹਾਂ, ਪੰਥ ਦੀ ਗੱਲ ਕਰਦੇ ਹਾਂ, ਸਾਨੂੰ 2000 ਵੀ ਡਾਇਰੈਕਟ ਡੈਬਿਟ ਨਹੀਂ ਮਿਲਦੇ। ਅਸੀਂ ਬਣਾਉਣਾ ਦੇਸ਼, ਆਜ਼ਾਦੀ ਲੈਣੀ ਹੈ। ਅੱਜ ਮੈਨੂੰ ਨਾ 3-4 ਬਜ਼ੁਰਗ ਮਿਲੇ। ਜੰਗ ਤਾਂ ਯੂਥ ਜਿਹੜਾ ਨਾ, ਉਹ ਗੱਲ ਨੌਜਵਾਨ ਦੀ ਬਿਲਕੁਲ ਸਹੀ ਆ। ਯੂਥ ਤੇ 90% ਕੀ 99% ਹੈ ਹੀ ਨਹੀਂ ਉਹਨੂੰ ਮਤਲਬ। ਜੇ ਤੁਸੀਂ ਕਹੋ ਵੀ ਯੂਥ ਨੂੰ ਜਿਹੜੀ ਲੜਾਈ ਲੜਦੇ ਆ ਨਾ, ਤੁਸੀਂ ਅੱਜ ਫਿਲਮ ਚੱਲਦੀ ਚੈਨਲਾਂ ਦੇ ਸਾਰਿਆਂ ਦੇ ਚੱਲੀ ਆ, ਤੁਸੀਂ ਉੱਥੇ ਦੀ ਪਿਕਚਰ ਦੇਖ ਲਿਓ, ਤੁਹਾਨੂੰ ਤੁਹਾਡਾ ਸੱਚ ਪਤਾ ਲੱਗ ਜਾਊ। ਪਤਾ ਕੌਣ ਨੇ ਜਿਹੜੇ 40 ਸਾਲ ਪਹਿਲਾਂ ਤੁਰੇ ਸੀ, ਉਹਨਾਂ ਕੋਲ 5-5 ਘੰਟੇ। ਦੂਜੀ ਗੱਲ, ਮੈਂ ਸੌਰੀ ਟੂ ਸੇ 5 ਘੰਟੇ ਬਹਿਣਾ ਬਹੁਤ ਔਖਾ। ਸਾਨੂੰ ਵੀ ਆਪਣੇ ਵਿੱਚ ਸਵੇ ਪੜਚੋਲ ਕਰਕੇ ਜਦੋਂ ਵੀ ਕੋਈ ਪ੍ਰੋਗਰਾਮ ਲਿਖਦੇ ਆ, ਉਹਨੂੰ ਇਸ ਲੈਵਲ ਦੀ ਨੌਲੇਜ ਹੋਣੀ ਚਾਹੀਦੀ ਆ ਕਿ ਸੇਮ ਰਿਪੀਟ ਡਾਇਲੌਗ ਜਾਂ ਸਪੀਚਾਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਵੀ ਇਹਦੇ ਵਿੱਚ ਕਿ ਮੇਰੀ ਸਪੀਚ, ਸੌਰੀ ਟੂ ਸੇ ਕੁਲਦੀਪ ਸਿੰਘ ਜੀ, ਵੀ ਮੈਂ ਜੀਤਾ ਸਿੰਘ ਦੀ ਸਪੀਚ ਵੀ ਹੋਣੀ ਚਾਹੀਦੀ ਆ। ਪਰ ਮੈਂ ਹਮੇਸ਼ਾ ਕਹਿੰਦਾ ਹੁੰਦਾ, ਮਹਾਰਾਜ ਕਿਰਪਾ ਰੱਖੇ ਅਸੀਂ ਬਚੀ ਦਾ। ਵੀ ਇੱਥੇ ਆਪਾਂ ਰੋਜ਼ ਬੋਲਦੇ ਆ, ਉੱਥੇ ਮਾਈਕ ਫੜ ਕੇ ਕੋਈ ਬਾਹਲਾ ਲੋਕ ਸੁਣਦੇ ਨਹੀਂ, ਐਂਡ ਬੰਦਾ ਹਰੇਕ ਆਪਣੀ ਕੱਟ ਕੇ ਸਪੀਚ ਸੁਣਦਾ, ਦੂਜੇ ਦੀ ਨਹੀਂ ਸੁਣਦਾ। ਸੋ ਸਾਨੂੰ ਸਾਡੇ ਵਿੱਚੋਂ ਵੀ ਜਿਹੜੀਆਂ ਕਮੀਆਂ ਦੂਰ ਕਰਨੀਆਂ ਪੈਣਗੀਆਂ। ਜਦੋਂ ਐਡਾ ਵੱਡਾ ਪ੍ਰੋਗਰਾਮ ਹੁੰਦਾ, 5 ਚੈਨਲ 4 ਉਹਨੂੰ ਲਾਈਵ ਕਰਦੇ ਆ, ਉਸ ਵੇਲੇ ਗਿਣਤੀ ਦੇ ਟੌਪ ਦੇ ਸਪੋਕਸਮੈਨ ਹੋਣੇ ਚਾਹੀਦੇ ਆ। ਇਹ ਜਦੋਂ ਤੱਕ ਅਸੀਂ ਇਸ ਗੱਲ ਦੇ ਨਹੀਂ, ਉਦੋਂ ਤੱਕ ਸਾਡਾ ਯੂਥ ਵੀ ਨਹੀਂ ਸੁਣੇਗਾ।
ਉਦੋਂ ਤੱਕ ਸਾਡੇ ਵਿੱਚ ਚੇਂਜਸ ਵੀ ਨਹੀਂ ਆਊਗੀ। ਮੈਂ ਨਾ ਡਾਕਟਰ ਸਾਹਿਬ ਜਸਟ ਐਡ ਹੈ ਨਾ, ਤੁਸੀਂ ਗੱਲ ਕੀਤੀ ਸੀ ਕਿ ਟੌਪ ਤੇ ਸਪੀਕਰ ਹੋਣੇ ਚਾਹੀਦੇ ਆ, ਐਗਜ਼ੈਕਟਲੀ ਉਹ ਪੁਆਇੰਟ ਇਹੀ ਆ। ਹੁਣ ਦੇਖੋ ਜਦੋਂ ਵੈਸਟ ਮਿਡਲੈਂਡਸ 3 ਦਾ ਕੇਸ ਹੋਇਆ ਸੀ, ਮੈਂ ਗਿਆ ਸੀ ਕੋਵੈਂਟਰੀ ਕਵਰ ਕਰਨ ਵਾਸਤੇ, ਹਨਾ, ਵਕੀਲ ਸੀਗੇ, ਹਾਂਜੀ ਵਕੀਲ ਸੀਗੇ ਗੱਲ ਕਰ ਰਹੇ, ਤੇ ਜਿਹੜੇ ਸਾਡੇ ਆਪਣੇ ਭਾਜੀ ਹੈਗੇ ਆ ਗੁਰਪ੍ਰੇਮਵੀਰ ਸਿੰਘ, ਹਨਾ, ਜਿਹੜੇ ਸਿੱਖ ਹਿਊਮਨ ਰਾਈਟਸ ਦੇ ਆ, ਜਿਹੜੇ ਆਰਗੇਨਾਈਜੇਸ਼ਨ ਨਾਲ ਤਲਕ ਆ, ਉਹ ਗੱਲ ਕਰ ਰਹੇ ਸੀਗੇ, ਤੇ ਨੌਜਵਾਨ ਭਰੇ ਪਏ ਸੀ ਉੱਥੇ ਦਰਬਾਰ ਦੇ ਵਿੱਚ। ਪ੍ਰੋਬਲਮ ਕਿੱਥੇ ਆ ਰਹੀ ਆ, ਜਿਨ੍ਹਾਂ ਨੂੰ ਮਾਫ ਕਰਨਾ, ਜਿਹੜੇ ਸਾਡੇ ਬਜ਼ੁਰਗ ਹੈਗੇ ਆ, ਉਹਨਾਂ ਨੂੰ ਅਸੀਂ ਸੁਣਦੇ ਹੀ ਆ ਰਹੇ ਆ, ਤੇ ਅਸੀਂ ਦੇਖ ਲਿਆ ਕਿ ਉਹ ਕੁਝ ਹੋਇਆ ਨਹੀਂ। ਸੋ ਜੇ ਤੁਸੀਂ ਉਹੀ ਚੀਜ਼ ਬਾਰ-ਬਾਰ ਰਿਪੀਟ ਕਰੀ ਜਾਓਗੇ, ਨਹੀਂ ਉਹ ਤਾਂ ਫਿਰ ਮੈਡਨੈਸ ਦਾ ਡੈਫੀਨੇਸ਼ਨ ਹੈ। ਕਹਿੰਦੇ ਜੇ ਤੁਸੀਂ ਬਾਰ-ਬਾਰ ਉਹੀ ਰਿਪੀਟ ਕਰੇ ਤਾਂ ਕੋਈ ਚੇਂਜ ਨਹੀਂ ਆਉਂਦੀ, ਤਾਂ ਦੈਟਸ ਫਰਸਟ ਸਾਈਨ ਆਫ ਮੈਡਨੈਸ। ਦੈਟਸ ਇਟ। ਸੋ we've changed our way of thinking as well. Okay. So this is the challenge, Khalid. We're going to come to you, then we're going to go on to the Palestine. You were there ਜਦੋਂ ਆਪਾਂ ਹਾਊਸ ਆਫ ਲਾਰਡਸ ਦੇ ਵਿੱਚ ਉਹਦਾ ਬਲੂਨ ਦੀ ਰਿਪੋਰਟ ਨੂੰ ਅਸੀਂ ਜਵਾਬ ਦਿੱਤਾ, ਔਰ ਮੈਂ ਆਪ ਉਹਦਾਂ ਪ੍ਰਾਊਡ ਬਹੁਤ ਸੀ ਵੀ ਸਿੱਖਾਂ ਨੇ ਦਿਖਾ ਦਿੱਤਾ ਵੀ ਅਸੀਂ ਇਸ ਸਰਕਾਰਾਂ ਨੂੰ ਵੀ ਇਹਨਾਂ ਦੀ ਗਰਾਊਂਡ ਤੇ, ਇਹਨਾਂ ਦੇ ਸਟੇਜ ਤੇ ਜਾ ਕੇ ਇਹਨਾਂ ਦੀ ਉਸ ਤੋਂ ਬਾਅਦ ਬਲੂਨ ਕੁਸਕਿਆ ਨਹੀਂ ਹੈਗਾ। ਇਹਨੂੰ ਅਸੀਂ ਕਿਉਂ ਨਹੀਂ ਇਸ ਸੰਘਰਸ਼ ਦੇ ਵਿੱਚ ਇਹ ਜਿਹੜੀ ਸਪਿਰਿਟ ਆ ਕਿਉਂ ਨਹੀਂ ਲਿਆ ਸਕਦੇ? No, we do need to repeat that. So professionals ਵੀ ਲਿਆਉਣੇ ਚਾਹੀਦੇ ਆ, but ਜਿਹੜੇ ਸੇਵਾ ਕਰਦੇ ਵੀ ਆ ਉਹ ਵੀ ਪ੍ਰੋਫੈਸ਼ਨਲਸ ਹੀ ਆ। ਇਟਸ ਈਜ਼ੀ ਟੂ ਕ੍ਰਿਟਿਸਾਈਜ਼। ਉਹ ਜਿਹੜਾ ਸੱਦਾ ਪੱਤਰ ਸੀ ਨਾ, ਉਹ ਸਾਰਿਆਂ ਨੂੰ ਦਿੱਤਾ ਗਿਆ ਸੀਗਾ। ਐਕਚੁਅਲੀ ਦ ਬੁਲਾਰੇ ਵਰ open mic siga in a way. You're not going to let just anyone speak, but there is a little bit of out of respect. If you don't let certain ਜਥੇਬੰਦੀਆਂ speak, then ਫਿਰ ਅਗਲਾ ਕਹਿੰਦਾ ਸਾਨੂੰ ਤਾਂ ਵਿੱਚ ਹੀ ਨਹੀਂ ਦੇਣਾ, ਅਸੀਂ ਤਾਂ ਪਾਸ ਨਹੀਂ ਹੋਣ ਦੇਣਾ। So to kind of try to keep the peace, you do have to do a little bit of that. But the ਸੱਦਾ ਪੱਤਰ went to everyone. ਅਸੀਂ ਇੱਥੇ ਬਹਿ ਕੇ ਜਿੱਥੇ ਤੁਸੀਂ ਬੈਠੇ ਹੋ ਪ੍ਰੋਮੋ ਬਣਾਈ, 5000 ਬੰਦਿਆਂ ਨੇ ਪ੍ਰੋਮੋ ਦੇਖੀ on just G&G Instagram. ਤੁਹਾਡੇ ਤੇ ਵੀ ਕਿੰਨੇ ਸੀ ਅੱਜ ਰਫਲੀ ਕਿੰਨੀ ਸੀ ਗਿਣਤੀ? ਗਿਣਤੀ ਤਾਂ ਦਰਬਾਰ ਸਾਹਿਬ ਭਰਿਆ ਹੋਵੇਗਾ, ਲੰਗਰ ਹਾਲ ਵੀ ਭਰਿਆ ਪਿਆ ਸੀ। there is a lot of so good response. no response is good. I mean ਮੇਰੀ ਗੱਲ ਸੁਣੋ, ਨਹੀਂ ਜੇ ਤਾਂ ਆਪਾਂ ਕ੍ਰਿਟਿਸਾਈਜ਼ ਹੀ ਕਰਨਾ, ਹਨਾ, no offense to anyone, ਜੇ ਤਾਂ ਆਪਾਂ ਕ੍ਰਿਟਿਸਾਈਜ਼ ਹੀ ਕਰਨਾ ਫਿਰ ਤਾਂ ਨਾ ਤਾਂ ਅਸੀਂ ਕੁਛ ਆਪ ਕਰਨਾ, ਨਾ ਕਿਸੇ ਨੂੰ ਕਰਨ ਦੇਣਾ। so my thing was I'm nobody, ਪਰ ਅਸੀਂ ਸਾਡੇ ਛੋਟੇ ਜਿਹੇ ਗੁਰਦੁਆਰਾ ਸਾਹਿਬ ਤੋਂ in the grand scheme of things ਪ੍ਰੋਗਰਾਮ ਲਿਖਿਆ, ਸੰਗਤਾਂ 1 ਵਜੇ ਨੂੰ there is queue. So we saw that as a good response. End of the day ਸੰਗਤਾਂ ਦੇ ਵਿੱਚ ਗੁਰੂ ਸਾਹਿਬ ਵਸਦੇ ਆ, ਤੇ ਸਾਡਾ ਫਰਜ਼ ਆ, ਅਸੀਂ ਗੁਰੂ ਘਰ ਦੇ ਕੁੱਕਰ ਆ, ਅਸੀਂ ਤਾਂ ਆਪਦਾ ਕੰਮ ਕਰੀ ਜਾਣਾ। ਜਿਹੜੀ ਆ ਗੱਲ ਆ ਵੀ whether the youth come or not, shall I tell you something? It's really shameful. You know what's happening? ਪੋਸਟਰਾਂ ਦੇ ਉੱਤੇ ਪੀਜ਼ਾ ਪਾਇਆ ਜਾ ਰਿਹਾ, ਚਿਪਸ ਪਾਏ ਜਾ ਰਹੇ ਆ, ਬੀਨਸ ਪਾਏ ਜਾ ਰਹੇ ਆ। ਗੁਰੂ ਸਾਹਿਬ ਦਾ ਜਨਮ ਦਿਹਾੜਾ ਹੋਵੇ ਤੇ this is where the level we've dropped at now. Posters of programs that are coming up in January, this is the level we've dropped at now. Apparently this is the new thing now. So ਸਾਡੇ ਜੋਕ ਹੁੰਦਾ ਸੀ ਕੰਮ ਤੇ, I'm an IT professional, ਸਾਡੇ ਜੋਕ ਹੁੰਦਾ ਸੀ ਕਿ if you want people to turn up to your meetings, have biscuits, tea, whatever. ਇਹ ਸੱਚੀ ਗੱਲ ਆ, ਸਾਡੇ ਵੀ ਆ ਹੋ ਗਏ। ਸੋ ਅਸੀਂ ਕਿੰਨੇ ਅਸੀਂ ਥੱਲੇ ਆ ਗਏ ਹਾਂ, ਕਿਹੜੀ ਪੱਧਰ ਤੇ ਆ ਗਏ ਹਾਂ ਕਿ ਇਹ ਦੇਖੋ ਪੋਹ ਦਾ ਲੰਘਿਆ ਮਹੀਨਾ, ਅਸੀਂ ਆਪਦੇ ਬੱਚਿਆਂ ਨੂੰ ਕੀ ਸਿਖਾਵਾਂਗੇ? ਪੋਹ ਦਾ ਮਹੀਨਾ ਲੰਘਿਆ, really this is the uplifting part for us after like a month and a half or something, ਜਦੋਂ ਦਸਮ ਪਾਤਸ਼ਾਹ ਦਾ ਗੁਰਪੁਰਬ ਆਉਂਦਾ, ਹਨਾ, ਤੇ ਉੱਥੇ ਵੀ ਅਸੀਂ we won't go to the ਗੁਰਦੁਆਰਾ ਸਾਹਿਬ if you haven't got pizza and chips. It's a bit sad really. But anyway, so ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਛੋਟੇ ਬੱਚਿਆਂ ਨੇ ਤਾਂ ਠੀਕ ਆ, ਜਦੋਂ ਵੱਡੇ ਕਹਿੰਦੇ ਵੀ ਅਸੀਂ ਨਹੀਂ, ਸਾਡੀ ਏਜ ਦੇ, I'm 44 now, so we probably ਅਸੀਂ ਵੀ ਐਕਸਪੈਕਟ ਕਰਦੇ ਹੋਵਾਂਗੇ। Don't get me wrong, I like my chips sometimes as well. But anyway, ਮੈਂ ਇਤਿਹਾਸ ਪੜ੍ਹ ਰਿਹਾ ਸੀ through December, ਮੈਂ ਸੋਚਿਆ ਆ ਹੋ ਰਿਹਾ ਸਾਡੇ ਨਾਲ, ਹਨਾ, ਇੱਕ ਤੋਂ ਰਿਕਵਰ ਨਹੀਂ ਹੁੰਦੇ, ਹੋਰ ਹੋ ਜਾਂਦਾ। Actually, this is what's been happening with us throughout. On Guru Nanak Dev Ji nu bhi nahi baksha, I think at the time. So what I'm trying to say is just quickly, sorry, that this is our struggle from inception. ਤੇ ਇਹ continuation ਹੋਣੀ ਆ। ਸਾਡੀ ਡਿਊਟੀ ਲਾਈ ਹੈ ਮਹਾਰਾਜ ਨੇ to carry on fighting, and we can't drop everything and just back off where it's too hard. ਸੋ ਰਾਜਵੀਰ ਨੇ ਬਹੁਤ ਕੀਮਤੀ ਗੱਲ ਕਹੀ ਸੀਗੀ
ਕਿ ਜਿਹੜਾ ਅੱਜ ਦਾ ਜਨਰੇਸ਼ਨ ਆ ਨੌਜਵਾਨ, ਉਹਨਾਂ ਨੇ ਉਹ ਚੀਜ਼ ਦੇਖੀ ਨਹੀਂ ਹੈਗੀ। ਜਿਹਦੀ ਦੇਖੀ ਆ ਉਹਨਾਂ ਨੂੰ ਤਾਂ ਫਸਟ ਹੈਂਡ ਐਕਸਪੀਰੀਅੰਸ ਹੈਗੀ ਆ। ਤੇ ਉਹ ਅੱਜ ਵੀ ਹੈਗੇ ਆ, ਸੰਘਰਸ਼ੀਲ ਸਿੰਘ ਵੀ ਸਾਡੇ ਵਿੱਚ ਹੈਗੇ ਆ ਜਿਹੜੇ ਸਾਨੂੰ ਦੱਸਦੇ ਆ ਵੀ ਉੱਥੇ ਕੀ ਕਾਰਨਾਮੇ ਸਿੰਘਾਂ ਨੇ ਦਿਖਾਏ। ਪਰ ਅੱਜ ਦਾ ਨਵਾਂ ਜਨਰੇਸ਼ਨ ਆ ਤਾਂ ਉਹਨਾਂ ਨੂੰ ਤੁਹਾਨੂੰ ਐਜੂਕੇਟ ਕਰਨਾ ਪਊਗਾ, ਇਹ ਬਹੁਤ ਜ਼ਰੂਰੀ ਹੈ। ਤਾਂ ਜੇ ਆਪਾਂ ਅੱਜ ਫਲਸਤੀਨ ਦੀ ਸਟਰਗਲ ਤਾਂ ਸਿੱਖਾਂ ਦੀ ਸਟਰਗਲ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਬਹੁਤ ਨੇੜਤਾ ਹੈਗੀ ਆ, ਕਾਫੀ ਸਿਮਿਲੈਰਿਟੀਜ਼। 1947 ਦੇ ਵਿੱਚ ਸਿੱਖਾਂ ਦੀ ਸਟਰਗਲ ਵੀ ਉਸ ਦਿਨ ਚੋਂ ਹੀ, ਮੈਂ ਕਹਿੰਦਾ ਨਸ਼ਲ ਖੁਸ਼ੀ ਉਸ ਸਾਲ ਦੇ ਵਿੱਚੋਂ ਸ਼ੁਰੂ ਹੋਈ ਸਿੱਖਾਂ ਦੀ ਵੀ। ਪਾਰਟੀਸ਼ਨ ਪੰਜਾਬ ਤਾਂ 1947 ਦੇ ਵਿੱਚ ਫਲਸਤੀਨ ਲੋਕਾਂ ਦੀ ਵੀ ਨਸ਼ਲ ਖੁਸ਼ੀ ਸ਼ੁਰੂ ਹੋਈ। both people in both countries are currently under occupation। ਜਿੱਦਾਂ ਪਾਲਸਤੀਨ ਆਕੂਪਾਈਡ ਆ ਇਜ਼ਰਾਈਲ ਦੇ ਨਾਲ, ਇਸੇ ਤਰ੍ਹਾਂ ਪੰਜਾਬ ਆਕੂਪਾਈਡ ਹੈਗਾ ਭਾਰਤ ਦੇ ਨਾਲ, ਇੰਡੀਆ ਦੇ ਨਾਲ। ਤੇ ਜੇ ਆਪਾਂ ਥੋੜਾ ਜਿਹਾ ਹਿਸਟਰੀ ਦੀ ਗੱਲ ਦੱਸੀਏ ਤਾਂ ਇਸ ਕਿੰਨੀ ਸਿਮਿਲੈਰਿਟੀ ਆ। 1920 ਦੇ ਵਿੱਚ ਇਜ਼ਰਾਈਲ ਬ੍ਰਿਟਿਸ਼ ਉਦੋਂ ਰਾਜ ਕਰਦੇ ਸੀਗੇ, ਪਾਲਸਤੀਨ ਉਸ ਦੇਸ਼ ਦਾ ਨਾਂ ਸੀਗਾ। ਤੇ ਲੀਗ ਆਫ ਨੇਸ਼ਨਸ ਨੇ ਮੈਂਡੇਟ ਦੇ ਕੇ ਤਾਂ 20 ਸਾਲਾਂ ਦੇ ਵਿੱਚ ਓਵਰ 100,000 ਤੋਂ ਜ਼ਿਆਦਾ ਜੂ ਉਹਨਾਂ ਨੇ ਉੱਥੇ ਲਿਆਂਦੇ ਗਏ ਪੋਪੂਲੇਟ ਕਰਨ ਵਾਸਤੇ, ਈਵਨ ਬਿਫੋਰ ਦਾ ਹੋਲੋਕਾਸਟ। ਜਦੋਂ ਹੋਲੋਕਾਸਟ ਹੋਇਆ ਤਾਂ ਤੁਹਾਨੂੰ ਪਤਾ ਹੀ ਆ, ਫਿਰ ਜਿੰਨੇ ਵੀ ਸਰਵਾਈਵਿੰਗ ਜੂ ਸੀ ਉਹ ਚਲ ਗਏ ਸੀਗੇ ਇਜ਼ਰਾਈਲ ਦੇ ਵਿੱਚ। ਉਹ ਉੱਥੇ ਦੇ ਨਿਵਾਸੀ ਨਹੀਂ ਸੀਗੇ, ਜਿੱਦਾਂ ਸਾਡੇ ਵੀ ਹੁਣ ਇੱਦਾਂ ਕਿ ਪੋਪੂਲੇਸ਼ਨ ਲਿਆ ਰਹੇ ਨਾ ਬਾਹਰੋਂ। ਤੇ ਬ੍ਰਿਟਿਸ਼ ਆਰਮੀ ਦੀ ਆਪਰੇਸ਼ਨ ਪੈਲਸਟਾਈਨ ਦੇ ਵਿੱਚ ਸੀ until this period were mainly directed against the Palestinian people who were opposed to this mass Jewish immigration that led to tensions। 1947 ਦੇ ਵਿੱਚ UN ਨੇ ਪਾਰਟੀਸ਼ਨ ਪ੍ਰੂਵ ਕਰਤਾ ਸੀਗਾ। 47 ਦੇ ਵਿੱਚ ਪੰਜਾਬ ਦਾ ਵੀ ਪਾਰਟੀਸ਼ਨ ਦਾ, 47 ਦੇ ਵਿੱਚ ਇਹਨਾਂ ਨੇ ਫਲਸਤੀਨ ਦਾ ਕੀਤਾ ਤੇ ਸਿਵਲ ਵਾਰ ਲੱਗੀ ਉੱਥੇ, ਠੀਕ ਹੈ। ਸਿਵਲ ਵਾਰ ਤੋਂ ਬਾਅਦ ਇਜ਼ਰਾਈਲ ਨੇ 48 ਦੇ ਵਿੱਚ ਆਪਣਾ ਇੰਡੀਪੈਂਡੈਂਸ ਡਿਕਲੇਅਰ ਕਰ ਲਿਆ ਸੀਗਾ, ਤਾਂ ਉਹਨੇ ਕਬਜ਼ਾ ਕਰ ਲਿਆ ਸੀਗਾ। ਅੱਜ ਰੌਲਾ ਉਹੀ ਪੈ ਰਿਹਾ। ਜੇ ਆਪਾਂ ਇੰਡੀਆ ਤੇ ਆਈਏ, 1920 ਦੇ ਵਿੱਚ ਇਹਨਾਂ ਨੇ ਲੀਗ ਆਫ ਨੇਸ਼ਨਸ ਦਾ ਮੈਂਡੇਟ ਬ੍ਰਿਟਿਸ਼ ਨੇ ਲਿਆ। 1919 ਦੇ ਵਿੱਚ ਬ੍ਰਿਟਿਸ਼ ਨੇ ਜਲਿਆਂਵਾਲੇ ਬਾਗ ਦੇ ਵਿੱਚ ਮੈਸਕਰ ਕਰਕੇ, ਤਾਂ ਉੱਥੇ ਬਹੁਤੇ ਸਿੱਖਾਂ ਦਾ ਮੈਸਕਰ ਸੀਗਾ। ਇਹ ਵੀ ਆਪਾਂ ਭੁਲਾਈਏ ਨਾ, ਉਹ ਸਿੱਖਾਂ ਦਾ ਮੈਸਕਰ ਸੀ, ਜ਼ਿਆਦਾ ਪੰਜਾਬੀਆਂ ਦਾ ਸੀ। ਉਹ ਸੀਗੇ ਸਾਰੇ ਪੰਜਾਬੀ। ਉਸ ਤੋਂ ਬਾਅਦ ਇੰਡੀਆ ਨੂੰ, ਭਾਰਤ ਨੂੰ ਆਜ਼ਾਦ ਕਰਨ ਵਾਸਤੇ ਬਹੁਤ ਵੱਡਾ ਸੰਘਰਸ਼ ਉਦੋਂ ਤੇਜ਼ ਹੋਇਆ। ਪਹਿਲਾਂ ਗਾਂਧੀ ਸੀਗਾ ਰੌਲਾ ਪਾਉਂਦਾ। 1947 ਵਿੱਚ ਭਾਰਤ ਆਜ਼ਾਦ ਹੋਇਆ। ਬਸ ਜਿਸ ਤਰ੍ਹਾਂ ਹੋਇਆ ਫਲਸਤੀਨ ਦਾ, ਸਾਡਾ ਦੇਸ਼ ਖਤਮ ਹੋਇਆ। ਇੰਡੀਆ ਬਣ ਗਿਆ, ਪਾਕਿਸਤਾਨ ਬਣ ਗਿਆ, ਸਾਡਾ ਦੇਸ਼ ਖਤਮ ਕਰਤਾ ਇਹਨਾਂ ਨੇ, ਸਾਨੂੰ ਗੁਲਾਮ ਕਰਤਾ। ਪਾਰਟੀਸ਼ਨ ਆਫ ਪੰਜਾਬ ਸੀ, ਪਾਰਟੀਸ਼ਨ ਆਫ ਇੰਡੀਆ ਨਹੀਂ ਸੀ। ਪਾਰਟੀਸ਼ਨ ਆਫ ਬੰਗਾਲ ਸੀਗਾ, ਪਾਰਟੀਸ਼ਨ ਆਫ ਕਸ਼ਮੀਰ ਸੀਗਾ। ਇਹ ਨਾ ਆਪਾਂ ਕਦੇ ਭੁਲਾਈਏ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਕੀ ਕਹਾਣ ਹੋਇਆ। ਸਿੱਖਾਂ ਦਾ ਜਿਹੜਾ ਈਸਟ ਪੰਜਾਬ ਸੀ ਉਹ ਵੀ ਫਿਰ ਇਹਨਾਂ ਨੇ ਵੱਢ ਟੁੱਕ ਕੇ ਹਿਮਾਚਲ ਨੂੰ ਦੇ ਦਿੱਤਾ, ਹਰਿਆਣਾ ਨੂੰ ਦੇ ਦਿੱਤਾ। ਉਸ ਦੇ ਨਾਲ ਹੀ ਚੰਡੀਗੜ੍ਹ ਇੱਕ ਇੰਡੀਪੈਂਡੈਂਟ ਬਣਾਤੀ। ਤੇ ਕਹਿੰਦੇ ਟੋਟਲ ਮਾਈਗ੍ਰੇਸ਼ਨ 12 ਮਿਲੀਅਨ ਲੋਕ ਮਾਈਗ੍ਰੇਟ ਕੀਤੇ ਸੀ। 6-7 ਮਿਲੀਅਨ ਇੱਧਰ ਨੂੰ ਤਾਂ 6-7 ਮਿਲੀਅਨ ਇੱਧਰ ਨੂੰ। ਦੁਨੀਆ ਦਾ ਇਤਿਹਾਸ ਇੱਕ ਸਿਰਜਿਆ ਗਿਆ ਸੀਗਾ। ਸੋ ਜੇ ਤੁਸੀਂ ਲਿਬਰੇਸ਼ਨ ਸਟਰਗਲ ਦੀ ਗੱਲ ਕਰਦੇ ਆ, ਜੇ ਆਪਾਂ ਹੁਣ ਫਲਸਤੀਨ ਦੀ ਗੱਲ ਕਰੀਏ, ਪੈਲਸਟਾਈਨ ਲਿਬਰੇਸ਼ਨ ਆਰਗੇਨਾਈਜੇਸ਼ਨ 1964 ਦੇ ਵਿੱਚ, 64 ਦੇ ਵਿੱਚ ਇਹ ਐਸਟੈਬਲਿਸ਼ ਹੋਈ ਸੀ। ਇਹਨਾਂ ਦਾ ਮੁੱਖ ਇਹੀ ਸੀ ਵੀ ਅਸੀਂ ਇੰਡੀਪੈਂਡੈਂਟ ਫਲਸਟੀਨੀਅਨ ਸਟੇਟ ਲੈਣੀ ਆ, ਔਰ ਇਹਨਾਂ ਨੇ ਸੰਘਰਸ਼ ਆਰਮ ਸਟਰਗਲ ਕੀਤੀ ਆ। 1993 ਦੇ ਵਿੱਚ ਇਹਨਾਂ ਨੇ ਆਪਣੀ ਆਰਮ ਸਟਰਗਲ ਛੱਡੀ। ਯਾਸਰ ਅਰਾਫਾਤ ਨੇ ਓਸਲੋ ਅਕੋਰਡ 1993 ਦੇ ਵਿੱਚ, ਓਸਲੋ ਦੇ ਵਿੱਚ ਇੱਥੇ ਆਪਣੇ ਨਾਰਵੇ 'ਚ, ਉੱਥੇ ਉਹਨਾਂ ਨੇ ਸਾਈਨ ਕੀਤਾ। ਫਿਰ ਪਾਲਸਟਾਈਨ, ਫਿਰ ਵਾਸ਼ਿੰਗਟਨ ਦੇ ਵਿੱਚ 93 ਦੇ ਵਿੱਚ ਇਹਨਾਂ ਨੇ ਪ੍ਰੋਪਰਲੀ ਸਾਈਨ ਕਰਕੇ, ਈਜਿਪਟ ਵੀ ਉਹਦੇ ਵਿੱਚ ਸੀਗਾ, ਤਾਂ ਇਹਨਾਂ ਨੇ ਫੈਸਲਾ ਕਰ ਲਿਆ ਸੀਗਾ। ਉਦੋਂ ਫਿਰ ਇਹਨਾਂ ਨੇ ਵੈਸਟ ਬੈਂਕ ਜਿਹੜੀ ਸੀਗੀ ਪਾਲਸਟੀਨੀਅਨ ਟੈਰੀਟਰੀ ਬਣਾ ਦਿੱਤੀ, ਤਾਂ ਜਿਹੜਾ ਸੀਗਾ ਗਾਜ਼ਾ ਉਹ ਵੀ ਇਹਨਾਂ ਦਾ ਬਣਾ ਦਿੱਤਾ ਸੀਗਾ, ਠੀਕ ਹੈ। ਇਹ ਇਹਨਾਂ ਦੀ ਪੀਸ ਸੀਗੀ, ਠੀਕ ਹੈ। ਪੀਸ ਨਹੀਂ ਹੋਇਆ, ਹੌਲੀ ਹੌਲੀ ਇਹਨਾਂ ਨੇ ਹੋਰ ਜ਼ਮੀਨ ਲਈ ਗਏ, ਜਿੱਦਾਂ ਸਾਡਾ ਪੰਜਾਬ ਹੌਲੀ ਹੌਲੀ ਵੱਢ ਟੁੱਕ ਕੇ ਹੌਲੀ ਤੱਕ ਛੱਡਿਆ ਵੀ ਹੈ ਨਹੀਂ। ਸੋ ਜੇ ਸਿੱਖਾਂ ਦੀ ਗੱਲ ਕਰੀਏ, ਸੇਮ ਬਿਟਰੇਲ ਜਿੱਦਾਂ ਫਲਸਤੀਨ ਨਾਲ ਬਿਟਰੇਲ ਹੋਈ, ਔਰ ਉੱਥੇ ਵੀ ਬ੍ਰਿਟਿਸ਼ ਦਾ, ਇੱਥੇ ਵੀ ਬ੍ਰਿਟਿਸ਼। ਇਹ ਬਹੁਤ ਇੰਪੋਰਟੈਂਟ ਚੀਜ਼ ਆ ਇਹਨਾਂ ਦੀ ਜਿਹੜੀ ਕਰਤੂਤਾਂ। 53 ਦੇ ਵਿੱਚ ਅਕਾਲੀਆਂ ਨੇ ਸੰਘਰਸ਼ ਸ਼ੁਰੂ ਕੀਤਾ, 47 ਤੋਂ ਬਾਅਦ, ਕਿਉਂਕਿ ਉਦੋਂ ਰੀਆਰਗਨਾਈਜੇਸ਼ਨ ਆਫ ਸਟੇਟਸ ਦਾ ਕਮਿਸ਼ਨ ਬਣਾਇਆ ਗਿਆ ਸੀ। ਪੰਜਾਬੀ ਸੂਬਾ ਮੂਵਮੈਂਟ ਕਹੀ ਸੀ ਵੀ ਤੁਸੀਂ ਸਾਡਾ ਪੰਜਾਬ ਵੀ ਵੱਢ ਟੁੱਕਤਾ, ਤਾਂ ਸਾਡੀ ਬੋਲੀ ਵੀ ਨਹੀਂ ਤੁਸੀਂ ਦਿੱਤੀ, ਪੰਜਾਬੀ ਸਪੀਕਿੰਗ ਸਟੇਟ ਨਹੀਂ ਦਿੱਤੀ।
ਪੰਜਾਬੀ ਸੂਬਾ ਮੂਵਮੈਂਟ ਤੋਂ ਬਾਅਦ ਇਹ ਵੀ ਕਿਹਾ ਜਾਂਦਾ ਸੀ ਵੀ ਇਹ ਪੰਜਾਬੀ ਸੂਬਾ ਮੂਵਮੈਂਟ ਇਹ ਖਾਲਿਸਤਾਨੀ ਮੂਵਮੈਂਟ ਆ, ਇਹ ਵੀ ਕਿਹਾ ਜਾਂਦਾ ਸੀਗਾ। ਵੈਸੇ ਤਾਂ 47 ਦੇ ਵਿੱਚ ਵੀ ਸਿੱਖ ਰਾਜ ਦੀ ਗੱਲ ਹੋਈ ਸੀਗੀ ਤੇ ਇਨਫੈਕਟ ਪ੍ਰੀ ਪਾਰਟੀਸ਼ਨ ਸਿੱਖਾਂ ਨੇ ਡਿਮਾਂਡ ਕੀਤਾ ਸੀ ਵੀ ਸਾਡਾ ਦੇਸ਼ ਹੋਣਾ ਚਾਹੀਦਾ। ਤਾਂ ਉਦੋਂ ਵੀ ਤੁਹਾਨੂੰ ਪਤਾ ਹੈ ਕਿਸ ਤਰ੍ਹਾਂ ਗਾਂਧੀ ਨੇ, ਨਹਿਰੂ ਨੇ ਤੁਹਾਨੂੰ ਧੋਖਾ ਦੇ ਕੇ ਵੀ ਹਾਂ ਤੁਹਾਨੂੰ ਆਜ਼ਾਦੀ ਮਿਲ ਜੂਗੀ, ਸਿੱਖਾਂ ਨੇ ਫਿਰ ਇਹਨਾਂ ਦੇ ਨਾਲ ਸਾਂਝ ਪਾ ਦਿੱਤੀ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਹਰਿਆਣਾ ਬਣ ਗਿਆ, ਹਿਮਾਚਲ ਬਣ ਗਿਆ। ਤਾਂ ਸਿੱਖਾਂ ਨੇ ਫਿਰ 1973 ਦੇ ਵਿੱਚ 28 ਅਗਸਤ ਇੱਕ ਫੈਸਲਾ ਕੀਤਾ ਅਨੰਦਪੁਰ ਸਾਹਿਬ ਦੇ ਵਿੱਚ, ਅਨੰਦਪੁਰ ਸਾਹਿਬ ਦਾ ਮੁੱਦਾ, ਉਹਦੇ ਵਿੱਚ ਸਿੱਖਾਂ ਦੀ ਖੁਦ ਮੁਖਤਿਆਰੀ ਦੀ ਗੱਲ ਹੋਈ, ਸੈਲਫ ਡਿਟਰਮੀਨੇਸ਼ਨ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ ਕਿ ਸਾਨੂੰ ਟੈਰਰਿਸਟ ਬਣਾਇਆ ਗਿਆ। ਉਹ ਅਨੰਦਪੁਰ ਸਾਹਿਬ ਦੇ ਮਤੇ ਵੈਸੇ ਤਾਂ ਉਹ ਸਾਰੇ ਭਾਰਤ ਦੇ ਸੂਬਿਆਂ ਨੂੰ ਖੁਦ ਮੁਖਤਿਆਰੀ ਦੀ ਗੱਲ ਕੀਤੀ, ਜਿਹੜੀ ਕਿ ਬ੍ਰਿਟਿਸ਼ ਰਾਜ ਤੋਂ ਪਹਿਲਾਂ ਸੀਗੀ ਜੀ। ਅਸੀਂ ਕੋਈ ਨਵੀਂ ਚੀਜ਼ ਨਹੀਂ ਸੀ, ਤਾਂ ਜੋ ਸਾਡਾ ਸੀ ਪਹਿਲਾਂ ਉਹ ਮੰਗਦੇ ਸੀਗੇ। ਪਰ ਉਹਦੇ ਕੀ ਹੋਇਆ, ਉਹਦੇ ਤੋਂ ਫਿਰ ਸਿੱਖਾਂ ਨੇ ਸੰਘਰਸ਼ ਸ਼ੁਰੂ ਕੀਤਾ। ਜਿਹੜੀ ਕਾਂਗਰਸ ਪਾਰਟੀ ਸੀ ਉਹਨਾਂ ਨੇ ਸਿੱਖਾਂ ਨੂੰ ਡਿਵਾਈਡ ਕਰਨ ਵਾਸਤੇ ਗੁਰੂਦਮ ਸ਼ੁਰੂ ਕਰਤਾ, ਨਿਰੰਕਾਰੀਆਂ ਨੂੰ ਪ੍ਰਮੋਟ ਕੀਤਾ ਤੇ ਉਹਦੇ ਨਾਲ ਫਿਰ 1978 ਦੇ ਵਿੱਚ ਨਿਰੰਕਾਰੀ ਕਾਂਡ ਹੁੰਦਾ, ਭਾਈ ਫੌਜਾ ਸਿੰਘ, ਹੋਰ ਸਿੰਘ ਸ਼ਹੀਦ ਹੁੰਦੇ ਆ। ਉਸ ਤੋਂ ਬਾਅਦ ਫਿਰ ਸਰਕਾਰ ਨੂੰ ਕਿਹਾ ਵੀ ਤੁਸੀਂ ਜਿਨ੍ਹਾਂ ਨੇ ਕਤਲ ਕੀਤੇ ਉਹਨਾਂ ਨੂੰ ਤੁਸੀਂ ਕੇਸ ਕਰੋ ਨਾ। ਤੇ ਕੇਸ ਕੀ ਕਰਨੇ ਸੀ, ਸਿੱਖਾਂ ਨੂੰ ਹੋਰ ਸ਼ਹੀਦ ਕਰਨ ਲੱਗ ਪਏ। ਫਿਰ ਉਦੋਂ ਸਿੱਖ ਮਜਬੂਰ ਹੋ ਕੇ ਆਮ ਸਟਰਗਲ ਦੇ ਵਿੱਚ ਗਏ ਆ, ਠੀਕ ਆ। 1984 ਦੇ ਵਿੱਚ ਫਿਰ ਇਹਨਾਂ ਨੇ ਮਿਲਟਰੀ ਅਸਲਟ ਕਰਕੇ ਤੁਹਾਡਾ ਦਰਬਾਰ ਸਾਹਿਬ ਢਾਹ ਦਿੱਤਾ, ਨਵੰਬਰ ਦੇ ਵਿੱਚ ਜੈਨੋਸਾਈਡ ਕਰਤਾ। ਫਿਰ 1986 ਦੇ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ 26 ਜਨਵਰੀ। ਪੰਜ ਪਿਆਰੇ ਔਰ ਪੰਥਕ ਕਮੇਟੀ ਨੇ, ਗਿਆਨੀ ਗੁਰਦੇਵ ਸਿੰਘ ਕੌਂਕੇ ਸੀ ਉਹਨਾਂ ਦੇ ਵਿੱਚ, ਬਾਬਾ ਗੁਰਬਚਨ ਸਿੰਘ ਮਾਨੋਚਾਲ ਸੀ, ਕਰਨੈਲ ਸਿੰਘ ਧੰਨਾ ਸਿੰਘ, ਜਰਨੈਲ ਸਿੰਘ ਅੜੂਟ ਸਿੰਘ, ਜਨਰਲ ਵਸਨ ਸਿੰਘ ਜਫਰਵਾਲ ਸੀਗੇ, ਠੀਕ ਹੈ। ਉਹ ਸਰਬੱਤ ਖਾਲਸੇ ਦੇ ਵਿੱਚ ਡੈਕਲੇਰੇਸ਼ਨ ਕੀਤੀ ਸੀ ਵੀ ਸਿੱਖਾਂ ਨੂੰ ਆਪਣੀ ਆਜ਼ਾਦੀ ਚਾਹੀਦੀ। ਬਾਬਾ ਠਾਕਰ ਸਿੰਘ ਵੀ ਸੀਗੇ, ਆਮ ਸ਼ੋਰ ਉਹਨਾਂ ਨੇ ਕਾਰਜਕਾਰੀ ਕੀਤੀ ਸੀ ਬਿਲਕੁਲ। ਪਰ ਜਿਹੜੇ ਪੰਜ ਸੀਗੇ ਜਿਹੜੇ ਨਾ ਜਿਹੜੇ ਚੁਣੇ ਗਏ, ਹਾਂ ਇਹ ਚੁਣੇ ਗਏ ਸੀ। ਤੇ ਇਹ ਕਿਹਾ ਜਾਂਦਾ ਆ ਇਨਫੈਕਟ ਵੀ 6 ਲੱਖ ਤੋਂ ਜ਼ਿਆਦਾ ਕੱਟ ਸੀ ਉੱਥੇ, ਉਹ ਉੱਤੇ ਛੱਤਾਂ ਤੇ ਖੜੇ ਆ। ਹਾਂ ਤੇ ਇਹ ਵੀ ਸੀ ਵੀ ਉਦੋਂ ਆਪਾਂ ਸਿੱਖਾਂ ਦੀ ਆਜ਼ਾਦ, ਜਿੱਦਾਂ ਆਜ਼ਾਦ ਹਿੰਦ ਫੌਜ ਸੀ ਨਾ, ਆਜ਼ਾਦ ਖਾਲਿਸਤਾਨ ਫੌਜ, ਖਾਲਿਸਤਾਨ ਕਮਾਂਡੋ ਫੋਰਸ ਵੀ ਉਦੋਂ ਕ੍ਰੀਏਟ ਕੀਤੀ ਸੀਗੀ, ਇਸਟੈਬਲਿਸ਼ ਕੀਤੀ ਸੀਗੀ। ਤੇ ਇਹ ਵੀ ਮਤਾ ਪਾਸ ਕੀਤਾ, ਕਿਉਂਕਿ ਅੱਜ ਤੁਸੀਂ ਮਤਿਆਂ ਦੀ ਗੱਲ ਕੀਤੀ ਆ ਵੀ SGPC ਨੂੰ ਡਿਸੋਲਵ ਕੀਤਾ ਜਾਵੇ, ਕਿਉਂਕਿ ਉੱਥੇ ਕਿਹਾ ਸੀ ਵੀ SGP ਸਰਕਾਰ ਚਲਾ ਰਹੀ ਆ। ਫਿਰ ਕੀ ਹੋਇਆ, ਭਾਈ ਜਸਬੀਰ ਸਿੰਘ ਰੋਡੇ, ਕਿਉਂਕਿ ਹਿਸਟਰੀ ਦੱਸਣੀ ਥੋੜੀ ਜ਼ਰੂਰੀ ਆ। ਭਾਈ ਜਸਬੀਰ ਸਿੰਘ ਰੋਡੇ ਕਿਉਂਕਿ ਉਹ ਇੰਗਲੈਂਡ ਤੋਂ ਡਿਪੋਰਟ ਹੋ ਕੇ ਉੱਥੇ ਗਿਆ ਸੀ, ਉਹਨਾਂ ਨੂੰ ਜਥੇਦਾਰ ਅਕਾਲ ਤਖਤ ਬਣਾ ਦਿੱਤਾ ਸੀ, ਉਹ ਪ੍ਰਿਜ਼ਨ ਦੇ ਵਿੱਚ ਸੀਗੇ। ਤਾਂ ਗੁਰਦੇਵ ਸਿੰਘ ਕੌਂਕੇ ਨੂੰ ਐਕਟਿੰਗ ਜਥੇਦਾਰ ਬਣਾਇਆ ਸੀਗਾ। ਪਰ ਬਹੁਤ ਛੇਤੀ ਗੁਰਦੇਵ ਸਿੰਘ ਨੂੰ ਅਰੈਸਟ ਵੀ ਕੀਤਾ ਗਿਆ। ਤੁਹਾਨੂੰ ਪਤਾ ਵੀ ਕੀ ਹੋਇਆ। ਤੇ 1986 ਦੇ ਵਿੱਚ ਫਿਰ ਸਿੱਖ ਹੋਮਲੈਂਡ ਖਾਲਿਸਤਾਨ ਦਾ ਐਲਾਨ ਕਰਤਾ ਸੀਗਾ। ਤੇ ਉਸੇ ਦਿਨ ਪੰਥਕ ਕਮੇਟੀ ਦੇ ਜਿਹੜੇ ਸੀਗੇ ਉਹ ਫਿਰ ਅਲੋਪ ਹੋ ਗਏ, ਇੱਕ ਰੈਸਟੋਰੈਂਟ ਨਿਕਲ ਗਏ ਸੀਗੇ। ਗੁਰਦੇਵ ਸਿੰਘ ਕੌਂਕੇ ਨੂੰ ਅਰੈਸਟ ਕਰ ਲਿਆ ਸੀਗਾ ਤੇ ਬਾਅਦ 'ਚ ਸ਼ਹੀਦ ਕੀਤਾ ਗਿਆ। ਆਪ ਜੀ ਨੂੰ ਪਤਾ ਹੀ ਹੈ ਵੀ ਹੁਣ ਉਹ ਹਿਸਟਰੀ ਹੁਣ ਸਾਨੂੰ 30 ਸਾਲ ਬਾਅਦ, ਸਾਨੂੰ ਤਾਂ ਪਹਿਲਾਂ ਪਤਾ ਸੀ ਕਿ ਕਿਤਾ ਗੁਰਦੇਵ ਸਿੰਘ ਜੀ ਨਾਲ ਸਭ ਘੋਟਨੇ ਦੇ ਬਾਰੇ, ਕਿਹਨੂੰ ਨਹੀਂ ਪਤਾ ਸੀ ਘੋਟਨਾ ਕਿੰਨਾ ਜੀਤਾ ਸਿੰਘ ਜੀ, ਮੈਂ ਥੋੜੀ ਘੋਟਨੇ ਤੇ ਰਿਸਰਚ ਕੀਤੀ ਆ ਜੀ, ਸ਼ਾਇਦ ਇਹ ਬਹੁਤ ਜ਼ਰੂਰੀ ਆ ਮੈਂ ਸ਼ੇਅਰ ਕਰਾਂ ਵੀ ਘੋਟਨੇ ਦੇ ਉੱਪਰ ਹਿਊਮਨ ਰਾਈਟਸ ਜਿਹੜਾ ਇੱਕ ਇਨਸਾਫ ENSAAF ਤੁਸੀਂ ਗੂਗਲ ਤੇ ਕੱਢ ਲਓ। 35 ਡਾਕੂਮੈਂਟਡ ਕੇਸਿਸ ਆ ਵੀ ਸਵਾਰਨ ਸਿੰਘ ਘੋਟਨੇ ਨੇ ਅਬਡਕਟ ਕਰਕੇ ਤਾਂ ਉੱਥੇ ਐਕਸ਼ਨ ਰਜਿਸਟਰਲ ਐਕਸੀਕਿਊਸ਼ਨ ਕੀਤੇ 65। ਮੈਂ ਆਪਾਂ ਸਕਰੀਨ ਤੇ ਵੀ ਦਿਖਾ ਸਕਦੇ ਕੱਢ ਕੇ, ਮੈਂ ਉਹਨਾਂ ਨੂੰ ਭੇਜ ਦੂੰਗਾ ਵੀ ਉਹਨਾਂ ਦੀ ਸਾਰੀ ਪੂਰਾ ਪਤਾ ਦਿੱਤਾ ਗਿਆ, ਜਿਨ੍ਹਾਂ ਵਿੱਚ ਗੁਰਦੇਵ ਸਿੰਘ ਕੌਂਕੇ ਜੀ। ਐਡਾ ਵੱਡਾ ਪਾਪੀ, ਫਿਰ ਅਸੀਂ ਨਹੀਂ ਉਹਨੂੰ ਪਕੜ ਸਕੇ, ਉਹ ਨੈਚੁਰਲ ਮੌਤ ਮਾਰ। ਸੋ ਇਹਦੇ ਬਾਰੇ ਸਾਨੂੰ ਵੀ ਸਵਾਲ ਪੁੱਛਣਾ ਪਊਗਾ ਵੀ ਸਾਡੀ ਇੰਸਟੀਟਿਊਸ਼ਨਸ ਜਿਹੜੀਆਂ ਸੀ ਕਿੱਡੀਆਂ ਫੇਲ ਹੋ ਗਈਆਂ। ਹੁਣ ਅੱਜ ਦੀ ਗੱਲ ਕਰੀਏ ਫਲਸਤੀਨ, ਜਿੱਦਾਂ ਜੀ ਤੁਸੀਂ ਪਹਿਲਾਂ ਗੱਲ ਕੀਤੀ ਸੀ ਵੀ ਉੱਥੇ ਇੱਕ ਛੋਟੀ ਜਿਹੀ ਕੌਮ ਹੈ, 2 ਮਿਲੀਅਨ ਹੈ ਉਹਨਾਂ ਦੀ ਪਾਪੂਲੇਸ਼ਨ ਜਿਹੜੇ ਗਾਜ਼ਾ ਦੇ ਵਿੱਚ, ਅੱਧੀ ਦੁਨੀਆ ਦੇ ਮਗਰ ਖੜੀ ਆ। UN ਰੈਜ਼ੋਲੂਸ਼ਨ ਵੀ ਹੋਏ ਆ, ਪੈਲਸਟੀਨੀਅਨ ਸਟੇਟ ਨੂੰ ਵੀ ਐਕਸੈਪਟ ਕੀਤਾ ਗਿਆ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ 2012 ਦੇ ਵਿੱਚ, 2012 ਚ ਐਕਸੈਪਟ ਕੀਤਾ ਗਿਆ, ਠੀਕ ਹੈ। 139 ਸਟੇਟਸ ਨੇ ਕਿਹਾ ਵੀ ਇਹ ਫਲਸਤੀਨ ਇੰਡੀਪੈਂਡੈਂਟ ਸਟੇਟ ਹੋਣੀ ਚਾਹੀਦੀ ਆ।
ਸਿੱਖਾਂ ਤੇ ਆਈ ਹੈ ਗੱਲ, ਉਹ 2 ਮਿਲੀਅਨ ਹੈ, ਅਸੀਂ 22 ਮਿਲੀਅਨ ਹੈ। ਪੰਜਾਬ ਦੀ ਗੱਲ ਕਰਦੇ ਹਾਂ, ਬਾਹਰ ਤਾਂ ਹੋਰ ਹੈਗੇ ਆ। ਅਜੇ ਤੱਕ ਕਿਸੇ ਨੇ ਵੀ, ਕੋਈ ਸਰਕਾਰ ਨੇ ਕਿਸੇ UN 'ਚ ਮਤਾ ਨਹੀਂ ਪਾਸ ਹੋਇਆ ਵੀ ਸਿੱਖਾਂ ਦੇ ਨਾਲ ਜੈਨੋਸਾਈਡ ਹੋਇਆ। ਇੰਡੀਪੈਂਡੈਂਸ ਦੀ ਗੱਲ ਦੇਖੀ, ਸਾਡਾ ਕੋਈ ਹੈ ਹੀ ਨਹੀਂ। ਸਾਡੇ ਤੇ ਲੇਬਲ ਲਾਤਾ ਟੈਰਰਿਸਟ। ਹਮਾਸ ਜਿਹੜੀ ਉਹਨਾਂ ਦੀ ਡਿਫੈਂਡ ਕਰਦੀ ਆ, ਉਹ ਫਰੀडम ਫਾਈਟਰ ਆ, ਜਿਹੜੇ ਕਿ ਉਹਨਾਂ ਨੇ ਹੁਣ 1500 ਮਾਰੇ ਸੀ ਨਾ ਜੂ ਜੀ, ਉਹ ਫਰੀडम ਫਾਈਟਰ ਆ। ਇੱਥੇ ਦੇ ਕਹਿੰਦੇ ਐਕੈਡੈਮਿਕਸ, ਇੰਟੈਲੈਕਚੁਅਲਸ ਕਹਿੰਦੇ, ਪੋਲੀਟੀਸ਼ੀਅਨ ਕਹਿੰਦੇ ਆ। ਅਸੀਂ ਕਿਸੇ ਨੂੰ ਨਿਰਦੋਸ਼ੀ ਨੂੰ ਤਾਂ ਮਾਰ ਹੀ ਨਹੀਂ ਸਕਦੇ, ਸਾਡਾ ਧਰਮ ਹੀ ਨਹੀਂ ਕਹਿੰਦਾ, ਸਾਨੂੰ ਟੈਰਰਿਸਟ ਬਣਾਇਆ ਗਿਆ। ਸੋ ਮੈਂ ਜਿੱਦਾਂ ਸਿੰਘ ਤੁਹਾਡੇ ਤੋਂ ਸ਼ੁਰੂ ਕਰੂੰਗਾ, ਐਜ਼ ਏ ਜਰਨਲਿਸਟ, ਇਹ ਇੰਪ੍ਰੈਸ਼ਨ ਸਾਡਾ ਤਾਂ ਇਹਨਾਂ ਦੇ ਵਿੱਚ ਅੰਤਰ ਕਸੂਰ ਕਿਹਦਾ ਹੈਗਾ? ਦੇਖੋ, ਜਿਹੜੇ ਹੁਣ ਆਪਾਂ ਉਦਣ ਵੀ ਗੱਲ ਮੈਂ ਬਾਰ-ਬਾਰ ਇਹ ਕਰਦਾ ਵੀ ਜਦੋਂ ਖਾਸ ਕਰਕੇ ਵਰਲਡ ਵਾਈਡ ਜਦੋਂ ਇਹਨਾਂ ਨੇ 7 ਅਕਤੂਬਰ ਦੇ ਵਿੱਚ ਇੱਥੇ ਤੱਕ ਲੱਗਦਾ ਵੀ ਇੱਕ ਬੜਾ ਵੱਡੇ ਪਲਾਨ ਦੇ ਥਰੂ ਗਜ਼ਾ ਦੇ ਵਿੱਚ ਉਹਨਾਂ ਦੀ ਨਸਲਕੁਸ਼ੀ ਜਿਹੜੀ ਕੀਤੀ ਗਈ ਹੈ, ਐਂਡ ਪੂਰੇ ਵਰਲਡ ਨੇ, ਬੇਸ਼ੱਕ ਜਿਹੜੀ ਬੈਸਟ ਤਾਕਤ ਹੈ ਨਾ, ਅਮਰੀਕਾ, ਇਜ਼ਰਾਈਲ ਦੇ ਮਗਰ ਹੈ, ਇੰਗਲੈਂਡ ਆ, ਇਹ ਸਾਰੀਆਂ ਵੱਡੀਆਂ ਕੰਟਰੀਆਂ ਜਾਂ ਇਹਨਾਂ ਦੇ ਮੀਡੀਆ ਜਿਹੜੇ ਨੇ, ਇਹਨਾਂ ਨੇ ਖਬਰਾਂ ਵੀ ਬਾਹਰ ਆਉਣੋਂ ਬੰਦ ਕਰਤੀਆਂ। 2 ਲੜਾਈਆਂ ਆਪਣੀਆਂ ਬੇਸਿਕਲੀ ਲੱਗੀਆਂ ਨੇ, ਇੱਕ ਉਧਰ ਰੂਸ ਦੀ ਤੇ ਯੂਕਰੇਨ ਦੀ, 2 ਸਾਲ ਹੋ ਗਏ ਨੇ, ਤੁਹਾਨੂੰ ਖਬਰਾਂ ਘੱਟ। ਤੇ ਵੈਸਟ ਦੀ ਪਾਲਿਸੀ ਨੇ ਯੂਕਰੇਨ ਨੂੰ ਅੱਜ ਜਿਹੜੀ ਹਾਲਾਤ ਯੂਕਰੇਨ ਦੇ ਹੋਇਆ, ਉਹ ਅਮਰੀਕਾ ਇਹੀ ਬਿਹਾਈਂਡ ਨੇ ਪਿੱਛੇ, ਉਹਦੇ ਸਾਰੇ ਜਿਹੜੀ ਵੈਸਟ ਹੈ, ਉਹੀ ਵੈਸਟ ਜਿਹੜਾ ਇਜ਼ਰਾਈਲ ਦੀ ਬੈਕਅਪ ਕਰ ਰਿਹਾ ਕਿ ਇੱਕ ਛੋਟਾ ਜਿਹਾ ਮੁਲਕ ਆ ਕਿ ਪਰ ਜਿਹੜੇ ਲੋਕ ਆ ਨਾ, ਜਿਹੜੇ ਖਾਸ ਕਰਕੇ ਦੁਨੀਆ ਦੇ ਵਿੱਚ ਆਪਾਂ ਕਹਿੰਦੇ ਨਾ ਇਨਸਾਨੀਅਤ ਜਿੰਦਾ ਹਲੇ, ਪਰ ਉਸ ਗੱਲ 'ਚ ਉਹ ਤੇ ਕਾਮਯਾਬ ਹੋ ਗਏ, ਪੂਰਾ ਵਰਲਡ ਖੜਿਆ ਉਹਨਾਂ ਨੇ ਮਗਰ। ਹਾਲੇ ਤੱਕ ਤੁਸੀਂ ਇਹ ਦੇਖਿਓ, ਈਵਨ ਇਜ਼ਰਾਈਲ ਦਾ ਸਿਸਟਮ ਫੇਲ ਹੋ ਗਿਆ। ਤੇ ਜਿਹੜੀ ਤੁਸੀਂ ਗੱਲ ਪਹਿਲਾਂ ਕੀਤੀ ਸੀ ਹਮਾਸ ਨੂੰ, ਉਹ ਤਾਂ ਕਹਿੰਦੇ ਟੈਰਰਿਸਟ ਆ, ਪਰ ਉਹਨਾਂ ਦੇ ਕਹਿਣ ਤੇ UN ਦੇ ਵਿੱਚ ਇਹ ਪਾਸ ਨਹੀਂ ਕਰਾ ਸਕੇ ਉਹ, ਹਾਲਾਂਕਿ ਉਹਨਾਂ ਨੇ ਬੰਦੇ ਨੇ, ਕੰਟਰੋਲ ਆ ਸਾਰਾ ਉਹਨਾਂ ਕੋਲ। ਪਰ ਜਿਹੜਾ ਮੈਨੂੰ ਲੱਗਦਾ ਜਿਹੜੀ ਉਹਨਾਂ ਦੀ ਸਟ੍ਰੈਟਜੀ ਹੈ, ਉਹ ਸਾਡੇ ਨਾਲੋਂ ਬੈਸਟ ਹੈ। ਉਹਨਾਂ ਨੇ ਬੰਦੇ 20 ਤੋਂ 22,000 ਹੁਣ ਮਾਰੇ ਗਏ ਨੇ ਪਿਛਲੇ 3 ਮਹੀਨਿਆਂ ਦੇ ਵਿੱਚ, ਜਿਨ੍ਹਾਂ 'ਚ ਬੱਚੇ, ਔਰਤਾਂ ਵੱਧ ਨੇ। ਹੁਣ ਚਾਹੇ ਇਹਨਾਂ ਕੋਲ ਤਾਕਤ ਵੱਧ ਆ, ਚਾਹੇ ਇਹਨਾਂ ਕੋਲ ਸੋਰਸਿਸ ਵੱਧ ਨੇ, ਪਰ ਜਿਹੜੀ ਦੁਨੀਆ ਤੇ ਪਿਕਚਰ ਉਹਨਾਂ ਦੀ ਰੱਖੀ ਗਈ ਆ, ਮੈਨੂੰ ਇਹ ਲੱਗਦਾ ਵੀ ਜਿਸ ਤਰੀਕੇ ਨਾਲ ਉਹ ਚੱਲ ਰਹੇ ਨੇ, ਜਿਹੜੇ ਤਰੀਕੇ ਨਾਲ ਗਜ਼ਾ ਤੇ ਫਿਲਸਤੀਨ ਚੱਲ ਰਹੇ ਨੇ, ਉਹਨਾਂ ਨੂੰ ਵਰਲਡ ਚਾਹੇ ਚਾਹੇ ਨਾ ਚਾਹੇ ਬੈਸਟ, ਉਹਨਾਂ ਨੂੰ ਇੰਡੀਪੈਂਡੈਂਟ ਹੋਣਾ ਪੈਣਾ, ਇਜ਼ਰਾਈਲ ਨੂੰ ਬੈਕ ਸਟੈਪ ਤੇ ਆਉਣਾ ਪੈਣਾ। ਡਜ਼ ਮੇਕ ਅ ਡਿਫਰੈਂਟ, ਮਹੀਨਾ ਲੱਗੇ 2 ਮਹੀਨੇ। ਦੂਜੇ ਪਾਸੇ ਜਿਹੜੀ ਸਾਡੀ ਗੱਲ ਆ, ਜੇ ਅਸੀਂ ਕਹੀਏ ਸਾਡੀ ਵੀ ਨਸਲਕੁਸ਼ੀ ਹੋਈ ਆ, ਸਾਡੀ ਗਿਣਤੀ ਵੀ ਵੱਧ ਆ, ਮੈਨੂੰ ਹੁਣ ਬਾਹਲਾ ਜੇ ਮੈਂ ਕਹਿੰਦੇ ਫਿਰ ਗੱਲ ਉੱਥੇ ਨੂੰ ਆ ਜਾਂਦੀ ਹੈ। ਮੈਨੂੰ ਇਹ ਲੱਗਦਾ ਵੀ ਸਾਡੇ ਕੋਲ ਯੂਨਿਟੀ ਬਣਾ ਕੇ ਜਿਸ ਤਰੀਕੇ ਨਾਲ ਵਰਲਡ ਦੇ ਵਿੱਚ ਸਾਨੂੰ ਸਾਡੀ ਗੱਲ ਰੱਖਣੀ ਚਾਹੀਦੀ ਸੀ, ਉਹ 1 ਨੰਬਰ ਤੇ ਸਾਡੇ ਕੋਲ ਰੱਖ ਨਹੀਂ ਹੋਈ। ਦੂਜਾ, ਵਰਲਡ ਨੇ ਵੀ ਜਿਹੜੀਆਂ, ਚਾਹੇ ਅਮਰੀਕਾ ਲਾ ਲਈਏ, ਇੰਗਲੈਂਡ ਲਾ ਲਈਏ, ਵੈਸਟ ਸਾਰੀਆਂ ਕੰਟਰੀਆਂ, ਇਹਨਾਂ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ, ਕੀ ਇਹਨਾਂ ਤੇ ਪ੍ਰੈਸ਼ਰ ਹੋਵੇਗਾ, ਇਹਨਾਂ ਨੇ ਵੀ ਸਿੱਖਾਂ ਨੂੰ ਉਸ ਤਰੀਕੇ ਦੇ ਨਾਲ ਜਿਹੜੀ ਬਣਦੀ ਜਗ੍ਹਾ ਉਹ ਨਹੀਂ ਦਿੱਤੀ। ਹਾਲਾਂਕਿ ਇਹ ਕੰਟਰੀਆਂ ਸਾਡੇ ਤੇ ਲੇਬਲ ਅੱਤਵਾਦੀਆਂ ਨਾਲ ਆਉਂਦੀ ਰਹੇ, ਹਾਲਾਂਕਿ ਅਸੀਂ ਅੱਜ ਤਾਈਂ ਕਦੇ ਵੀ ਸਿੱਖ ਨੇ ਕੋਈ ਇੱਦਾਂ ਦਾ ਕੰਮ ਨਹੀਂ ਕੀਤਾ, ਹਿਸਟਰੀ 'ਚ ਕਿਤੇ ਨਹੀਂ ਆਉਂਦਾ। ਅਸੀਂ ਵਿਕਟਮ ਹੈ, ਅਸੀਂ ਹਮੇਸ਼ਾ ਮਜ਼ਲੂਮਾਂ ਦੀ ਰੱਖਿਆ ਕੀਤੀ, ਸਾਡਾ ਇਤਿਹਾਸ ਖੜਾ ਪਿੱਛੇ। ਸੋ ਮੈਨੂੰ ਇਹ ਲੱਗਦਾ ਡਾਕਟਰ ਸਾਹਿਬ ਕਿਤੇ ਨਾ ਕਿਤੇ ਜਿਹੜੀ ਗੱਲ ਆ ਬਈ ਸਾਡੇ ਨਾਲ, ਪਰ ਸਾਨੂੰ ਇਹਦੇ ਲਈ ਡਿਫੈਂਡ ਕਰਨ ਲਈ, ਕਾਊਂਟਰ ਕਰਨ ਲਈ ਸਾਡੇ ਕੋਲ ਵੀ ਸਟ੍ਰੈਟਜੀ ਕੋਈ ਵਧੀਆ ਤਿਆਰ ਨਹੀਂ ਕਰਦਾ। ਕੁਲਦੀਪ ਸਿੰਘ, ਮੈਂ ਤਾਂ ਇਹ ਮੰਨਦਾ। ਬਿਲਕੁਲ ਨਹੀਂ, ਤੁਸੀਂ ਬਿਲਕੁਲ ਸਹੀ ਐਨਾਲਿਸਿਸ ਕੀਤੀ। ਆਪਾਂ ਹੁਣ ਜੂਨ 84 40 ਸਾਲ ਹੋ ਜਾਣੇ, ਜਲੂਸ ਵੀ ਕੱਢਣਾ ਲੰਡਨ ਦੇ ਵਿੱਚ, ਕੱਢਦੇ ਵੀ ਰਹੇ ਆ, 40 ਸਾਲ ਹੋ ਗਏ ਆ, ਪਰ ਸਾਨੂੰ ਕੋਚ ਬੁੱਕ ਕਰਨੇ ਪੈਂਦੇ ਆ, ਸਾਨੂੰ ਲੰਗਰ ਤਿਆਰ ਕਰਨੇ ਪੈਂਦੇ ਆ, ਤਰਲੇ ਕਰਨੇ ਪੈਂਦੇ, ਆਓ ਜੀ ਆਓ ਜੀ ਆਓ ਜੀ। ਹਰ ਹਫਤੇ ਕੋਈ ਕੋਚ ਨਹੀਂ ਬੁੱਕ, ਕੋਈ ਤਰਲੇ ਨਹੀਂ, ਲੱਖਾਂ ਦੀ ਗਿਣਤੀ ਵਿੱਚ, ਔਰ 99% ਗੋਰੇ ਲੋਕ ਉੱਥੇ ਪ੍ਰੋਟੈਸਟ ਕਰਦੇ ਉਹਨਾਂ ਦੇ ਹੱਕ 'ਚ, ਨਾਨ ਮੁਸਲਿਮਸ, ਨਾਨ ਫਿਲਸਤਾਈਨ। ਇਹਨਾਂ ਦੇ ਕੋਜ਼ ਨਾਲ ਇਹਦਾ ਕਿੱਦਾਂ ਜੁੜ ਗਏ ਲੋਕ ਜਿਹੜੇ ਕਿ ਸਾਡੇ ਕੋਜ਼ ਨਾਲ ਕਿਉਂ ਨਹੀਂ ਜੁੜੇ? ਸੋ ਪਹਿਲਾਂ ਤਾਂ ਜਿਹੜੇ ਆਪਣੀ ਇਸ਼ੂਜ਼ ਆ ਹੈ ਨਾ, ਤੁਸੀਂ ਕਾਫੀ ਹਿਸਟਰੀ ਇੱਧਰ ਆਈ, ਬਟ ਜੇ ਆਪਾਂ ਜਨਰਲੀ ਦੇਖੀਏ ਹੈ ਨਾ, ਇਹਨਾਂ ਨਾਲ ਵੀ ਇਹ ਕੋਈ ਬਾਹਲੇ ਖੁਸ਼ ਨਹੀਂ ਗਏ ਜਿਹੜੇ ਆਪਾਂ ਕਹੀਏ ਬਾਹਰਲੀਆਂ ਕੰਟਰੀਆਂ, ਜਿਵੇਂ UK ਵੀ, ਇਹਨਾਂ ਨੇ ਹੀ ਉਹਨਾਂ ਨੂੰ ਉੱਥੇ ਪਾਇਆ, ਇਜ਼ਰਾਈਲ ਨੂੰ, ਜੂਆਂ ਨੂੰ ਇਹਨਾਂ ਨੇ ਉੱਥੇ ਪੈਦਾ ਕੀਤਾ। ਉਹ ਕੰਟਰੀ ਹੋਈ ਉਹਨਾਂ ਦੀ ਆ,
ਉਹ ਹੌਲੀ ਹੌਲੀ ਕਬਜ਼ਾ ਕਰਦੇ ਤੇ ਮੈਂ ਵੀ ਇਹਨਾਂ ਦਾ ਥੋੜ੍ਹਾ ਜਿਹਾ ਇਤਿਹਾਸ ਪੜ੍ਹਿਆ ਸੀ। ਐਕਚੁਅਲੀ ਮਿਡਲ ਈਸਟ ਦੀਆਂ ਕੰਟਰੀਆਂ ਮੈਨੂੰ ਲੱਗਦਾ ਹਾਫ ਹਾਰਟedly ਜਾ ਕੇ ਵੋਰ ਕਰ ਬੈਠੀਆਂ ਇਜ਼ਰਾਈਲ ਨਾਲ ਇਸ ਚੀਜ਼ ਪਿੱਛੇ। ਤੇ ਫਿਰ ਕੀ ਹੋਇਆ ਕਿ ਉਹ ਜਦੋਂ ਹੀ ਪੁੱਲ ਬੈਕ ਹੋਏ ਉਹਨਾਂ ਨੇ ਸਾਰੇ ਤੇ ਕਬਜ਼ਾ ਕਰ ਲਿਆ। ਇਹ ਆ ਇਹਨਾਂ ਦੀ ਹਿਸਟਰੀ। ਜੇ ਆਪਾਂ ਕੋਸਟਲਾਵਜਾਨ 'ਚ ਕਹੀਏ, ਦੈਨ ਵਾਟਸ ਹੈਪਨਡ ਇਜ਼ ਜਦੋਂ ਨਾ ਇਹ ਆਵਾਜ਼ ਚੱਕਦੇ ਆ ਜਿਹੜੇ ਆਪਣੇ ਪੋਲੀਟੀਸ਼ੀਅਨ ਵੀ ਆ, ਈਵਨ ਦ ਟੋਰੀ ਗਵਰਨਮੈਂਟ, ਇਹ ਵੀ ਕੋਸ਼ਿਸ਼ ਕਰ ਰਹੇ ਸੀ ਦਬਾਉਣ ਦੀ। ਐਕਚੁਅਲੀ ਮੈਨੂੰ ਇਹ ਲੱਗਦਾ ਇਹਨਾਂ ਦਾ ਟਿਪਿੰਗ ਪੁਆਇੰਟ ਉੱਥੇ ਆਇਆ। ਪਹਿਲਾਂ ਤਾਂ ਉਹ ਗੱਲ ਕਰੀਏ ਜਿਹੜੇ ਇਹਨਾਂ ਨੇ ਗੱਲ ਕੀਤੀ ਟੈਰਰ ਐਕਟੀਵਿਟੀ ਹੋਈ, ਜਿਹੜਾ ਵੀ ਇਜ਼ਰਾਈਲ ਦੇ ਵਿੱਚ ਜਾ ਕੇ ਹਮਲਾ ਕੀਤਾ। ਇਟ ਇਜ਼ ਦ ਮੋਸਟ ਵਾਚਡ ਕੰਟਰੀ ਉਹ ਸਟੇਟ, ਉਹ ਜਿਹੜਾ ਉਹ ਗਾਜ਼ਾ ਦੀ ਸਟ੍ਰਿਪ ਕਹਿ ਲਓ, ਜਿਹੜੇ ਪੈਲਸਟੀਨੀਅਨ ਨੂੰ ਇੰਨਾ ਜ਼ਿਆਦਾ ਵਾਚ ਕੀਤਾ ਜਾਂਦਾ ਨਾ, ਮੈਂ ਕਹਿੰਦਾ ਇੰਨੀ ਇੰਟੈਲੀਜੈਂਸ ਕਿਤੇ ਨਹੀਂ ਹੋਣੀ। ਹਾਊ ਇਜ਼ ਇਟ ਈਵਨ ਪੋਸੀਬਲ? ਸੋ ਮੈਨੂੰ ਫਰਮ ਲੁਕਿੰਗ ਐਟ ਫਰਮ ਆਊਟਸਾਈਡ, ਨਾਟ ਨੋਇੰਗ ਅ ਲੋਟ, ਇਟ ਲੁਕਸ ਲਾਈਕ ਇਹਨਾਂ ਨੇ ਇੰਜੀਨੀਅਰ ਕੀਤਾ ਚੀਜ਼ ਨੂੰ, ਜਿੱਦਾਂ 9/11 ਦੀਆਂ ਕੰਸਪੀਰੇਸੀ ਥੀਰੀਆਂ ਦੀਆਂ ਆਪੇ ਹੀ ਕਰਕੇ ਫਿਰ ਆਪ ਹੀ ਉਹਨਾਂ ਨੂੰ ਲਾਇਸੈਂਸ ਮਿਲ ਗਿਆ ਕਾਰਪੇਟ ਬੋਮਿੰਗ ਕਰਨ ਦਾ। ਫਿਰ ਉਹ ਜਦੋਂ ਪਿਕਚਰਾਂ ਬਾਹਰ ਆਈਆਂ ਨਾ, ਉਹ ਲੋਕਾਂ ਤੋਂ ਝੱਲੀਆਂ ਨਹੀਂ ਜਾਂਦੀਆਂ, ਅਸ ਇੰਕਲੂਡਿਡ ਕਰਕੇ। ਆਪਣੇ ਹਾਰਟ ਵੀ ਬਹੁਤ ਸੌਫਟ ਆ ਨਾ, ਤਾਂ ਹੀ ਪਤਾ ਨਹੀਂ ਆਪਾਂ ਮਾਰੇ ਜਾਂਦੇ ਹਰੇਕ ਪਾਸੇ, ਆਪਾਂ ਹੋਰਾਂ ਦੀ ਹੈਲਪ ਕਰ ਚੱਲ ਜਾਂਦੇ, ਸਾਡੇ ਆਪ ਦੀ ਆਪਾਂ ਤੋਂ ਹੁੰਦੀ ਨਹੀਂ ਕਈ ਵਾਰੀ। ਪਰ ਦਿਸ ਇਜ਼ ਦ ਥਿੰਗ। ਸੋ ਐਕਚੁਅਲੀ ਦ ਪੋਲੀਟੀਸ਼ੀਅਨਸ weren't interested, ਬਟ ਦੁਨੀਆ ਤਾਂ ਬਾਹਰ ਆ ਗਈ ਜਦੋਂ ਨਹੀਂ ਇਸ ਲਈ ਉਹ ਕਿਡਸ ਡਾਇੰਗ, ਉਹਦੇ ਲਾਈਕ ਸ਼ਿਵਰਿੰਗ, ਦੇਅਰ ਪੈਰੈਂਟਸ ਹੈਵ ਪਾਸਡ ਅਵੇ, ਉਹ ਇਕੱਲੇ ਰਹਿ ਗਏ, ਉਹ ਕਿਸੇ ਤੋਂ ਨਹੀਂ ਝੱਲਿਆ ਜਾਂਦਾ। ਇਸ ਕਰਕੇ ਹਾਂ ਪੀਪਲ ਆਰ ਔਨ ਦ ਸਟਰੀਟ। ਆਵਰ ਥਿੰਗ ਇਜ਼ ਆਪਣੇ ਨਾਲ ਸਦਾ ਹੀ ਚੱਲਦਾ ਰਿਹਾ, 40 ਸਾਲ ਦੀ ਆਪਣੀ ਆਹ ਸ਼ੋਰਟ ਟਰਮ ਮੈਮਰੀ ਆ, ਪਰ ਆਪਾਂ ਡਰਾ ਰਹੇ ਹਾਂ। ਬਟ ਦਿਸ ਥਿੰਗ ਵੇ ਵੀ ਸੇ ਚੱਲ ਕੁਛ ਚੇਂਜ ਤਾਂ ਹੋਇਆ ਨਹੀਂ, ਛੱਡੋ ਪਰੇ। ਦੈਟਸ ਅਲਟੀਮੇਟਲੀ ਵਾਟ ਦ ਇੰਡੀਅਨ ਗਵਰਨਮੈਂਟ ਵਾਂਟਸ, ਤਾਂ ਇਹ ਨਾ ਥੱਕ ਕੇ ਹਟ ਜਾਣ। ਐਂਡ ਆਲਸੋ ਤੁਸੀਂ ਦੇਖਿਆ ਹੋਣਾ 2 ਵੀਕਾਂ ਹੋਈਆਂ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨਾਲ ਸਿੰਘ ਸੀਗੇ ਖਾਲਸਾ ਵਹੀਰ 'ਚ, ਉਹਨਾਂ ਨੂੰ ਅਰੈਸਟ ਕੀਤਾ। ਜਿਹੜੇ ਅਰੈਸਟਡ ਸੀਗੇ ਉਹਨਾਂ ਦੇ ਨਾਲ ਸੀ ਉੱਥੇ ਪ੍ਰਿਜ਼ਨ 'ਚ, ਉਹਨਾਂ ਦੇ ਇੱਕ ਦਾ ਸ਼ਾਇਦ ਚਾਚਾ ਜਾਂ ਕੋਈ ਰਿਲੇਟਿਵ ਪਾਸ ਹੋਏ ਹੋ ਗਿਆ। ਉੱਥੇ ਦੀ ਕੋਰਟ ਨੇ, ਡਿਬਰੂਗੜ੍ਹ ਦੀ ਕੋਰਟ ਨੇ ਉਹਨਾਂ ਨੂੰ ਅਲਾਉ ਕੀਤਾ ਵੀ ਤੁਸੀਂ ਜਾਓ। ਇੱਥੇ ਪੰਜਾਬ ਆਏ, ਅਰੈਸਟ ਕਰ ਲਏ, ਜੇਲ੍ਹ 'ਚ ਸੈੱਟ ਤੇ। there was another Singh, I think it's actually ਭਾਈ ਅਮਰਿਤਪਾਲ ਸਿੰਘ's cousin brother, ਉਹਨੂੰ ਚੱਕ ਕੇ ਦਿੱਲੀ ਤੋਂ ਅਰੈਸਟ ਕਰ ਲਿਆ। ਮਤਲਬ ਕਹਿਣ ਦਾ ਇਹ ਆ, ਸਾਡੇ ਨਾਲ ਇਹ ਹੋ ਰਿਹਾ, ਸਾਨੂੰ ਟੌਪ ਅਪ ਕਰੀ ਜਾਂਦੇ ਆ। ਇਹਨਾਂ ਨਾਲ ਜਿਹੜਾ ਹੁਣ ਹੋਇਆ ਨਾ ਪੈਲਸਟੀਨੀਅਨਸ ਦਾ, ਇਸ ਮੈਸਿਵ, you know, ਸਾਰਾ ਹੀ ਢਾਤਾ। You know why they done that? It's demolition activity. It's basically they want to take over the whole country. ਉਹ ਲੋਕਾਂ ਨੂੰ ਟੰਬ ਗਈ, ਪਰ ਹਜੇ ਵੀ ਨਹੀਂ ਕੋਈ ਪਤਾ। ਇੰਨੇ ਪਾਪੀ ਆ ਨਾ ਲੋਕ ਜਿਹੜੇ ਲੀਡਰ ਆ, ਸੌਰੀ ਟੂ ਸੇ, ਜਿਹੜੇ ਨੇ ਉਹ ਰੌਕਫੈਲਰਸ ਜੋ ਵੀ ਆ, ਐਕਚੁਅਲੀ ਰਨ ਦ ਵਰਲਡ। ਨੇਤਨਯਾਹੂ ਦੀ ਸਟ੍ਰੈਟਜੀ ਤਾਂ ਇਹੀ ਆ ਵੀ ਇਹਨਾਂ ਨੂੰ ਖਤਮ ਕੀਤਾ ਜਾਵੇ। ਪਰ ਅੱਜ ਵੀ ਸ਼ਾਇਦ ਭਾਰਤ ਸਰਕਾਰ ਦੀ ਵੀ ਇਹੀ ਸਟ੍ਰੈਟਜੀ ਹੈ ਵੀ ਇਹਨੂੰ ਖਤਮ ਕੀਤਾ ਜਾਵੇ। ਸਾਡਾ ਪੰਜਾਬ ਦਾ ਨਾਂ ਨਿਸ਼ਾਨੀ ਮਿਟਾਇਆ ਜਾਵੇ। ਬੋਲੀ ਸਾਡੀ ਖਤਮ ਕਰ ਰਹੀ ਹੈ, ਡਰਗ ਨੌਜਵਾਨ ਬਾਹਰ ਜਾ ਰਹੇ। ਹੁਣ ਕੱਲ ਮੈਂ ਇੱਕ ਖਬਰ ਪੜ੍ਹਦਾ, ਇੱਕ ਪਲੇਨ ਫਰਾਂਸ ਦੇ ਵਿੱਚ ਹੁਣ ਡਾਊਨ ਕੀਤਾ, ਜਿਹੜਾ ਇੱਧਰ ਵੈਨੇਜ਼ੁਏਲਾ ਵੱਲ ਇੱਧਰ ਜਾਂਦਾ ਆ ਅਮਰੀਕਾ ਬਾਰਡਰ ਲਈ। ਉਹ ਸਾਰੇ ਪੰਜਾਬੀਆਂ ਦਾ ਭਰਿਆ ਪਿਆ। ਮੈਕਸੀਕੋ ਜਾਣਾ ਸੀ 90 ਗੁਜਰਾਤ ਦੇ ਹੀ, ਬਾਕੀ ਮੈਨੂੰ ਤਾਂ ਬੋਲਸ ਪੰਜਾਬ ਸਿੱਖ ਪੰਜਾਬੀ। ਔਰ ਕਹਿੰਦੇ ਇੱਕ ਵਾਰੀ ਨਹੀਂ, ਕਈ ਵਾਰੀ ਇਹ ਪਲੇਨ ਗਿਆ ਆ, ਇਹਨੇ ਚਾਰਟਰਡ ਫਲਾਈਟ ਕੀਤੀ, ਬੜੀ ਵੱਡੀ, ਇਹ ਮਤਲਬ 100 ਮਿਲੀਅਨ ਪਾਉਂਡ ਦੀ। ਉਹ ਮਤਲਬ ਕਿ ਜਿਹੜੀ ਹੈ ਨਾ, ਉਹ ਠੱਗੀ ਹੈ, ਕਿਸਮ ਦਾ ਬਲੈਕ ਹੀ ਆ। ਦਿੱਲੀ 'ਚ ਬੈਠੇ ਏਜੰਟ ਸਾਰੇ ਬੁਕਿੰਗ ਕਰਦੇ ਉਹਨਾਂ ਦੀ, ਕੈਪੀਟਲ ਦੇ ਵਿੱਚ ਬੁਕਿੰਗ, ਉਹਨਾਂ ਨੂੰ ਕੋਈ ਰੈਸਟ ਨਹੀਂ ਹੈਗਾ। ਜੇ ਕੋਈ ਸਿੱਖੀ ਦੀ ਗੱਲ ਕਰਦਾ ਤਾਂ ਉਹਨੂੰ ਇੱਕਦਮ ਫੜ ਲੈਂਦੇ ਆ। ਆਈ ਥਿੰਕ ਕਾਫੀ ਹੱਦ ਤੱਕ ਅਸੀਂ ਆਪ ਇਸ ਸਟੇਟ ਆਪਣੀ ਨਸਲਕੁਸ਼ੀ ਦੇ ਵਿੱਚ ਕੋਪਟ ਹੋ ਗਏ ਆ। ਹਾਂਜੀ, ਆਈ ਥਿੰਕ ਸਰਦਾਰ ਅਜਮੇਰ ਸਿੰਘ ਹੁਣੀ ਨੇ ਬੜੀ ਸੋਹਣੀ ਕਿਤਾਬ ਲਿਖੀ ਸੀ, ਸਿੱਖਾਂ ਦੀ ਸਿਧਾਂਤਕ ਘੇਰਾਬੰਦੀ, ਕਿ ਉਹਦੇ ਵਿੱਚ ਬੜੀ ਸੋਹਣੀ ਗੱਲ ਉਹਨਾਂ ਨੇ ਲਿਖੀ ਆ, the Sikhs in themselves haven't realized what's happening with them. And it's true, because we've gotten to a point now, or they've weighed us down to a point where we don't know what's going on anymore. ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਇੱਕ ਪਾਸੇ ਤੁਹਾਡੇ ਬੇਅਦਬੀਆਂ ਵੀ ਕਰਾਈ ਜਾਂਦੇ ਆ, ਦੂਜੇ ਪਾਸੇ ਤੁਹਾਡੇ ਸਿੰਘ ਵੀ ਫੜੇ ਜਾਂਦੇ ਆ, ਤੀਜੇ ਪਾਸੇ ਤੁਹਾਡੇ ਜਿਹੜੇ ਪੰਥਕ, ਜਿਹੜੇ ਤੁਹਾਡੇ ਕਥਾਵਾਚਕ ਆ ਜਾਂ ਜਥੇਬੰਦੀਆਂ ਦੇ ਹੈੱਡ ਆ, ਉਹ ਜਾ ਕੇ ਕਿਸੇ ਪਾਸੇ ਮੱਥਾ ਟੇਕ ਕੇ ਆ ਜਾਂਦੇ ਆ। Right, so they've got a million things going on, and it's almost an overwhelming situation where there's almost nothing you can do. The difficulty comes is then when we all get together and focus on one thing, right?
and that's when it becomes difficult. जो जंग लड़दे होने हैं ना ते you got to fight a battle on all fronts, right? जंग ਜਿਹੜੀ ਆ ਹਮੇਸ਼ਾ ਹਰੇਕ ਫਰੰਟ ਤੇ ਲੜੀ ਜਾਂਦੀ ਆ। ਸਾਡੀ ਕੀ ਪ੍ਰੋਬਲਮ ਹੋ ਗਈ ਆ, ਪਹਿਲਾਂ ਨਹੀਂ ਸੀਗਾ ਇੰਨਾ। We read our history, we look at like the ਵੱਡਾ ਕੱਲੂਕਾਰਾ as you mentioned, ਹੈ ਨਾ, right? ਜਿਹੜੇ non-combatants ਸੀਗੇ, they were in the middle and the Singhs were standing around them and they were fighting to keep them safe so that ਉਹ ਅੱਗੇ ਪ੍ਰਚਾਰ ਕਰ ਸਕਣ ਤੇ ਉਹਨਾਂ ਨੇ ਅੱਗੇ ਪ੍ਰਚਾਰ ਕੀਤਾ। So I think the difficulty is that we have ਕਿਤੇ ਨਾ ਕਿਤੇ we failed in understanding what is actually going on. Well, let me come another angle, because I know you study geopolitics. Yeah. At the end of the day, this is all geopolitics playing out, yeah? Of course, yeah. You know, I mean, the British or the Americans have no particular... In fact, there's a worry that if Trump gets back, if Trump ho gaya, ਉਹਨੇ ਕਹਿਣਾ ਤੁਸੀਂ ਮਾਰੋ ਮੁੱਕੋ, ਮੈਨੂੰ ਕੋਈ ਪਰਵਾਹ ਨਹੀਂ ਹੈਗੀ. America first policy. So, have we been able to play the geopolitical game in the way that could advantage us, or have we really failed in the geopolitics? I think politics in general we failed, and geopolitics definitely. Yeah. I think the Chinese would be lining up to support you strategically. It's such their interest to support your independence. I think the issue that's happened is since ਖਾਸ ਕਰਕੇ 84 ਤੋਂ ਬਾਅਦ we've just become internalized within ourselves. ਅਸੀਂ ਭੁੱਲ ਗਏ ਆ ਕਿ ਬਾਹਰ ਇਹਨਾਂ ਲੋਕਾਂ ਦੇ ਵਿੱਚ think about it this way, right? I went to Grimsby, which is a share just outside Wales, right? East Coast there. Yeah, just on the other side. I went there with a couple of friends, Sare Sardar Munde, you know, Amritari, right? And we went to the beach, and everyone's looking at us like, you know, jidda janwar nahi hai, like, ek kidron aa gaya, right? And like, you know, we had like a really nice dialogue with some of the people there. There was like, we've never seen you guys. So UK ਚ ਦੇਖ ਲਓ 200 ਸਾਲ ਤੋਂ ਸਿੱਖ UK ਚ ਆ ਤੇ ਉਹ ਬਜ਼ੁਰਗ ਕਪਲ ਕਹਿ ਰਹੇ ਆ ਕਿ ਅਸੀਂ ਤੁਹਾਨੂੰ ਕਦੇ ਜ਼ਿੰਦਗੀ ਦੇਖਿਆ ਹੀ ਨਹੀਂ ਤੁਹਾਡੇ ਬੰਦੇ। ਪਰ ਪਤਾ ਕੀ ਆ ਕੁਲਦੀਪ ਸਿੰਘ ਜੀ, ਅੱਜ ਕੱਲ ਨੌਜਵਾਨ ਬਾਣੇ ਵਾਲੇ ਬਹੁਤ ਆ। ਮੈਨੂੰ ਬੜਾ ਚਾਹ ਹੁੰਦਾ ਦੇਖ ਕੇ, ਹਰੇਕ ਟਾਊਨ ਦੇ ਵਿੱਚ ਹੈਗੇ ਗੱਤਕਾ ਖੇਡਦੇ, ਦਰਸ਼ਨੀ ਆ ਜੀ ਸਾਰੇ, ਵਧੀਆ ਗੱਲ, ਦਰਸ਼ਨੀ ਆ। ਪਰ ਮੈਨੂੰ ਉਹ ਵੀ ਬਾਣੇ ਵਾਲੇ ਸਿੰਘ ਦੱਸਦੇ ਆ, ਸੁਖਦੇਵ ਸਿੰਘ ਬੱਬਰ, ਅਮਰੀਕ ਸਿੰਘ, ਉਹ ਜਿੰਨੇ ਸਿੰਘ ਉਹ ਸੀਗੇ, ਉਹਨਾਂ ਦੀ ਫੋਟੋ ਵੀ ਆਪਾਂ ਦੇਖ ਕੇ ਇੰਸਪਾਇਰ ਸੀਗੇ ਉਹਨਾਂ ਦੀ। ਤਾਂ ਅਨੋਖ ਸਿੰਘ ਪਰ ਉਹਨਾਂ ਨੇ ਸ਼ਹਾਦਤਾਂ ਵੀ ਪਾਈਆਂ ਉਹ ਮੈਦਾਨੇ ਜੰਗ। ਅਸੀਂ ਸ਼ਾਇਦ ਹੁਣ ਡਰੈਸਿੰਗ ਤੱਕ ਕਿਤਾ ਨਹੀਂ ਰਹਿ ਗਏ, you know, just to have a good time. So ਸੰਘਰਸ਼ਸ਼ੀਲ ਆ ਸਾਡੇ ਚ ਕਿੱਥੋਂ ਪੈਦਾ ਹੁੰਦੇ? Maybe ਅਸੀਂ ਵੀ ਇੱਥੇ ਦੇ ਅਸੀਂ ਵੀ ਸੰਘਰਸ਼ਸ਼ੀਲ ਹੋ ਗਏ ਸੀਗੇ। ਆਹ ਜਨਰੇਸ਼ਨ ਕਿਉਂ ਨਹੀਂ ਸੰਘਰਸ਼ਸ਼ੀਲ ਹੁੰਦਾ? I was thinking, no, it's not just about the new generation. You know, ਆਪਾਂ ਹੁਣੀ ਗੱਲ ਕਰਦੇ before going live, I think that, you know, I still feel young, you still feel young. It's about how you feel inside, right? But ਗੱਲ ਇਹ ਆ ਕਿ ਮੈਨੂੰ ਲੱਗਦਾ ਨਾ ਇਹਨਾਂ ਨੇ ਆਪਾਂ ਨੂੰ brain wash ਕਰਤਾ, ਮੈਨੂੰ ਲੱਗਦਾ, you know, the luxuries of life, Maya. And you know the Singhs were living on horseback. ਸਿੰਘਣੀਆਂ ਦੇ living on horseback, ਜੰਗਲਾਂ 'ਚ ਰਹਿੰਦੇ ਸੀ, ਪੱਤੇ ਖਾਂਦੇ ਸੀ, ਹੋਰਾਂ ਦੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਸੀ। As is so rich the lifestyle, ਭਾਵੇਂ ਆਪਾਂ ਸਟਰਗਲ ਕਰਦੇ ਹੋਏ, ਪਰ ਸਿੱਖੀ ਤਾਂ ਇੱਕ ਲਾਈਫਸਟਾਈਲ ਦਾ ਚੋਇਸ ਬਣਾਤਾ। ਉਹੀ ਲਾਈਫਸਟਾਈਲ ਬਣਾਤਾ। ਉਹੀ ਮੈਂ ਤੁਹਾਨੂੰ ਕਹਿਣ ਲੱਗਾ ਕਿ ਜਿਹੜੀ ਸਾਡੀ ਲਾਈਫ ਦੀ ਲਕਸ਼ਰੀਜ਼ ਆ, ਆਈ ਥਿੰਕ ਦੈਟਸ ਟੇਕਨ ਓਵਰ। ਜਿਹੜੇ ਉਦੋਂ ਦੇ ਸਿੰਘ ਸੀਗੇ, ਜਿਹੜੇ ਉਹਨਾਂ ਦੀ ਤੁਸੀਂ ਗੱਲ ਕਰਦੇ ਆ, ਦੇ ਆਰ ਸੁਪਰ ਹੀਰੋਜ਼, ਐਂਡ ਦੇ ਐਕਚੁਅਲੀ ਲਿਵਡ ਐਂਡ ਬਰੀਥਡ। ਐਂਡ ਉਹਨਾਂ ਦੇ ਤੁਸੀਂ ਗੱਲ ਸੁਣੋ, ਜਦੋਂ ਆਪਾਂ ਭਾਈ ਮਣੀ ਸਿੰਘ ਦੀਆਂ ਗੱਲਾਂ ਸੁਣਦੇ ਆ, ਉਹਨਾਂ ਦੀ ਕਹਿੰਦੇ ਵੀ ਬੰਦ ਕੱਟਿਆ ਤੇ ਬਾਣੀ ਚੱਲਦੀ ਸੀ ਆ। ਛੋਟੇ ਸਾਹਿਬਜ਼ਾਦਿਆਂ ਦੀ ਵੀ ਆਪਾਂ ਹੁਣੀ ਇਤਿਹਾਸ ਸੁਣਦੇ ਹਟੇ ਆ, ਵੱਡੇ ਸਾਹਿਬਜ਼ਾਦਿਆਂ ਦੇ ਵੀ, ਗੁਰੂ ਸਾਹਿਬ, you know, ਮਾਤਾ ਗੁਜਰ ਕੌਰ ਜੀ, Guru Tegh Bahadur ji, you can go on and on and on. Actually, they had to choose fight or flight, and they chose to fight. There would have been people like Hunto si jidda kya bhi, you know, some people were non-combatant, and so they wouldn't have. But I think we've become too soft. Funnily enough, I was thinking about this a week or two ago. This is why we're not getting anywhere. We're too soft. ਆਪਾਂ ਨਾ merge ਹੋ ਗਏ in general public. We look like this, but actually we're just members of the public. ਜਦੋਂ ਅਸੀਂ ਕੰਮ ਤੇ ਹੁੰਦੇ ਆ, you know, I was thinking about this. I told you my background's IT. I was sitting there. I was thinking I'm just one of everyone else. ਉਹ ਦੇਖਣ ਨੂੰ ਮੈਂ ਡਿਫਰੈਂਟ ਲੱਗਦਾ, but I'm actually, you know, we're not doing the ਪ੍ਰਚਾਰ, we're not standing up for things. In fact, ਅੱਜ ਕੱਲ੍ਹ ਤੁਸੀਂ ਦੇਖਿਆ ਹੋਊਗਾ, ਜਦੋਂ ਕੁਛ ਹੁੰਦਾ, ਆ ਜਿਹੜੀ ਬਿਮਾਰੀ ਆ ਗਈ ਹੈ ਨਾ ਫੋਨਾਂ ਦੀ, ਉਹ ਕਿਸੇ ਕੋਈ ਪ੍ਰੋਬਲਮ 'ਚ ਹੁੰਦਾ, ਉਹ ਫਿਲਮ ਬਣਾਉਣ ਲੱਗੇ ਹੁੰਦੇ, ਫੋਟੋਆਂ ਖਿੱਚਣ ਲੱਗੇ ਹੁੰਦੇ। We can be like that as well. ਜੀਤਾ ਸਿੰਘ,
ਅਸੀਂ ਹੁਣ ਟੂਰਿਸਟ ਅਟਰੈਕਸ਼ਨ ਤਾਂ ਨਹੀਂ ਬਣ ਗਏ? ਫ੍ਰੀ ਲੰਗਰ ਤਾਂ ਟੂਰਿਸਟ ਅਟਰੈਕਸ਼ਨ। ਦੇਖੋ ਵੈਸੇ ਤੇ ਤੁਸੀਂ ਹੁਣ ਗੱਲ ਸਾਰੀ ਕਰੀ ਜਾਂਦੇ ਆ, ਇੱਕ ਗੱਲ ਤੇ ਮੰਨਣੀ ਪਊਗੀ ਡਾਕਟਰ ਸਾਹਿਬ, ਨਹੀਂ ਜੰਮੇ ਬੀਜਨਾਸ ਨਹੀਂ, ਸੁਧੀਰ ਸੂਰੀ ਲਈ ਸੰਦੀਪ ਸਿੰਘ ਖੜਾ ਹੋ ਜਾਂਦਾ ਪੰਜਾਬ 'ਚ, ਆਪਾਂ ਦੇਖਿਆ ਨਾ, ਪਰਵਾਹ ਨਹੀਂ ਕੀਤੀ। ਇਹ ਬੱਗੇ ਸ਼ੇਰੇ ਹੋਣੀ ਹੈਗੇ ਆ ਜੀ ਵੀ ਹੈਗੇ। ਆਪਾਂ ਹੁਣ ਦੀ ਵੀ ਗੱਲ ਕਰੀਏ, ਜੇ ਸ਼ੇਰੇ ਦੀ ਗੱਲ ਕਰਦੇ ਆ, ਉਹਦੀ ਬੜੀ ਵਧੀਆ ਜ਼ਿੰਦਗੀ ਸੀ। ਪਰ ਮੈਨੂੰ ਅੰਮ੍ਰਿਤਪਾਲ ਦੀ ਗੱਲ ਕਰ ਸਕਦੇ ਹਾਂ। ਅੰਮ੍ਰਿਤਪਾਲ ਦੁਬਈ ਤੋਂ ਜਾਂਦਾ, ਖੰਡੇ ਦੀ ਗੱਲ ਕਰ ਸਕਦੇ, ਨੌਜਵਾਨ ਗੁਰ ਔਜਲਾ ਇੱਥੋਂ ਜਾਂਦਾ, ਉਹ ਜੇਲ੍ਹਾਂ 'ਚ ਬੈਠੇ ਨੇ। ਪਰ ਮੈਨੂੰ ਇੱਕ ਖੰਡਾ ਫਿਲਮਾਂ ਦੇ ਵਿੱਚ ਜਾ ਸਕਦਾ ਸੀ, ਏਡਾ ਵੱਡਾ ਲੰਮਾ, ਆਪਣੀ ਬੜੀ ਚੰਗੀ ਜੀਵਨ ਬਣਾ ਖੰਡੇ ਦੀ ਗੱਲ ਕਰ ਲਓ, ਮਤਲਬ ਅਵਤਾਰ ਸਿੰਘ ਖੰਡੇ ਨੂੰ ਇਹ ਪਤਾ ਸੀਗਾ ਸਾਰੀ ਕਹਾਣੀ ਦਾ ਵੀ ਮੇਰੇ ਲਈ ਏਡਾ ਵੱਡਾ ਜਾਲ ਬੁਣਿਆ ਜਾ ਰਿਹਾ। ਦੀਪ ਸਿੱਧੂ ਨੂੰ ਵੀ ਪਤਾ ਸੀ, ਉਹ ਨਿਆਣਾ ਨੇ, ਪੜ੍ਹਿਆ ਲਿਖਿਆ, ਉਹਨੇ ਵਕਾਲਤ ਕੀਤੀ ਹੋਈ ਸੀ। ਉਹ ਤੁਹਾਨੂੰ ਕੀ ਲੱਗਦਾ ਉਹ ਸਟ੍ਰੈਟਜੀ ਸਮਝਦਾ ਨਹੀਂ ਸੀ ਜਿਹੜਾ ਕਿ ਡੀਪ ਸਟੇਟ ਦੀ ਗੱਲ ਕਰਦਾ ਸੀ? ਜੇ ਦੀਪ ਸਿੱਧੂ ਦੀ ਕਿਤਾਬ ਇੱਕ ਆਈ ਆ, ਮੈਂ ਅੱਜ ਲੈ ਕੇ ਆਇਆ ਵੀ ਦੀਪ ਸਿੱਧੂ ਤੇ ਕਿਤਾਬ ਲਿਖੀ ਗਈ ਹੈ, ਤਾਂ ਮੈਂ ਭੈਣ ਨੂੰ ਕਹਿੰਦੀ ਵੀ ਲਾਸਟ ਆ, ਮੈਂ ਕਿਹਾ ਮੈਨੂੰ ਦੇਈ, ਸ਼ਾਇਦ ਕੋਈ ਕੰਮ ਦਾ ਨੁਕਤਾ ਨਹੀਂ ਵੀ ਬਣ ਸਕੀ। ਇਹ ਏਦਾਂ ਨਹੀਂ ਕਹਿ ਸਕਦੇ, ਪਰ ਭੇਖ ਜ਼ਿਆਦਾ ਇਹ ਮੰਨਣਾ ਪਊਗਾ। ਜਦੋਂ 84 ਦੇ ਸਿੰਘਾਂ ਦੀ, ਜੇ ਹੁਣ ਬਾਬਾ ਜਥੇਦਾਰ ਕੌਂਕੇ ਸਾਹਿਬ ਦੀ ਹਿਸਟਰੀ ਪੜ੍ਹਦੇ ਆ, ਇਹ ਅੱਜ ਕੋਈ ਬੰਦਾ ਨਾ ਜਿੱਦ ਕਰਦਾ ਸੀ ਵੀ ਉਹ ਜਥੇਦਾਰ ਦੀ ਗੱਲ ਕਿ ਮੈਂ ਲੈ ਕੇ ਨਹੀਂ ਜਾਣੀ, ਪਰ ਸੰਤ ਸੁਭਾਅ ਤੇ ਕਿਰਪਾ ਮਾਰੇ ਦੀ ਉਹਨਾਂ ਦੇ ਕਿੱਡੀ ਸੀ ਕਿ ਜਦੋਂ ਜਾਣ ਲੱਗੇ, ਜਦੋਂ ਲਾਸਟ ਵਾਰੀ ਉਹਨਾਂ ਨੂੰ 25 ਦਸੰਬਰ ਨੂੰ ਜਦੋਂ ਕਹਿੰਦੇ ਉੱਥੋਂ ਵੀ ਪਿੰਡ ਦੇ ਗੁਰਦੁਆਰੇ ਤੋਂ ਅਸੀਂ ਘਰੇ ਜਾਣਾ, ਘਰੋਂ ਅਸੀਂ ਜਾਣਾ, ਤਾਂ ਉਸ ਵੇਲੇ ਨਹੀਂ ਫਤਿਹ ਬੁਲਾਤੀ ਸੀ ਉਹਨਾਂ ਨੂੰ, ਇਹ ਆਉਣ ਵਾਲੇ ਸਮੇਂ ਦਾ ਪਤਾ ਸੀ। ਏਡੇ ਏਡੇ ਜੀਵਨ ਵਾਲੇ ਸਿੰਘ ਸਾਡੇ ਹੋਏ ਨੇ, ਪਰ ਸਾਡੇ 'ਚ ਚੇਂਜਸ ਬਿਲਕੁਲ, ਮੈਂ ਕੁਲਦੀਪ ਨਾਲ ਐਗਰੀ ਆ, ਸਾਨੂੰ ਬਹੁਤ ਕੁਝ ਦਿਖਾ ਦਿੱਤਾ ਗਿਆ। ਇਹ ਜਿਵੇਂ ਕਿ ਤੁਸੀਂ ਇਹਨੂੰ ਜੋੜ ਸਕਦੇ ਆ, ਤੁਸੀਂ ਮੈਨੂੰ ਦੱਸੋ, ਮਹਾਰਾਜਾ ਰਣਜੀਤ ਸਿੰਘ ਦਾ ਫਰਜ਼ੰਦ ਹੋਵੇ, ਮਹਾਰਾਜਾ ਦਲੀਪ ਸਿੰਘ, ਤੇ ਜਦੋਂ ਆਪਾਂ ਉਹਨਾਂ ਦੀ ਥੋੜੀ ਡੰਗਾਈ 'ਚ ਜਾਂਦੇ ਆ, ਤੇ ਉਹ ਜਦੋਂ ਉਹਨਾਂ ਨੂੰ ਚੇਂਜ ਕੀਤਾ ਗਿਆ 8-9 ਸਾਲ ਦੀ ਉਮਰ ਦੇ ਵਿੱਚ, ਉਹ ਪੰਜਾਬ ਦੇ ਵਿੱਚ ਹੀ ਕਹਿੰਦਾ ਸੀ ਕਿ ਮੇਰੇ ਕੇਸ ਕਤਲ ਕਰੋ, ਕਿਉਂਕਿ ਉਹਨੂੰ ਉਹਦੇ ਆਲੇ ਦੁਆਲੇ ਸਿਸਟਮ ਇੱਦਾਂ ਦਾ ਸੈਟਅਪ ਕਰ ਦਿੱਤਾ ਗਿਆ, ਉਹਦੇ ਦੋਸਤ ਇੱਦਾਂ ਦੇ ਬਣਾ ਦੇ ਕੇ ਗਏ, ਉਹਦੇ ਟੀਚਰ ਇੱਦਾਂ ਦੇ ਸੀ, ਤੇ ਉਹ ਜਦੋਂ ਗਵਰਨਰ ਕੋਲ ਉਸ ਸਮੇਂ ਦੇ ਕੋਲ ਜਾ ਕੇ ਜਿਹੜੇ ਟੀਚਰ ਦੀ ਡਿਊਟੀ ਲੱਗੀ ਸੀ, ਤੂੰ ਇਹਨੂੰ ਹੁਣ ਕਨਵਰਟ ਕਰਨਾ, ਮਹਾਰਾਜਾ ਦਲੀਪ ਸਿੰਘ ਨੂੰ, ਉਹ ਜਦੋਂ ਜਾ ਕੇ ਉਹਨੂੰ ਕਿਹਾ ਵੀ ਹੁਣ ਮੇਰਾ ਕੰਮ ਤਾਂ ਗਿਆ ਹੋ ਕਿ ਮਹਾਰਾਜਾ ਦਲੀਪ ਸਿੰਘ ਕਹਿੰਦਾ ਕਿ ਮੇਰੇ ਕੇਸ ਕਤਲ ਕਰੋ, ਉਸ ਵੇਲੇ ਦੇ ਗਵਰਨਰ ਜਿਹੜਾ ਪੰਜਾਬ ਦਾ ਗੋਰਾ ਸੀ, ਉਹਨੇ ਕਿਹਾ ਇਹ ਕੰਮ ਨਾ ਕਰੀ, ਇਹ ਰੈਵੋਲੂਸ਼ਨਰੀ ਲੋਕ ਨੇ, ਇਹਨਾਂ ਨੇ ਹੁਣ ਇਸ ਗੱਲ ਤੋਂ ਮੁੜ ਕੇ ਜੱਗ ਪਾਣਾ। ਸੋ ਮੈਨੂੰ ਇਹ ਲੱਗਦਾ ਕਈ ਵਾਰੀ, ਜਿਵੇਂ ਹੁਣ ਤੁਸੀਂ ਅੰਮ੍ਰਿਤਪਾਲ ਵਾਲੀ ਇੱਕ ਤਾਜ਼ੀ ਮਿਸਾਲ, ਉਹ ਤੋਂ ਪਹਿਲਾਂ ਕਿਸਾਨੀ ਸੰਘਰਸ਼ ਹੈ, ਪਰ ਕਿਤੇ ਨਾ ਕਿਤੇ ਅਸੀਂ ਡੀਮੋਰਲਾਈਜ਼ ਬਹੁਤ ਜਲਦੀ ਹੋ ਜਾਂਦੇ। ਹੁਣ ਅੰਮ੍ਰਿਤਪਾਲ ਵਾਲੀ ਗੱਲ ਨੂੰ ਸਰਕਾਰ ਨੇ ਇੱਦਾਂ ਦਾ ਸਿਸਟਮ ਸੈਟਅਪ ਕੀਤਾ ਕਿ ਉਹਨਾਂ ਨੇ ਸਾਡੇ ਨੌਜਵਾਨ ਯੂਥ ਡਰਾ ਦਿੱਤੇ। ਅੱਜ ਇੱਕ 2-3 ਗੱਲਾਂ ਨੇ, ਇੱਕ ਅੱਜ ਤੇ 14 ਤਰੀਕ ਆ, ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ, ਸੁਖਬੀਰ ਹੋਣਾ ਨੇ ਅੱਜ ਪੰਜਾਬ ਦੀ ਮਾਰਚ, ਪੰਜਾਬ ਬਚਾਓ ਮਾਰਚ ਸ਼ੁਰੂ ਕਰਨਾ ਹੈ, ਇੱਕ ਲੱਖੇ ਸਿਧਾਣੇ ਹੋਣੇ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸ਼ਾਇਦ ਮੇਰੇ ਨਾਲ ਬੰਦੇ ਅਪਸੈਟ ਹੋਣਗੇ, ਭਾਨਾ ਸਿੱਧੂ ਬੈਠਾ ਮਾਈਕ ਤੇ ਬੋਲਣ ਡਿਆ, ਸਾਡੇ ਨਾਲ ਖਾਲਸਾ ਮਾਰਚ ਹੁੰਦੇ ਸੀ, ਜੇ ਪੰਜਾਬ ਦੀ ਹਿਸਟਰੀ ਦੀ ਗੱਲ ਕਰੀਏ ਨਾ, ਅਕਾਲੀ ਮਰੇ ਕਿੱਥੋਂ ਨੇ, ਖਾਲਸਾ ਮਾਰਚ ਨੂੰ ਛੱਡ ਕੇ ਉਹ ਪੰਜਾਬ ਬਚਾਓ ਤੇ ਆ ਗਏ, ਕਿਉਂਕਿ ਉਹਨਾਂ ਨੇ ਖਾਲਸਾ ਹੀ ਰਵਾਇਤ ਛੱਡ ਦਿੱਤੀ। ਜੇ ਗਰਜਾ ਸਿੰਘ ਬੋਤਾ ਸਿੰਘ ਪੈਦਾ ਹੋ ਸਕਦੇ ਹੁਣ ਵੀ ਹੈਗੇ ਨੇ, ਉਹਨਾਂ ਦੇ ਬਾਹਰ ਹੁਣ ਵੀ ਹੈਗੇ ਨੇ, ਤੇ ਕੀ ਹੁਣ ਸਾਨੂੰ ਭਾਨੇ ਸਿੱਧੂ ਤੋਂ ਤੇ ਲੱਖੇ ਦਾਣੇ ਤੋਂ ਸਿੱਖਿਆ ਲੈਣੀ ਪਊਗੀ? ਜੀਤਾ ਸਿੰਘ ਜੀ, ਸੋ ਮੈਨੂੰ ਇਹ ਲੱਗਦਾ ਵੀ ਅਸੀਂ ਕਿਤੇ ਨਾ ਕਿਤੇ ਸਾਡੇ ਜਿਹੜੇ ਰੋਲ ਮਾਡਲ ਸੀ ਨਾ ਗੁਰਨਾਮ ਸਿੰਘ ਜੀ, ਉਹ ਅਸੀਂ ਚੇਂਜ ਕਰ ਰਹੇ। ਤੁਹਾਡੀ ਗੱਲ ਚ ਜੋੜਨੀ ਗੱਲ, ਥੈਂਕ ਯੂ। ਤੁਸੀਂ ਗੱਲ ਆਪਾਂ ਕੀਤੇ, ਜਿਹੜਾ ਕਿਸਾਨੀ ਮੋਰਚਾ ਸੀ ਬਹੁਤ ਸਫਲ ਸੀ, ਖਾਲਸਾ ਨਿਸ਼ਾਨ ਸਾਹਿਬ ਦੇ ਥੱਲੇ ਮੋਰਚਾ ਲੜਿਆ ਗਿਆ ਜੀ, ਉਹ ਇੱਕ ਐਗਜ਼ਾਮਪਲ ਆ ਵੀ ਆਪਾਂ ਅੱਜ ਵੀ ਨੌਜਵਾਨ ਮੋਬਿਲਾਈਜ਼ ਕਰ ਸਕਦੇ, ਅੱਜ ਵੀ ਅਸੀਂ ਸਰਕਾਰ ਨੂੰ ਥੱਲਾ ਲਾ ਸਕਦੇ ਹਾਂ। ਉਹ ਸਪਿਰਿਟ ਤਾਂ ਪੰਜਾਬ ਦਾ ਹੀ ਸਪਿਰਿਟ ਹੈਗੀ, ਉਹ ਸਾਡੇ ਹੱਥੋਂ ਕਿਉਂ ਬਾਹਰ ਜਾ ਰਿਹਾ, ਜਾਂ ਅਸੀਂ ਨਹੀਂ ਉਸ ਸਪਿਰਿਟ ਨੂੰ ਕੈਪਚਰ ਕਰ ਸਕਦੇ ਹਾਂ? I think the problem is ਉੱਥੇ ਵੀ ਦੀਪ ਸਿੱਧੂ ਸੀਗੇ। The Kisani Morcha in itself, the interesting part about it is when people like Deep Sidhu or Lakha Sidana or all these kind of leaders that we had, Naujawan leaders, when they got to the Kisani Morcha, that's where they realized that it's more about, it's less about the Kisani and it's more about the Hond. Right? Problem ki hai, we go after the little thing now. ਹਨਾ, ਅਸੀਂ ਨਿੱਕੀ ਜਿੱਤ ਦੇ ਵਿੱਚ ਖੁਸ਼ ਹੋ ਜਾਂਦੇ ਹਾਂ। ਦੇਖੋ, ਜਦੋਂ ਉਹ ਕਿਸਾਨੀ ਮੋਰਚਾ, ਜਦੋਂ ਦੂਜੇ ਕਿਸਾਨ ਪਾਰਟੀਆਂ ਸਟੇਜਾਂ ਤਾਂ ਉਹਨਾਂ ਦੀਆਂ ਸੀਗੀਆਂ, ਭਾਵੇਂ ਉਹ ਹਰਿਆਣੇ ਦੇ ਜਾਟ ਸੀਗੇ ਜਾਂ ਯੂਪੀ ਦੇ ਸੀ,
ਫਤਿਹ ਬੁਲਾਈ ਜਾ ਰਹੇ ਸੀ ਤੇ ਜਕਾਰੇ ਲਾਏ ਜਾ ਰਹੇ ਸੀਗੇ Because ਜਦੋਂ there's a- ਆਮ ਆਦਮੀ ਪਾਰਟੀ ਜਿੱਤੀ ਆ ਭਗਵੰਤ ਮਾਨ ਤਾਂ ਬੋਲੇ ਸੋਹਣਿਆ ਸਤਿ ਸ੍ਰੀ ਅਕਾਲ ਕੇਸੀ ਨਿਸ਼ਾਨ ਚਾਹ ਚਲਾਏ ਸੋ ਇਹਨਾਂ ਨੂੰ ਪਤਾ ਉਹ ਸਪਿਰਿਟ ਹੈਗਾ ਪਰ ਉਹ ਫਾਇਦੇ ਆਪਣੇ ਲਈ ਹਟਾਉਂਦੇ ਕੌਮ ਲਈ ਨਹੀਂ ਹਟਾਉਂਦਾ ਫਾਇਦਾ। ਮੈਂ ਤੁਹਾਨੂੰ ਦੱਸਦਾ ਕਿਸਾਨੀ ਮੋਰਚੇ ਦੀ ਵੀ ਜੇ ਆਪਾਂ ਗੱਲ ਕਰ ਲਈਏ, ਦੀਪ ਸਿੱਧੂ ਦਾ ਉਹਦੇ 'ਚ ਏਡਾ ਵੱਡਾ ਰੋਲ ਸੀਗਾ that ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ for people's own ulterior motives, ਜਿਹੜੀਆਂ ਨਾ ਕਿਸਾਨੀ ਉਦੋਂ ਪਾਰਟੀਆਂ ਸੀਗੀਆਂ who like ਕਾਮਰੇਡੀ ਸੋਚ ਆ ਜਿਹੜੀ ਖਾਲਸੇ ਦੀ ਸੋਚ ਨਾਲ ਨਹੀਂ ਰਲਦੇ ਮਿਲਦੇ, ਉਹ ਕਹਿੰਦੇ ਨਿਸ਼ਾਨ ਸਾਹਿਬ ਪਿੱਛੇ ਲੈ ਜਾਓ, ਲੰਗਰ ਲੈ ਜਾਓ, ਈਵਨ ਕਹਿਣਾ ਬੈਡ ਲੱਗਦਾ ਮਹਾਰਾਜ ਨੂੰ ਵੀ ਕਹਿੰਦੇ ਲੈ ਜਾਓ, ਹੈ ਨਾ। ਸੋ ਦੀਪ ਐਕਚੁਅਲੀ ਮੋਟੀਵੇਟਿਡ ਜਿਹੜਾ ਮੋਰਚਾ ਸੀਗਾ ਉਹ ਲੈ ਕੇ ਗਿਆ ਦਿੱਲੀ ਤੱਕ, ਇਹਨਾਂ ਨੇ ਨਹੀਂ ਸੀ ਜਾਣਾ। ਉਹ ਰਾਹ 'ਚ ਗੱਲ ਕਰਕੇ ਇੰਟੈਲੈਕਚੁਅਲੀ ਦਿਸ ਵਾਜ਼ ਦ ਥਿੰਗ ਵੀਵ ਲੋਸਟ ਮੈਸਿਵ ਗੈਪ ਫॉर ਅਸ। ਉਹ ਆਪਣੇ ਨਾਲ ਵੀ ਗੱਲ ਕਰ ਸਕਦਾ ਸੀ, ਵੀ ਇੰਟੈਲੈਕਚੁਅਲੀ ਵੀ ਕਰ ਸਕਦਾ ਸੀਗਾ। he spoke to the the officers whoever they managed to get to ਦਿੱਲੀ। ਉਹਨਾਂ ਨੇ ਸਟੇਜ ਸੈਟਅਪ ਕਰਕੇ ਉਹਨਾਂ ਨੂੰ ਫਿਰ ਵੀ ਸਤਿਕਾਰ ਲਈ ਉਹਨਾਂ ਨੂੰ ਸਿਆਣਿਆਂ ਨੂੰ ਕਿਹਾ, the so called leaders at the time, ਆ ਜਾਓ। ਉਹ ਆ ਗਏ, ਉਹਨਾਂ ਨੇ ਫਿਰ ਕਬਜ਼ਾ ਕਰਕੇ ਦੀਪ ਨੂੰ, ਲੱਖੇ ਨੂੰ, ਸਾਰਿਆਂ ਨੂੰ ਪਰੇ ਮਾਰਿਆ। ਜਿਹੜੀ ਲੱਖੇ ਦੀ ਸਟੈਂਸ ਆ ਮੈਨੂੰ ਲੱਗਦਾ ਥੋੜੀ ਜੀ ਹੀ ਇਜ਼ ਵੈਰੀ ਕੇਅਰਫੁਲ, ਹੀ ਇਜ਼ ਐਕਸਪੀਰੀਅੰਸਡ ਆਈ ਥਿੰਕ। ਦੀਪ ਜੰਪਡ ਇਨ ਐਂਡ ਉਹਨੇ ਸੱਚ ਦੀ ਗੱਲ ਕੀਤੀ। ਵੇਅਰ ਇਜ਼ ਹੀ ਨਾਓ? ਦਿਸ ਇਜ਼ ਦ ਪ੍ਰੋਬਲਮ। ਜਿਹੜੀਆਂ ਨਾ ਇਹ ਇਕੱਲੀ ਆਹ ਬਾਹਰਲੀਆਂ ਕੰਟਰੀਆਂ ਦੀ ਗੱਲ ਨਹੀਂ ਜਾਂ ਇੰਡੀਆ ਦੀ ਇਕੱਲੀ ਦੀ ਗੱਲ ਨਹੀਂ, there's a fear that ਜੇ ਸਾਥੋਂ ਨਾ ਕੱਦ ਵੱਡਾ ਹੋ ਗਿਆ ਫਿਰ ਕੀ ਕਰਾਂਗੇ। ਸੋ what they try to do is they try to set like a glass ceiling। ਦੀਪ ਨੂੰ ਕੋਸ਼ਿਸ਼ ਕੀਤੀ ਕੰਪਰੈਸ ਕਰ ਦਿੱਤਾ ਜਾਵੇ, ਲੱਖੇ ਨੂੰ ਵੀ ਕੋਸ਼ਿਸ਼ ਕੀਤੀ ਗਈ, ਇਹਨਾਂ ਦਾ ਆਪਸ ਵਿੱਚ ਵੀ ਹੋ ਗਿਆ ਸੀਗਾ ਇਫ ਯੂ ਰਿਮੈਂਬਰ। ਸੋ they capitalized on that, then they said actually ਦੀਪ ਨਹੀਂ ਬੋਲ ਸਕਦਾ, ਲੱਖੇ ਤੂੰ ਬੋਲ ਲਾ ਕੇ। So Deep can't speak on the stage, but Lakha can. Lakha ਤਾਂ ਸਾਡਾ ਚੰਗਾ ਪੌਤਾ, ਬੱਬੂ ਮਾਨ ਨੂੰ ਲੈ ਆਉਂਦੇ ਸੀ। So they use the same tactics. Personalities ਵਰਤੀਆਂ। ਇੱਕ ਵਾਰ ਹੋਰ ਜਿਤਾ ਸਿੰਘ ਜੀ, ਮੈਂ ਐਨਾਲਿਸਿਸ ਹੋਰ ਵੀ ਪੜ੍ਹੀ, ਕਾਫੀ ਇਹ ਤੇ ਬੁੱਕਾਂ ਵੀ ਲਿਖੀਆਂ ਕਿਸਾਨੀ ਮੋਰਚੇ ਤੇ ਜੀ, ਤੇ ਇੱਕ ਮੈਂ ਬੜੀ ਇੰਟਰਸਟਿੰਗ ਸੀ ਐਨਾਲਿਸਿਸ, ਕਹਿੰਦੇ ਵੀ ਉੱਥੇ ਸਰਕਾਰ ਤਦੇ ਹਿੱਲ ਗਈ ਸੀਗੀ ਵੀ ਜਿਹੜੇ ਕਿਸਾਨ ਬੈਠੇ ਸੀ ਉੱਥੇ ਮੋਰਚੇ ਤੇ, ਉਹਨਾਂ ਦੇ ਪੁੱਤ ਜਵਾਨ ਬੈਠੇ ਸੀ ਬਾਰਡਰਾਂ ਤੇ ਜੀ, ਤਾਂ ਉਹਨਾਂ ਨੂੰ ਸੁਨੇਹਾ ਮਿਲ ਗਿਆ ਸੀ ਜੀ ਜੇ ਤੁਸੀਂ ਨਾ ਕੁਛ ਕੀਤਾ ਅਸੀਂ ਬਾਰਡਰ ਛੱਡ ਕੇ ਤਾਂ ਇੱਥੇ ਦਿੱਲੀ ਤੇ ਕਬਜ਼ਾ ਕਰ ਲੈਣਾ। 3 ਪੀੜ੍ਹੀਆਂ ਬੈਠੀਆਂ ਸੀ ਡਾਕਟਰ ਸਾਹਿਬ, 3 ਪੀੜ੍ਹੀਆਂ ਬੈਠੀਆਂ, ਇੱਕ ਬਾਰਡਰ ਤੇ ਬੈਠੀ ਸੀ, ਜੇ ਦਾਦਾ ਉੱਥੇ ਬੈਠਾ ਤੇ ਪੋਤਾ ਬਾਹਰ ਬੈਠਾ ਉਹ ਸਪੋਰਟ ਕਰਦਾ। ਮੋਰਚਾ ਨਾ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ, ਜਿਹੜੀ ਡੀਪ ਸਟੇਟ ਹੈ ਨਾ, ਜਿਹਦੇ ਕੋਲ ਰਾਜ ਹੈ, ਜੇ ਕੋਈ ਸਿਸਟਮ ਹੈ, ਜੇ ਨਾ ਐਕਚੁਅਲੀ ਮੈਂ ਪੜ੍ਹਦਾ ਸੀਗਾ ਵੀ ਜੇ ਆਪਾਂ ਹੁਣ ਗੱਲ ਕਰੀਏ ਜਿਹੜੀ ਧਿਰ ਹੁਣ ਰਾਜ ਕਰ ਰਹੀ ਜਾਂ ਜਿਹਨੇ 50-60 ਸਾਲ ਅੱਗੇ ਸਾਡੇ ਤੇ ਰਾਜ ਕੀਤਾ, ਜੇ 4-5 ਹਜ਼ਾਰ ਸਾਲ ਆਪਾਂ ਪਿੱਛੇ ਚਲ ਜਾਈਏ, ਜਾਂ ਤਾਂ ਮੁਗਲਾਂ ਦੀਆਂ ਸਲਤਨਤ ਹੁੰਦੀਆਂ ਸੀ, ਜਾਂ ਸਿੱਖਾਂ ਦੀਆਂ ਮਿਸਲਾਂ ਰਹੀਆਂ, ਜਾਂ ਸਿੱਖਾਂ ਦੇ ਆਪਣੇ ਰਾਜ ਰਹੇ ਆ, ਆਪਣੇ ਪਟਿਆਲੇ ਦੇ ਘਰਾਣੇ ਰਹੇ ਨੇ, ਆਪਣਾ ਨਾਭੇ ਦੀ ਜਿਹੜੀ ਰਹੀ ਆ, ਤੇ ਇਹਨਾਂ ਦੇ ਤਾਂ ਇਹ ਤਾਂ ਬੰਦੇ ਵਰਕਰ ਸੀਗੇ, ਪਰ ਇਹ ਸੀਗੇ ਪੜ੍ਹੇ ਲਿਖੇ। ਜੇ ਇਹਨਾਂ ਨੇ ਉੱਥੋਂ ਹੀ ਈਸਟ ਇੰਡੀਆ ਕੰਪਨੀ ਜਿਹੜੀ ਆ ਉਹ ਐਂਟਰ ਕਰਾਈ ਹੈਦਰਾਬਾਦ ਦੇ ਵਿੱਚ, ਅੱਜ ਉਹ ਬੰਦੇ ਕਾਬਜ ਹੋ ਗਏ ਨੇ, ਉਹਨਾਂ ਨੇ ਸਾਰਾ ਸਿਸਟਮ ਅੰਦਰ ਗਤੀ ਕੰਟਰੋਲ ਕਰ ਲਿਆ। ਜੇ ਇਹੀ ਕਹਾਣੀ ਸਾਨੂੰ ਵੀ ਸਮਝਣੀ ਪੈਣੀ ਆ ਵੀ ਇਹਨਾਂ ਦੀ ਚਾਲ 'ਚ ਅਸੀਂ ਟਰੈਪ ਹੋ ਜਾਂਦੇ। ਟਰੈਪ ਕਿੱਦਾਂ ਹੁੰਦੇ? ਜੇ ਦੀਪ ਸਿੱਧੂ ਨੂੰ ਟਾਰਗੇਟ ਕੀਤਾ ਗਿਆ, ਅਸੀਂ ਉੱਥੇ ਵੰਡੇ ਗਏ। ਡਾਕਟਰ ਸਾਹਿਬ ਇਹ ਮੰਨਣਾ ਪਊਗਾ ਸਾਨੂੰ, ਸਾਡੀ ਲੀਡਰਸ਼ਿਪ ਵੀ ਵੰਡੀ ਗਈ, ਸਾਡੇ ਸਿੱਖ ਚਿਹਰੇ ਵੀ ਵੰਡੇ ਗਏ, ਸਾਡੇ ਮੀਡੀਆ ਵੀ ਵੰਡੇ ਗਏ। ਸੋ ਮੀਡੀਆ ਨੂੰ ਡਰਾ ਲਿਆ, ਧਮਕਾ ਲਿਆ, ਉਸ ਬੰਦੇ ਨੂੰ ਟਾਰਗੇਟ ਕਰਕੇ। ਤੁਸੀਂ ਅੱਜ ਕਿਹੜਾ ਯੂਕੇ ਦਾ ਸਿੱਖ ਮੀਡੀਆ ਸਿੱਖ ਰਾਜ ਦੀ ਗੱਲ ਕਰਦਾ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹ ਰੋਂਦਾ ਸੀਗਾ ਕਈ ਵਾਰੀ, ਉਹਨੇ ਮਨ ਭਰਿਆ ਦੀਪ ਸਿੱਧੂ ਦਾ ਜਦੋਂ ਲੁਕ ਕੇ ਬੈਠਾ ਸੀ। ਅੱਜ ਉਹਦੀ ਇੱਕ ਗੱਲ ਮੈਨੂੰ ਬੜੀ ਯਾਦ ਆਉਂਦੀ ਦੀਪ ਦੀ, ਰਾਤੀ ਵੀ ਕਰਦੇ ਸੀ। ਦੀਪ ਕਹਿੰਦਾ ਵੀ ਇਹ ਸਾਡੇ ਬੰਦਿਆਂ ਦਾ ਹੁਣ ਇਹ ਕੰਮ ਰਹਿ ਗਿਆ ਵੀ ਮਰਿਆਂ ਦੇ ਭੋਗਾਂ ਤੇ ਬਰਸੀਆਂ ਮਨਾਉਣ ਜੋਗੇ ਰਹਿ ਗਏ। ਉਹ ਗੱਲ ਤੁਹਾਨੂੰ ਬਾਰ-ਬਾਰ ਟੁੰਬਦੀ ਹੈ ਕਿ ਵੀ ਉਹ ਤਾਂ ਚਲ ਗਿਆ, ਉਹ ਜਿਹੜੇ ਬੋਲ, ਹਾਲਾਂਕਿ ਉਹ ਪੂਰਾ ਗੁਰਸਿੱਖ ਨਹੀਂ ਸੀਗਾ, ਮੰਨਦੇ ਨਾ ਗੱਲ ਨੂੰ, ਪਰ ਜਿਹੜਾ ਕੰਮ ਉਹ ਕਰ ਗਿਆ ਉਹ ਤੇ ਸਦਾ ਜਿਉਂਦਾ ਰਹਿਣਾ। ਵਾਇਰਲ ਜਾ ਰਿਹਾ ਹਜੇ ਵੀ ਨਾਲ ਨਸਲ ਦੀ ਗੱਲ ਉਹਨੇ ਕੀਤੀ ਪਹਿਲਾਂ, ਇਹ ਤਾਂ ਕਿਸਾਨੀ ਤਾਂ ਸਾਰੇ ਫਸਲਾਂ ਨੂੰ ਲੈ ਕੇ। ਜੀਤਾ ਸਿੰਘ ਜੀ ਇੱਕ ਜਿਹੜੀ ਗੱਲ ਸਭ ਤੋਂ ਵੱਡੀ ਕੀਤੀ ਸੀਗੀ ਨਾ, ਕਿਉਂਕਿ ਉਹ ਆਪਾਂ ਇੱਥੇ ਬਾਹਰੋਂ ਵੀ ਮਟੀਰੀਅਲ ਉਹਨਾਂ ਦਾ ਵਿਚਾਰ ਤਾਂ ਹੁੰਦੇ ਰਹੇ ਸੀਗੇ, ਪਾਤਸ਼ਾਹੀ ਦਾਅਵੇ ਦੀ ਗੱਲ ਕੀਤੀ, ਇਹ ਪਹਿਲਾਂ ਨਹੀਂ ਸੀ ਕੀਤੀ ਗਈ ਸੀ। ਅਸੀਂ ਤਾਂ ਪਾਤਸ਼ਾਹੀ ਦਾਅਵਾ ਤਾਂ ਅਸੀਂ ਜਾ ਕੇ ਉੱਥੇ ਲੋਕਾਂ ਨੂੰ ਰੋਟੀਆਂ ਖਿਲਾਉਂਦੇ ਆ, ਮੰਗਤੇ ਬਣ ਗਏ ਅਸੀਂ। ਗੱਲ ਤਾਂ ਉੱਥੇ ਸਾਰਾ ਸਪਿਰਿਟ ਹੀ ਇਹਨਾਂ ਨੇ ਗਵਾ ਲਿਆ ਨਾ, ਥੋੜਾ ਜਿਹਾ ਸਪਿਰਿਟ। ਜਦੋਂ ਫਿਰ ਲਾਲ ਕਿਲੇ ਤੇ ਫਿਰ ਮੋਰਚਾ ਲੱਗਾ,
ਉਦੋਂ ਸਪਿਰਿਟ ਦਿਸਿਆ ਸਾਡਾ ਥੋੜਾ ਬਹੁਤਾ 2 ਵਜੇ ਤਾਈਂ ਪਰ ਫਿਰ ਵੀ ਕਹਿੰਦੇ ਵੀ ਗਦਾਰਾਂ ਦਾ 2 ਵਜੇ ਤਾਈਂ ਇੰਨਾ ਹਰ ਸਿੱਖ ਨੂੰ ਸ਼ੌਂਕ ਸੀ। ਮੈਨੂੰ ਯਾਦ ਆ ਮੈਂ ਹੋਰ ਮੀਡੀਆ ਤੇ ਸੀ 26 ਜਨਵਰੀ ਸੀ, ਅਸੀਂ ਲੰਡਨ ਕਵਰ ਕਰਨ ਜਾਣਾ ਸੀ, ਮਾਰਨਿੰਗ ਸ਼ੋਅ ਸੀ, ਸਾਡੀਆਂ ਬੀਬੀਆਂ ਕਰਦੀਆਂ ਦੀਆਂ, ਤੁਸੀਂ ਬਲੀਵ ਕਰੋ ਮੈਂ 15 ਮਿੰਟ ਉਹਨਾਂ ਕੋਲੋਂ ਮਾਫੀ ਮੰਗ ਕੇ 15 ਮਿੰਟ ਆਪਣਾ ਖੁਸ਼ੀ ਦਾ ਇਜ਼ਹਾਰ ਕਰਕੇ ਇਜ਼ਹਾਰ ਗਿਆ, ਤੇ ਜਦੋਂ ਲੰਡਨ ਪਹੁੰਚਿਆ ਤੇ ਦੀਪ ਸਿੱਧੂ ਨੂੰ ਉਸ ਵੇਲੇ ਇਹਨਾਂ ਨੇ ਉਹਨੂੰ ਇੱਕ ਵਿਲਨ ਬਣਾਤਾ। ਮਤਲਬ ਮੀਡੀਆ ਦੀ ਤਾਕਤ, ਰਾਜ ਦੀ ਸੱਤਾ ਦੀ, ਤੇ ਜੇ ਸਾਡੇ ਬੰਦੇ ਉਹਨਾਂ ਦਾ ਹੱਥ ਟੁੱਕਾ ਬਣ ਕੇ ਸਿਸਟਮ ਦਾ ਕੰਮ ਕਰ ਰਹੇ ਨੇ। ਕੁਲਦੀਪ ਮੈਂ ਤੁਹਾਡਾ ਇੱਕ ਮਿੰਟ ਮੈਂ ਹਨਾ ਸਵਰਨ ਘੋਟਨੇ ਦੀ ਗੱਲ ਕੀਤੀ ਸੀ ਕਿ ਮੈਂ ਟੈਕ ਟੀਮ ਨੂੰ ਬੇਨਤੀ ਕਰਦਾ ਵੀ ਤੁਸੀਂ ਮੈਂ ਲਿੰਕ ਭੇਜੀ ਸੀ ਤਾਂ ਤੁਸੀਂ ਸਕਰੀਨ ਤੇ ਲਾ ਦਿਓ, ਤੁਸੀਂ ਆਪ ਵੀ ਦੇਖ ਸਕਦੇ ਆ, ਕਿਉਂਕਿ ਜੀਤਾ ਸਿੰਘ ਇੱਕ ਵਾਰੀ ਮੈਂ ਤੁਹਾਨੂੰ ਪ੍ਰੋਗਰਾਮ ਸੁਣਿਆ ਸੀ, ਤੁਸੀਂ ਕਿਹਾ ਸੀ ਇਨਸਾਫ ਦੀ ਗੱਲ ਕਰਦੀ ਸੀ, ਆਪ ਹੀ ਨਹੀਂ ਡਾਕੂਮੈਂਟ ਕਰ ਸਕੇ ਵੀ ਸਾਡੇ ਨਾਲ ਕੀ ਕੁਛ ਕੀਤਾ, ਕੋਈ UN ਦੇ ਵਿੱਚ ਫਿਗਰ ਦਿੱਤੇ। ਆਹ ਜਿਹੜੀ ਵੈਬਸਾਈਟ ਆ ਸਾਰੇ ਦੇਖ ਲਓ, ਇਨਸਾਫ ਕ੍ਰਾਈਮਸ ਅਗੇਂਸਟ ਹਿਊਮੈਨਿਟੀ ਇਨ ਪੰਜਾਬ ਇੰਡੀਆ, ਜਿਸ ਇਨਸਾਫ। ਅੱਛਾ ਠੀਕ ਹੈ, ਉਹਦੇ ਸਕਰੀਨ ਤੇ ਵੀ ਹੈਗਾ। ਇਹੀ ਲੜ ਰਹੇ ਆ ਜਿੱਥੇ ਤੱਕ ਮੈਨੂੰ ਮੈਂ ਤੁਹਾਨੂੰ ਦੱਸਦਾ, ਤੁਸੀਂ ਆਪ ਦੇਖ ਲਓ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਰਾਈਟ ਹੈਂਡ ਸਾਈਡ ਤੇ ਇਹਨਾਂ ਨੇ ਕੱਲੇ ਪਿੰਡ ਜਾ ਕੇ ਡਾਕੂਮੈਂਟੇਸ਼ਨ ਕੀਤੀ ਆ, ਵਿਕਟਿਮ ਦੇ ਡੈਮੋਗ੍ਰਾਫਿਕਸ, ਅਬਡਕਸ਼ਨ, ਡਿਟੈਂਸ਼ਨ ਐਂਡ ਟਾਰਚਰ, ਬੋਡੀ ਡਿਸਪੋਜ਼ਲ, ਉਹਨੀ ਪੂਰੀ ਡੀਟੇਲ ਕਿ ਉਹਨਾਂ ਦੀ ਖੜਕੂਆਂ ਦੇ ਵਿੱਚ ਇਨਵੋਲਵਮੈਂਟ ਸੀ ਕਿ ਨਹੀਂ, ਰਾਈਟ ਹੈਂਡ ਸਾਈਡ ਤੇ ਕਿਦੋਂ ਹੋਇਆ। ਤਾਂ ਇੱਧਰ ਤੁਸੀਂ ਦੇਖ ਲਓ, ਇਹ ਘੋਟਨੇ ਦੀ ਲਿਸਟ ਆ ਜੀਤਾ ਸਿੰਘ ਜੀ, ਇਹ ਤਾਂ ਜਿਹੜੀ one police officer, that's just one police officer, and I heard somewhere 65 cases, ਅੰਮ੍ਰਿਤਸਰ, ਬਠਿੰਡਾ, ਔਰ ਘੋਟਨਾ ਤਾਂ ਸੀਗਾ ਇਹਦਾ ਕਿਹੜੀ ਜਗ੍ਹਾ ਸੀ ਇਹਦਾ ਜਿਹੜਾ ਜੋ ਪਲੇਸਮੈਂਟ ਸੀ ਇਹਦਾ, ਮੈਂ ਇਹ ਜੀ ਉਸ ਵੇਲੇ ਆਪਣੇ ਜਦੋਂ ਉਦੋਂ ਇਹ ਜਗਰਾਉਂ ਸੀ, ਜਦੋਂ ਕੌਂਕੇ ਸਾਹਿਬ ਨੂੰ ਲੈ ਕੇ ਇਹ ਰਿਹਾ ਤਾਂ ਉਦਾਂ ਤਨ ਰਿਹਾ ਜੀ, ਇਹ ਵੱਖ-ਵੱਖ ਜਗ੍ਹਾ ਤੇ ਇਹਨੇ ਕਤਲ ਅੰਮ੍ਰਿਤਸਰ ਕੌਂਕੇ ਸਾਹਿਬ ਨੂੰ ਲੈ ਕੇ ਗਿਆ ਜੀ, ਇਹ ਉਸ ਵੇਲੇ ਜਗਰਾਉਂ ਸੀਗਾ। ਪਰ ਮੁੜ ਕੇ ਇੱਕ ਵਾਰੀ ਸਕਰੀਨ ਤੇ ਅੰਮ੍ਰਿਤਸਰ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮੋਗਾ, ਰੂਪਨਗਰ, ਸੰਗਰੂਰ, ਇਹ ਸਾਰੇ ਸਾਰੇ ਪੰਜਾਬ ਇਹਨੂੰ ਖੁੱਲਾ ਛੱਡਿਆ ਗਿਆ ਸੀਗਾ। ਅੱਛਾ ਮੈਂ ਡਾਕਟਰ ਸਾਹਿਬ ਇੱਥੇ ਹੋਰ ਗੱਲ ਕਰਨੀ, ਇਹਦਾ ਮੁੰਡਾ ਜਿਹੜਾ ਹੁਣ ਸਤਿੰਦਰ ਸਿੰਘ, ਤੁਹਾਨੂੰ ਪਤਾ ਬਈ ਉਹਦੀ ਗੱਲ ਆਈ ਹੈ ਬਈ ਤਕਰੀਬਨ ਮੈਜੋਰਟੀ ਆਫ ਖਾਲਿਸਤਾਨੀਆਂ ਉਹਦੇ ਟੱਚ ਚ ਨੇ। ਨਹੀਂ ਹੁਣ ਤੁਸੀਂ ਦੇਖੋ ਇਹ ਕਿਉਂਕਿ ਅੰਮ੍ਰਿਤਪਾਲ ਲਈ ਉਹ ਬੰਦਾ, ਹੁਣ ਚਲੋ ਆਪਾਂ ਨਾਮ ਨਾ ਲਈਏ, ਬਹੁਤ ਵੱਡੀਆਂ ਸਿਰ ਕੱਢਵੇਂ ਲੀਡਰਾਂ ਨੂੰ ਫੋਨ ਕਰਦਾ ਰਿਹਾ ਵੀ ਅੰਮ੍ਰਿਤਪਾਲ ਨੂੰ ਪੇਸ਼ ਕਰਾਓ ਇੰਗਲੈਂਡ ਵਿੱਚ। ਨਹੀਂ ਬਿਲਕੁਲ, ਸ਼ਾਇਦ ਇੰਗਲੈਂਡ ਦੇ ਵਿੱਚ ਵੀ ਇਸ ਸ਼ਖਸ ਦਾ ਪੁੱਤਰ ਹੋਵੇ, ਜਿਹੜਾ ਇਹਦਾ ਮੁੰਡਾ ਹੋਵੇ। ਹੁਣ ਤੁਸੀਂ ਕਿੱਦਾਂ ਕਹਿ ਸਕਦੇ ਵੀ ਜੇ ਘੋਟਣੇ ਨੇ ਇਹ ਇੰਨਾ ਕੁਛ ਕੀਤਾ ਤਾਂ ਉਹਦਾ ਮੁੰਡਾ ਅੱਜ ਕਲੇਮ ਕਰਨ ਡਿਆ ਵੀ ਮੇਰੇ ਪੇ ਨਾਲ ਲੈਣ ਦੇਣ ਕੋਈ ਨਹੀਂ, ਮੈਨੂੰ ਉਹਦੇ ਜਿਹੜਾ ਕਿ ਫਿਰ ਦੇ ਸੂਬੇ ਸਰਹੰਦ ਦੇ ਨਿਆਣਿਆਂ ਨੂੰ ਵੀ ਮਾਫ ਕਰ ਦਿਓ। ਤੁਸੀਂ ਕਿਦਾਂ, ਮਤਲਬ ਇੱਕ ਸਵਾਲ ਬੜਾ। ਮੇਰੀ ਗੱਲ ਸੁਣੋ, ਇਹ ਪੀੜੀ ਚੱਲ ਰਿਹਾ ਜੀ, ਜਿਹੜੇ ਨਾਲ ਸਾਡੇ ਨਾਲ ਟੌਰਚਰ ਜਾਂ ਜੈਨੋਸਾਈਡ ਹੋ ਰਿਹਾ। ਤੁਸੀਂ ਦੇਖੋ ਜਿਹੜਾ ਨਾ ਗੰਗੂ ਬ੍ਰਾਹਮਣ ਸੀਗਾ, ਉਹ ਕਹਿੰਦੇ ਵੀ ਉਹ ਨਹਿਰੂ ਪਰਿਵਾਰ, ਉਹ ਕਹਿੰਦੇ ਉਹਦੇ ਨਾਲ ਲਿੰਕਡ ਆ, ਉਹ ਗਾਂ ਇੰਦਰਾ ਗਾਂਧੀ ਜਾਂ ਜਿਹੜੇ ਇਹ ਸੀ ਉਹਨਾਂ ਨੇ ਸਾਡੇ ਤੇ ਤਸ਼ੱਦਦ ਗਾਂ ਕੀਤਾ। ਸੋ ਜਿਹੜਾ ਬਰਾੜ ਵੀ ਸੀ, ਜਿਹੜਾ ਕੁਲਦੀਪ ਬਰਾੜ, ਉਹ ਵੀ ਕਹਿੰਦੇ ਬਰਾੜਾਂ ਚੋਂ ਸੀ ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਬਦਸਲੂਕੀ ਕੀਤੀ। ਜਿਹੜੇ ਦੂਜੇ ਪਾਸੇ ਬਰਾੜ ਸੀ ਹਨਾ, ਜਿਹਨੂੰ ਆਪਾਂ ਕਹਿੰਦੇ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਦੂਜੇ ਬਰਾੜਾਂ ਚੋਂ ਸੀ ਜਿਹੜੇ ਵਧੀਆ ਬਰਾੜ ਗਿਣੇ ਜਾਂਦੇ ਆ। ਸੋ ਇਹ ਪੀੜੀ ਦਰ ਪੀੜੀ ਚੱਲ ਰਿਹਾ। ਇੱਕ ਸਵਾਲ ਤੁਹਾਨੂੰ ਪੁੱਛ ਲਈਏ ਜਾਂਦੇ, ਤੁਸੀਂ ਸਾਡੇ ਨਾਲੋਂ ਸੀਨੀਅਰ ਹੋ, ਤੁਸੀਂ ਇੱਥੇ ਤੁਸੀਂ ਸੰਤਾਂ ਨੂੰ ਮਿਲੇ ਜਿੰਨਾ ਕੁ ਮੈਨੂੰ ਪਤਾ, ਤੁਸੀਂ ਉਹ ਦੌਰ ਦੇਖਿਆ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ, ਇੱਥੇ ਤੁਸੀਂ ਇੱਕ ਸਮੇਂ ਦੀ ਇਦਾਂ ਕਹਿ ਸਕਦੇ ਆ ਤੁਸੀਂ ਉਹ ਬਾੜ ਦੇਖੀ ਵੀ ਬਾੜ ਆ ਗਈ, ਉਹ ਹੜ੍ਹ ਆ ਗਿਆ ਇੱਕ, ਮਤਲਬ ਕਿ ਪੰਥ ਦੇ ਜਜ਼ਬੇ ਦਾ। ਤੁਸੀਂ ਇਹਨੂੰ ਢਹਿੰਦਿਆਂ ਵੀ ਵੇਖਿਆ, ਸਭ ਤੋਂ ਵੱਡੀ ਚੀਜ਼ ਸਵਾਲ ਮੈਂ ਢਹਿੰਦਿਆਂ ਵੀ ਵੇਖਿਆ ਤੁਸੀਂ। ਪਰ ਜਿਹੜੀ ਗੱਲ ਆਪਾਂ ਕਹੀਏ ਵੀ ਕਿਤੇ ਨਾ ਕਿਤੇ ਸਿੱਖਾਂ ਨੂੰ ਪੰਜਾਬ 'ਚ ਨਸਲਕੁਸ਼ੀ ਕਰਨ ਵਾਲੇ ਵੀ ਪਿੱਛੇ ਨਾ ਸਿੰਘ ਹੀ ਲੱਗਦੇ ਸਨ। ਦਰਬਾਰ ਸਾਹਿਬ ਦੇ ਹਮਲੇ ਨੂੰ ਵੀ ਕੁਲਦੀਪ ਬਰਾੜ ਚੁਣਿਆ ਕਿ ਨਹੀਂ, ਉਹਦੇ ਮਗਰ ਵੀ ਸਿੰਘ ਹੀ ਲੱਗਦਾ ਸੀ। ਸੋ ਤੁਸੀਂ ਇਹ ਆਪਣੇ, ਮੈਂ ਤੁਹਾਡੇ ਕੋਲ ਸਵਾਲ ਪਹਿਲਾਂ, ਮੈਂ ਇਹ ਸਵਾਲ ਤਾਂ ਤੁਹਾਡੇ ਦੀ ਮੈਂ ਤੁਹਾਡੇ ਕੋਲ ਵੀ ਜਾਣ ਲਵਾਂ ਵੀ ਤੁਸੀਂ ਕਿੱਦਾਂ ਐਨਾਲਾਈਜ਼ ਕਰਦੇ ਹੋ। ਅਸੀਂ ਨਾ ਜਿਹੜਾ ਗਦਾਰ ਲਫ਼ਜ਼ ਆ ਬਹੁਤ ਸੌਖਾ ਜਿਹਾ ਵਰਤਦੇ ਆ,
ਜਿਹੜਾ ਤੁਹਾਡੇ ਨਾਲ ਸਹਿਮਤ ਨਹੀਂ ਹੋਵੇ ਇਹ ਗਦਾਰ ਆ, ਇਹ ਗਦਾਰ ਆ, ਲੂਸ ਇਹ ਇਦਾਂ ਲੂਸ ਇਹ ਇਦਾਂ ਹੁੰਦਾ ਜਿੱਦਾਂ ਬਘਿਆੜ ਆ ਗਿਆ, ਬਘਿਆੜ ਆ ਗਿਆ। ਉਹ ਫਿਰ ਜਦੋਂ ਆ ਜਦੋਂ ਆ ਗਿਆ ਬਘਿਆੜ ਅਸੀਂ ਕਹਿੰਦੇ ਨਹੀਂ ਇਹ ਤਾਂ ਸਾਡਾ ਹੀ ਆ, ਸਾਡਾ ਮਿੱਤਰ। ਅੱਛਾ ਇੱਕ ਹੋਰ ਮੈਂ ਸਾਡੀ ਹਾਲਾਤ ਆ। ਮਹਾਰਾਜਾ ਰਣਜੀਤ ਸਿੰਘ ਦਾ ਹਿਸਟਰੀ ਜੇ ਤੁਸੀਂ ਦੇਖੋ ਨਾ ਕਿੱਦਾਂ ਸਿੱਖ ਰਾਜ ਗਿਆ, ਜੇ ਤੁਸੀਂ ਦੇਖੋ ਜਿਹੜੇ ਨਾ ਕਦਮ ਚੱਕੇ ਇੱਕ ਕਦਮ ਚੱਕੇ ਗੱਦਾਰ ਮਿਲ ਰਿਹਾ ਸੀਗਾ, ਜਿਹੜਾ ਜਿਨੇ ਐਕਚੁਅਲੀ ਦੇ ਪਲੇਡ देयर ਪਾਰਟ ਸੋ ਦੈਟ ਵੀ ਲੋਸਟ ਆਰ ਸਿੱਖ ਰਾਜ। ਉਹਨਾਂ ਨੂੰ ਕੋਈ ਮਤਲਬ ਨਹੀਂ ਸੀ ਵੀ ਇਹ ਕਿੱਡੀਆਂ ਕੁਰਬਾਨੀਆਂ ਦੇ ਕੇ, ਆਪਾਂ ਗੱਲ ਕਰਦੇ ਸੀ ਨਾ ਪੋਹ ਦੀਆਂ ਕੁਰਬਾਨੀਆਂ, ਉਹ ਕਿੱਡੀਆਂ ਕੁਰਬਾਨੀਆਂ ਦੇ ਕੇ ਇਹ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਬੰਦਾ ਸਿੰਘ ਬਹਾਦਰ ਦੇ ਆਪਦੇ ਚੈਲੰਜ ਸੀ ਉਹਨਾਂ ਸਿੱਖਾਂ ਦੇ ਕਿੱਦਾਂ ਖੜਾ ਕੀਤਾ ਹਨਾ। ਇਹਨੇ ਮਰਸਨਰੀ ਸਿੱਖ ਬ੍ਰਿਟਿਸ਼ ਨਾਲ ਵੀ ਲੜਦੇ ਸੀ। ਰਾਜਵੀਰ ਤੈਨੂੰ ਪਤਾ ਹੋਣਾ ਚਾਹੀਦਾ ਇਹ ਬ੍ਰਿਟਿਸ਼ ਨੇ ਵੀ ਮਰਸਨਰੀ ਲੈ ਸੀ ਸਿੱਖ ਲੜਨ ਵਾਸਤੇ। ਹੁਣ ਆਪਾਂ ਐਗਜ਼ਾਮਪਲ ਦਿੰਦੇ ਹਾਂ 1984 ਦੇ ਵਿੱਚ ਕਾਲ ਤਖਤ ਢਾਇਆ ਗਿਆ, ਉਹਨੂੰ ਬਣਾਇਆ ਕਿਨ ਸੀਗਾ? ਸਰਕਾਰ ਨੇ ਆਪ ਥੋੜਾ ਬਣਾਇਆ ਸੀ, ਉਹਨਾਂ ਨੇ ਤੁਹਾਡੇ ਸਿੱਖਾਂ ਤੋਂ ਹੀ ਲੈ ਕੇ ਤਾਂ ਬਣਵਾਇਆ। ਪਰ ਬਾਦਲਾਂ ਨੇ ਸੌਰੀ ਟੂ ਯੂ ਜਸਟ ਕੁਇਕਲੀ ਪਾਸ ਉਹ ਬਾਦਲਾਂ ਨੇ ਜਿਨ੍ਹਾਂ ਨੂੰ ਅੱਜ ਵੀ ਗੱਲਾਂ ਕਰਦੇ ਰਹੇ ਆਪਾਂ, ਉਹਨਾਂ ਨੇ ਚਿੱਠੀਆਂ ਲਿਖੀਆਂ ਵੀ ਆ ਕੇ ਅਟੈਕ ਕਰੋ ਛੇਤੀ। ਜਿਹੜਾ ਜਦੋਂ ਜਥੇਦਾਰ ਸਾਹਿਬ ਵੀ ਪੁਲਿਸ ਹਿਰਾਸਤ ਸੀ ਘੋਟਣੇ ਕੋਲ, ਉਦੋਂ ਬਾਦਲ ਨੇ ਫੋਨ ਕੀਤਾ ਕਿ ਇਹ ਸਾਡੇ ਕੌਮ ਦੇ ਜਥੇਦਾਰ ਆ, ਇਹਨਾਂ ਨੂੰ ਖਾਣ ਪੀਣ ਨੂੰ ਮਿਲਣਾ ਚਾਹੀਦਾ, ਇਹਨਾਂ ਦਾ ਕਟਕਟਾਪਾ ਨਹੀਂ ਹੋਣਾ। ਇਹ ਨਹੀਂ ਉਹਦਾ ਮੂੰਹ ਟੁੱਟ ਜਾਂਦਾ ਜੇ ਉਹ ਕਹਿੰਦਾ ਕਿ ਉਹਨੂੰ ਰਿਲੀਜ਼ ਕਰੋ। ਕਹਿਣ ਦਾ ਮਤਲਬ ਇਹ ਆ ਸਾਡੇ ਵਿੱਚ ਹੀ ਆ ਇਨਫਿਲਟ੍ਰੇਸ਼ਨ ਆ। ਸੋ ਰਾਜਵੀਰ ਇਹ ਹੁਣ ਇਹ ਆਪਾਂ ਨੂੰ ਇਹ ਹੱਲ ਕਿੱਦਾਂ ਕੱਢੀਏ? ਅਸੀਂ ਟਰਸਟ ਵੀ ਛੇਤੀ ਕਰ ਦਿੰਦੇ ਆ। ਅਸੀਂ ਕਿਸੇ ਦਰਸ਼ਨੀ ਸਿੰਘ ਜੀ, ਹੁਣ ਮੈਨੂੰ ਚੇਤਾ 84 ਤੋਂ ਬਾਅਦ ਸਮੇਂ ਕੋਈ ਨਾ ਕੋਈ ਸਿੰਘ ਆ ਜਾਂਦਾ ਸੀ ਉੱਥੋਂ, ਹਾਂਜੀ ਇਹ ਵੀ ਲੀਡਰ ਆ, ਇਹ ਵੀ ਸੰਤਾਂ ਦਾ, ਇਹ ਵੀ ਸੰਤਾਂ ਦਾ। ਜੋ ਬਾਅਦ ਲੱਗ ਗਿਆ ਉਹਨੇ ਆਪਣਾ ਪੈਸੇ ਇਕੱਠੇ ਕਰਕੇ ਤਾਂ ਆਪਣੇ ਤਿੱਤਰ ਹੋ ਗਏ, ਕਿਉਂਕਿ ਇਹ ਵੀ ਆਪਾਂ ਛੇਤੀ ਵਿਸ਼ਵਾਸ ਕਰ ਦਿੰਦੇ ਕਿਸੇ ਤੇ। ਇਹ ਵੀ ਆਪਾਂ ਨੂੰ ਵਿਚਾਰਨਾ ਚਾਹੀਦਾ ਥੋੜਾ ਜਿਹਾ। I think, Dr. Saab, honestly, it's kind of becoming a little bit ridiculous at this point, and I think not in a, and I don't mean any disrespect to any Mahapurukh Sant, jo vi tusi keh lo, hana, right? At the end of the day, the way I see it is ਜਿਹੜਾ ਮੌਜੂਦਾ ਹਾਲਾਤ ਹੈ ਪੰਥ ਦਾ, ਜੇ ਉਹਦੇ ਵਿੱਚ ਤੁਹਾਡਾ ਕੋਈ ਹਿੱਸਾ ਨਹੀਂ ਤਾਂ ਪਿੱਛੇ ਪੈ ਜਾਓ ਫਿਰ। that's it, step back, there's no point, because ਇੰਨਾ ਸਾਡੇ ਨਾਲ ਹੋ ਰਿਹਾ ਹੈ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। ਤੁਹਾਡੇ ਇੰਨੇ ਦਲ ਪੰਥ ਆ, ਇੰਨੇ ਜਥੇਦਾਰ ਆ, ਇੰਨੇ ਸੰਪਰਦਾਇ ਆ, ਇੰਨੇ ਦੂਜੇ ਆ, ਕੌਣ ਕੀ ਕਰ ਰਿਹਾ? nothing, right? And that's where it gets difficult then for the youngsters especially, because we say ਜਿਨ੍ਹਾਂ ਨੇ ਦੇਖਿਆ ਉਹ ਕੁਛ ਨਹੀਂ ਕਰ ਰਹੇ, ਅਸੀਂ ਕੀ ਕਰਨਾ? ਪਰ ਕੁਲਦੀਪ ਸਿੰਘ ਜੀ ਅੱਜ ਮਤਾ ਵੀ ਪਾਸ ਹੋਇਆ ਸੀਗਾ, ਮੇਰਾ ਕਪਤਾਨ ਸਿੰਘ ਨੇ ਵੀ ਇੱਕ ਸਪੀਚ ਦੇ ਵਿੱਚ ਗੱਲਾਂ ਕਹੀਆਂ ਸੀਗੀਆਂ ਵੀ ਜਿੱਥੇ ਅਸੀਂ ਜਿਹੜੇ MP ਆ ਉਹਨਾਂ ਨੂੰ ਸਟੇਜ ਫੇਈ ਦੇਣੀ ਆ ਜੇ ਉਹ ਸਿੱਖਾਂ ਦੀ ਗੱਲ ਕਰਨ, ਠੀਕ ਆ, ਸਾਡੇ ਸਵਾਲਾਂ ਦੇ ਜਵਾਬ ਦੇਣ। ਤਾਂ ਕਪਤਾਨ ਸਿੰਘ ਨੇ ਇਹ ਵੀ ਕਿਹਾ ਸੀ ਜਿਹੜੇ ਕੋਈ ਇੰਡੀਆ ਤੋਂ ਸੰਪਰਦਾਇ ਜਾਂ ਕੋਈ ਪ੍ਰਚਾਰਕ ਜਾਂ ਕੋਈ ਵੀ ਆਵੇ, ਜੇ ਉਹਨਾਂ ਨੇ ਸਿੱਖਾਂ ਦੀ ਗੱਲ ਨਹੀਂ ਕਰਨੀ, ਖਾਲਿਸਤਾਨ ਦੀ ਗੱਲ ਨਹੀਂ ਕਰਨੀ, ਤਾਂ ਉਹਨਾਂ ਨੂੰ ਵੀ ਆਪਾਂ ਨੂੰ ਸੰਕੋਚਣਾ ਚਾਹੀਦਾ। ਇਹ ਪੁਲਿਸ ਕਰਨਾ ਤਾਂ ਬਹੁਤ ਔਖਾ ਆ, ਇਹ 'ਚ ਸਾਡੇ ਹੋਰ ਦੁਬਦਾ ਪੈਦਾ ਹੋ ਜਾਊਗੀ, ਸਾਡੇ ਹੋਰ ਲੜਾਈਆਂ ਹੋ ਜਾਣਗੀਆਂ। ਸੋ ਮੈਂ ਦੱਸਦਾ ਤੁਹਾਨੂੰ, ਸੋ ਜਿਹੜੀ ਤਾਂ ਪੋਲੀਟੀਸ਼ੀਅਨਸ ਦੀ ਗੱਲ ਆ, ਸਾਡੇ ਤੋਂ ਪ੍ਰੀਟੀ ਮੱਚ ਪੋਲੀਟੀਸ਼ੀਅਨ ਬੰਦ, ਜਿਹੜੇ ਜਨਰਲ ਇੱਥੇ ਦੀ ਪੋਲੀਟੀਸ਼ੀਅਨ ਪਹਿਲਾਂ ਵੀ ਮੈਂ ਦੱਸਿਆ ਮਿਸ਼ਨ ਓਪਨਿੰਗ ਸਟੇਟਮੈਂਟ ਹਾਂਜੀ, ਪਹਿਲਾਂ ਵੀ ਅਸੀਂ ਪ੍ਰੀਟੀ ਮੱਚ ਵੀ ਡੂ ਨਾਟ ਅਲਾਉ ਪੀਪਲ ਔਨ ਦ ਮਾਈਕ। ਪਿੱਛੇ ਹੁੰਦਾ ਰਿਹਾ ਆਈ ਥਿੰਕ over the last few years, but recently we've just stopped it altogether, because actually what do they do for us? Recently ਅਸੀਂ ਪੁਲਿਸ ਨਾਲ ਸੀਨੀਅਰ ਪੁਲਿਸ ਅਫੀਸ਼ੀਅਲ ਨਾਲ ਮੀਟਿੰਗ ਰੱਖੀ ਸੀ, ਸਿੰਘ ਕਹਿੰਦੇ ਨੂੰ ਚਾਹ ਸਮੋਸੇ ਵਗੈਰਾ। ਮੈਂ ਕਿਹਾ ਚਾਹ ਸਮੋਸੇ ਆਪਾਂ ਬਥੇਰੇ ਖਵਾ ਹਟੇ ਆ, ਸਾਡਾ ਕੰਮ ਨਹੀਂ ਹੋ ਰਿਹਾ, ਉਹ ਦਫਾ ਕਰੋ, ਬਾਅਦ ਚ ਲੰਗਰ ਛਕਾ ਦਾਂਗੇ ਜੇ ਸਾਡਾ ਕੰਮ ਹੁੰਦਾ ਦਿਸਿਆ। ਜਾਂ ਚਲੋ ਲੰਗਰ ਤਾਂ ਸਾਰਿਆਂ ਨੂੰ ਆਪਾਂ ਓਪਨ ਆ ਹਨਾ, ਪਰ ਜਿਹੜੇ ਡਿਪਲੋਮੈਟ ਆ ਸਾਡੇ, ਤਾਂ ਜਿਹੜੇ ਇੰਡੀਅਨ ਡਿਪਲੋਮੈਟ ਆ ਜਿਹੜੇ ਅਫੀਸ਼ੀਅਲ ਕਪੈਸਿਟੀ ਚ, ਉਹ ਜਮਾ ਹੀ ਬੰਦ ਆ। ਉੱਦਾਂ ਚਲੋ ਜੇ ਕੋਈ ਕਹੇ ਉੱਦਾਂ ਮਹਾਰਾਜ ਨੂੰ ਨਮਸਕਾਰ ਕਰਨਾ ਆਉਂਦਾ, ਉਹਨਾਂ ਦੀ ਭਾਵਨਾ, ਜੇ if they come in an official capacity, that's okay, but I think even if they come in an official capacity in a sense of they're at work and ਉਹ ਕਹਿਣਾ ਸੀ ਗੁਰਦੁਆਰਾ ਸਾਹਿਬ ਦਰਸ਼ਨ ਕਰਨੇ, maybe we wouldn't generally, ਆਪਾਂ as Sikh we wouldn't say no to that, but ਜਿਹੜੀ ਤੁਸੀਂ ਪ੍ਰਚਾਰਕਾਂ ਦੀ ਗੱਲ ਕੀਤੀ ਨਾ,
I agree with you. It's very difficult to It's police. very ਆਪਾਂ ਨੂੰ ਉਹ ਗੱਲਾਂ very ਕਰਨੀਆਂ dangerous. ਆਪਾਂ ਨੂੰ ਉਹ ਗੱਲਾਂ ਕਰਨੀਆਂ ਚਾਹੀਦੀਆਂ ਜਿਹੜੀਆਂ ਆਪਾਂ ਪੁਲਿਸ ਕਰ ਸਕਦੇ ਹਾਂ। ਸੋ ਮੇਰਾ ਵਿਊ ਇਹ ਆ ਜਿਹੜੇ ਨਾ ਚੇਂਜਿਸ ਮੈਂ ਦੇਖੇ ਪ੍ਰੋਬਬਲੀ ਆ ਅਸੀਂ ਸਭ ਤੋਂ ਜ਼ਿਆਦਾ ਜੱਥੇ ਮੰਗਾਉਂਦੇ ਆ ਯੂ ਕੁਡ ਸੇ ਐਂਡ ਵੀ ਡੂ ਦੈਟ ਬਿਕਾਜ਼ ਜੇ ਸਾਡੇ ਪ੍ਰਚਾਰਕਾਂ ਦੀ ਅਸੀਂ ਬਾਂਹ ਫੜਦੇ ਹਾਂ ਉਹ ਸਾਡੀ ਬਾਂਹ ਫੜੂਗੇ, ਸਾਡੇ ਨਿਆਣਿਆਂ ਨੂੰ ਸਾਡੀਆਂ ਸੰਗਤਾਂ ਨੂੰ ਸਹੀ ਰਾਹ ਤੇ ਪਾਓਗੇ। But the thing is, we do not force them to say something they feel uncomfortable to say. We don't put words into their mouth. You know why? They're going to go back there. ਅਸੀਂ ਇੱਥੇ ਬਾਹਰ ਬੈਠੇ at risk when we speak. They've got to go back to the system. So they have their lines. You know the lines I was talking about earlier? They've all got their lines. But then there's people in official positions, if they're not doing stuff, or they've been, you know, if they've sold the Panth out, then you got to draw the line there and say no. ਜੀਤਾ ਸਿੰਘ, I mean, you've been observing, ਤੁਸੀਂ ਦੇਖਦੇ ਆ ਸਾਡੇ ਕੀ ਹੋ ਰਿਹਾ ਯੂਕੇ ਦੇ ਵਿੱਚ। ਜੇ ਅਸੀਂ ਬੈਨ ਲਾਉਣ ਲੱਗ ਪਈ ਹੈ, ਪੁਲਿਸ ਕਰਨਾ ਬਹੁਤ ਔਖਾ ਆ। ਦੂਜੀ ਪਾਸੇ ਬੈਕਫਾਇਰ ਨਾ ਸਾਡੇ ਤੇ ਹੋ ਜਾਵੇ, ਉਹੀ ਫਿਰ ਕਹਿਣ ਦੀ ਆਹ ਦੀ ਅੱਤਵਾਦੀਆਂ ਦਾ ਗੁਰਦੁਆਰਾ ਇਹ ਨਾ ਸਾਡੇ ਤੇ ਹੋ ਜਾਣ। ਡਾਕਟਰ ਸਾਹਿਬ ਇੱਦਾਂ ਨਹੀਂ ਮੈਨੂੰ ਲੱਗਦਾ ਹੈ ਸਾਡੇ ਬੰਦੇ ਜਿਹੜੇ ਹੁਣ ਜੇ ਕਹੀਏ ਵੀ ਅੱਜ ਮੈਂ ਕਹਾਂ ਮੈਨੂੰ ਲੱਗਦਾ ਕਿ 20,000 ਬੰਦਾ 10 ਤੋਂ 20,000 ਬੰਦਾ ਅੱਜ GNG ਲਗਭਗ ਆਇਆ ਹੋਊਗਾ ਸਾਰੀ ਦਿਹਾੜੀ ਝੋਲਣੇ। ਜਦੋਂ ਗੁਰਦੁਆਰਾ ਇੱਕ ਮਤਲਬ ਕਿ ਐਡਾ ਇੱਕ ਬੋਡੀ ਆ ਜਿਹੜੀ ਉਹ ਸਾਰਿਆਂ ਨੂੰ ਕੰਟਰੋਲ ਕਰਦੀ ਆ, ਆਪਣੇ ਉਹਨੂੰ ਵੈਲ ਮੇਨਟੇਨ ਕਰ ਰਹੀ, ਲੰਗਰ ਦਾ ਖਿਆਲ ਆ, ਮੈਨੂੰ ਲੱਗਦਾ ਇੰਨੇ ਕੁ ਸਿਆਣੇ ਆਪਾਂ ਹੈਗੇ। ਪਰ ਸਾਨੂੰ ਕਿਤੇ ਨਾ ਕਿਤੇ ਸਾਡੇ 'ਚ ਪ੍ਰੋਬਲਮ ਇਹ ਆ ਵੀ ਜਿਹੜੇ ਤੇ ਸਾਡੇ ਹੁਣ ਦੇਖੋ ਇੱਕ ਗੱਲ ਹੋਈ, ਭਾਰਤੀ ਹਾਈ ਕਮਿਸ਼ਨ ਨੂੰ ਵੀ ਨਹੀਂ ਅਸੀਂ ਬੈਨ ਕਰ ਸਕੇ, ਹੋਰ ਤੇ ਛੱਡੋ ਗੱਲ। ਇੰਗਲੈਂਡ ਦੇ ਬਹੁਤ ਘਰਾਂ ਦੇ ਵਿੱਚ ਗੁਰੂ ਘਰਾਂ 'ਚ ਕਲਾਸਾਂ ਲੱਗਦੀਆਂ ਨੇ, ਉਹ ਆਉਂਦੇ ਕਿਵੇਂ ਨੇ ਕਿ ਤੁਹਾਡਾ ਬੈਨੀਫਿਟ ਕਰਨਾ, ਤੁਹਾਨੂੰ ਕੋਈ ਬੀਜੇ ਦੀ ਪ੍ਰੋਬਲਮ। ਅਸੀਂ ਤੇ ਡਾਕਟਰ ਸਾਹਿਬ ਬੀਜੇ ਨੇ ਡੋਲੇ ਜਾਂਦੇ ਆ ਮਤਲਬ ਹਾਲਾਂਕਿ ਭਾਰਤੀ ਹਾਈ ਕਮਿਸ਼ਨ ਕੋਲ ਕੋਈ ਰਾਈਟ ਨਹੀਂ ਬਣਦਾ ਤੁਹਾਡੇ ਬੀਜੇ ਦੇ ਵਿੱਚ ਅੜਿੱਕਾ ਪਾਉਣ ਦਾ। ਜੇ ਹੁਣ ਇਵੇਂ ਕਵੇ ਕਿ ਬ੍ਰਿਟਿਸ਼ ਹਾਈ ਕਮਿਸ਼ਨ ਭਾਰਤ ਵਿੱਚ ਬੈਠਾ, ਉਹ ਜਾ ਕੇ ਇਹਨਾਂ ਦੇ ਇੰਸਟੀਚਿਊਟ ਦੇ ਵਿੱਚ ਤੁਸੀਂ ਆ ਕੇ ਦਖਲ ਅੰਦਾਜ਼ੀ ਕਰੇ, ਇਹ ਮਤਲਬ ਕਿ ਇਹ ਗੱਲਾਂ ਸਾਨੂੰ ਡਿਫਾਈਨ ਕਰਨੀਆਂ ਪੈਣਗੀਆਂ। ਤੇ ਗੁਰੂ ਘਰਾਂ ਦੇ ਵਿੱਚ ਸਾਨੂੰ ਮੁੜ ਕੇ ਜਿਹੜਾ 84 ਤੋਂ ਬਾਅਦ ਆ ਜਿਵੇਂ ਇੱਕਦਮ ਆਪਾਂ ਉਹ ਗੱਲ ਉਦੋਂ ਸ਼ਹੀਦਾਂ ਸਿੰਘਾਂ ਦੀ ਸਟੇਜ 'ਤੇ ਹੁੰਦੀ, ਹੁਣ ਤਾਂ ਸਟੇਜ ਸਕੱਤਰ ਹੀ ਬਹੁਤ 90% ਸ਼ਹੀਦਾਂ ਦੀ ਗੱਲ ਕਰਕੇ ਨਹੀਂ ਰਾਜੀ। ਉਹ ਪਤਾ ਕੀ ਕਰੂਗਾ, ਲੰਗਰ ਕਿੰਨੇ ਨੇ, ਇੰਨੇ ਪਾਠ ਨੇ। ਤੁਸੀਂ 84 ਤੋਂ ਬਾਅਦ 40 ਜੋੜੇ 40ਵਾਂ ਬੜਾ ਹੋਣਾ, ਤੁਸੀਂ ਇੱਦਾਂ ਕਰਿਓ, ਅਸੀਂ ਅਗਲਾ ਪ੍ਰੋਗਰਾਮ ਗੁਰੂ ਘਰਾਂ ਦੇ ਹੱਕ 'ਚ ਹੀ ਮੈਂ ਕਰਨਾ, ਤੁਸੀਂ ਇਹ ਕਰਿਓ ਵੀ ਤੁਸੀਂ ਇਹ ਲੱਭ ਲਿਓ ਵੀ ਕਿੰਨੇ % ਗੁਰੂ ਘਰ ਦਾ ਸਟੇਜ ਸਕੱਤਰ ਜਿਹੜਾ ਉਹ ਖੁਦ 84 ਦੇ ਹੋਏ ਹਮਲੇ ਨੂੰ ਤੇ ਦਿੱਲੀ ਦੀ ਨਸਲਕੁਸ਼ੀ ਨੂੰ ਪੰਜਾਬ ਦਾ ਉਜਾੜਾ ਕਿਵੇਂ ਕੀਤਾ ਗਿਆ, ਉਹ ਲਈ ਉਹ ਪੂਰਾ ਵਚਨਬੱਧ ਆ ਜਾਂ ਉਹਦੇ ਲਈ ਗੱਲ ਕਰਦਾ। ਤੁਹਾਨੂੰ ਉਹਦਾ ਜਵਾਬ ਮਿਲ। ਪਰ ਮੈਂ ਤੁਹਾਡਾ ਐਡ ਕਰਨਾ ਚਾਹੁੰਦਾ, ਸ਼ਾਇਦ ਸੰਗਤਾਂ ਨੂੰ ਨਹੀਂ ਇਹ ਬਾਲਾ ਪਤਾ। ਅੱਜ ਵੀ ਮੈਂ ਦੱਸਦਾ ਹੀ ਰਹਿ ਗਿਆ, ਬਾਲੀ ਡਿਟੇਲ 'ਚ ਅਸੀਂ ਨਹੀਂ ਜਾ ਸਕਦੇ। ਤੁਹਾਨੂੰ ਵੀ ਕੁਛ ਇਸ ਚੈਨਲ ਚਲਾਉਣ 'ਚ ਵੀ ਮੁਸੀਬਤਾਂ ਆਈਆਂ ਹੋਣੀਆਂ ਜੀ, ਇੰਨਾ ਸੌਖਾ ਜਿਹਾ ਨਹੀਂਗਾ। ਬਿਲਕੁਲ ਜਿਹੜੇ ਆਪਾਂ ਗੱਲ ਕਰਦੇ ਹਾਂ, that's why you know we as GNG we don't target anyone because we're going through our own struggle. ਭਾਈ ਅਵਤਾਰ ਸਿੰਘ ਖੰਡੇ ਦੇ ਫਿਊਨਰਲ ਤੋਂ ਬਾਅਦ ਸਾਨੂੰ ਪਤਾ ਇੱਕ ਕੁੜੀ ਆ, ਉਹਦੀ ਡਿਟੇਲ ਬਾਲੀ ਨਹੀਂ ਮੈਂ ਕਰਨੀ, ਬਟ ਉਹਦੀ ਮੌਤ ਹੋ ਜਾਂਦੀ ਆ, we try to help, ਉਹ ਸਾਨੂੰ ਪਤਾ। ਅਸੀਂ ਡੇਲੀ ਜਾਂ ਵੀਕਲੀ ਘੱਟੋ ਘੱਟ ਸਟੇਜ ਤੇ ਬੋਲਦੇ ਹਾਂ, talking about things that no one wants to talk about, but it seems that people you get the reverse of the ਰੌਲਾ ਪਾ ਕੇ ਬਹਿ ਜਾਂਦੇ ਆ, ਜਾਂ you know ਇਹ ਪਤਾ ਨਹੀਂ ਬੁੜੇ ਹੁਣ ਮੇਰੀ ਦਾੜੀ ਜੀ ਸਾਈਡ ਚਿੱਟੀ ਹੋ ਗਈ ਆ, I'm only 44, but ਗੱਲ ਇਹ ਆ ਕਿ you know ਬੰਦੇ ਨੂੰ ਲੱਗਦਾ ਜਲਦੀ ਚਿੱਟੀ ਕਿੱਦਾਂ ਹੋਈ ਹੈ। well it could be this as well, ਸਾਲ ਦੀਆਂ ਪਹਿਲੀਆਂ ਫੋਟੋ ਕੱਢ ਕੇ ਦੇਖ ਲਓ। ਅਸਲ 'ਚ ਕੀ ਆ, ਕਿਤੇ ਵੀ ਤੁਸੀਂ ਕਿਸੇ ਨੂੰ ਜਾ ਕੇ ਤੁਸੀਂ ਇਹ ਸਟ੍ਰੈਸਫੁਲ ਬਹੁਤ ਕੰਮ ਆ, ਖਾਸ ਕਰਕੇ ਉਹ ਸਟੇਜ ਨੂੰ 84 ਤੋਂ ਬਾਅਦ ਜਿਹੜੀ ਪੰਥ ਦਾ ਹੋਕਾ ਦਿੰਦੇ ਆ, ਉਹਨੂੰ ਪੰਥਕ ਰੱਖਣਾ। ਇਟਸ ਨਾਟ ਜੀਤਾ ਸਿੰਘ, ਸਾਡਾ ਟਾਈਮ ਹੋ ਗਿਆ, 4-5 ਮਿੰਟ ਰਹਿ ਗਏ। ਜੇ ਹੋਰ ਕੋਈ ਗੱਲ ਕਰਨੀ ਤਾਂ ਆਪਾਂ ਸਾਡੇ ਵੱਲੋਂ ਤਾਂ ਹੋ ਗਈ ਜੀ ਸਾਰੀ, ਬਾਕੀ ਹੁਣ ਠੀਕ ਹੈ। ਫਿਰ ਆਪਾਂ ਥੋੜੀ ਸਮਿੰਗ ਅਪ ਤੇ ਕਰ ਲਈ ਹੈ। ਰਾਜਵੀਰ, ਮੈਂ ਇੱਕ ਕੰਟਰੋਵਰਸ਼ੀਅਲ ਗੱਲ ਦੀ ਆ, ਸ਼ਾਇਦ ਆਪਾਂ ਫਿਰ ਕਦੇ ਪ੍ਰੋਗਰਾਮ ਕਰੂੰਗੇ ਤੇ ਤੁਸੀਂ ਵੀ, ਜੇ ਹੁਣ ਸਾਡੀਆਂ ਸਟੇਜਾਂ ਤੇ ਉੱਪਰ ਇਹ ਹੁਣ ਗੱਲ ਨਹੀਂ ਬਣਦੀ ਕਿ ਆਪਾਂ ਨੂੰ ਗੁਰਦੁਆਰੇ ਦੀਆਂ ਸਟੇਜਾਂ ਤੋਂ ਹੋਰ ਪਾਸੇ ਜਗ੍ਹਾ ਤੇ ਜਾਣੀ ਚਾਹੀਦੀ ਗੱਲ, ਕਿ ਆਪਾਂ ਨੂੰ ਯੂਨੀਵਰਸਿਟੀਆਂ ਦੇ ਵਿੱਚ, ਵਕੀਲਾਂ ਦੇ ਕੋਲ, ਪਾਰਕਾਂ ਦੇ ਵਿੱਚ, ਪਬਲਿਕ ਦੇ ਵਿੱਚ
ਉੱਥੇ ਹੁਣ ਆਪਣਾ ਸੰਘਰਸ਼ ਜਾਣਾ ਚਾਹੀਦਾ, ਨਾ ਤਾਂ ਗੁਰਦੁਆਰੇ ਸਟੇਜਾਂ ਤੇ ਜਿੱਥੇ ਤੁਹਾਨੂੰ ਪਤਾ ਲੋਕੀ ਕਹਿੰਦੇ ਸਾਨੂੰ ਤਾਂ ਇੱਥੇ ਲੰਗਰ ਛਕਣ ਲਈ ਚਾਹੀਦਾ, ਵਿਆਹ ਸ਼ਾਦੀਆਂ ਕਰਨੀ, ਤੁਸੀਂ ਸਾਨੂੰ ਨਾ ਤੰਗ ਕਰੋ। Dr. Saab, I think the planning has to start in the Gurdwara. Yeah. After that point, But it has to go out of the Gurdwara. It does need to go outside. ਤੇ ਅਸੀਂ ਆਪਣੀ ਲੜੀ ਜਾਂਦੇ ਭਿੜੀ ਜਾਂਦੇ ਆ ਆਪਸ ਵਿੱਚ, right? Because the realization of the fact is 40 ਸਾਲ ਹੋ ਗਏ ਆ, right? And the amount of knowledge that we've been able to give to the Gore about Charasi is shocking. Right, it's so shocking. A university student, whenever we have November Charasi, we talk about it and we do a whole week program. ਕਿਸੇ ਨੂੰ ਨਹੀਂ ਪਤਾ But they're not going to come into the Gurdwara to hear about that. We have to go out to them. We have to go out to them. So we need to start setting up these things within Sikh societies, within universities, within halls, programs, Dialogues. outside parks. It has to be done that way. It has to be done that way. And if you're not prepared to do it, it's fine. But then find people who will. Kuldeep, and we have to build our Naujwans to do it. I mean, ਹੁਣ media ਆਪਾਂ ਆ, we're reaching to people's homes globally, and we can reach to more homes. So is this the space that we should be taking our ਸੰਘਰਸ਼? I think we could have different channels, but ਜਿਹੜਾ ਆਪਣਾ ਕਿਲਾ ਵਾ ਨਾ, ਉਹ ਤਾਂ ਗੁਰਦੁਆਰਾ ਸਾਹਿਬ ਹੀ ਰਹਿਣਾ, because actually ਸੰਗਤਾਂ ਤੇ ਮਹਾਰਾਜ ਦੇ ਵਿੱਚ, yes ਸੰਗਤਾਂ ਤੇ ਮਹਾਰਾਜ ਦੇ ਨਾਲ ਆਪਣੇ ਐਕਚੁਅਲੀ ਸਕਸੈਸ ਜਿਹੜੀ ਆਪਣਾ ਜੀਵਨ ਆ ਨਾ, ਜਿੱਥੋਂ ਆਪਾਂ ਨੂੰ ਨਿਊਟ੍ਰੀਸ਼ਨ ਮਿਲਦੀ ਆ, ਉਹ ਤਾਂ ਉੱਥੋਂ ਆਪਣੇ ਬੱਚੇ ਵੀ ਉੱਥੇ ਹੀ ਸੇਵ ਹੋਣੇ ਆ, ਯੂ ਨੋ ਸੰਗਤਾਂ ourselves as well, we get stronger, but then we need to branch out into our ਜਿਹੜੇ ਆਪਣੇ profession ਆ, try to you know, we're preaching to the preacher. But the thing is, you know what happens, ਆਪਣੀ ਕਮਿਊਨਿਟੀ 'ਚ ਵੀ ਇਹ ਪ੍ਰੋਬਲਮ ਆ, ਜਦੋਂ ਆਪਾਂ ਗੱਲ ਕਰਦੇ ਆ ਐਂ ਲੱਗਦਾ ਅਸੀਂ ਪਾਗਲ ਆ, ਆਪਣੇ ਆਪ ਨੂੰ ਲੱਗਦਾ ਮੂਰਲੇ ਬੰਦੇ ਕਰਦੇ ਇਹ ਪਾਗਲ ਆ, ਜਦੋਂ ਹੁਣ ਤੁਸੀਂ ਗੋਰਿਆਂ ਨਾਲ ਉਹੀ ਗੱਲ ਕਰਦੇ ਆ, we getting the same response from the politicians. They don't want to talk about it. We spoke to the police official, I told you, they are looking at you like ਜਿੱਦਾਂ ਪਾਗਲ। We need to get our act together. ਜੀਤਾ ਸਿੰਘ ਸਾਡੇ ਕੋਲ ਲਾਸਟ ਮਿੰਟ ਮੈਨੂੰ ਸਿਗਨਲ ਆ ਗਈ, ਹੁਣ ਮੈਂ ਤੁਹਾਨੂੰ ਹੀ ਲਾਸਟ ਦੇ ਦੇਣਾ, ਤੁਸੀਂ ਆਪ ਹੀ ਮੈਂ ਤੇ ਇਹ ਕਹਿੰਦਾ ਵੀ ਸਮਝ ਅਪ ਕਰ ਲਓ, ਸੰਗਤਾਂ ਨੂੰ ਧੰਨਵਾਦ ਕਰ ਦਿਓ। ਲੋਕ ਵੀ ਸੁਣਦੇ, ਜਦੋਂ ਨਾ ਕਿਸਾਨੀ ਸੰਘਰਸ਼ ਚੱਲਿਆ ਸੀ, ਸ਼ੁਰੂ ਹੋਇਆ ਸੀ, ਤੇ ਉਸ ਵੇਲੇ ਇੱਕ ਗੱਲ ਚੱਲੀ ਸੀ ਵੀ ਹਮੇਸ਼ਾ ਮੋਰਚੇ ਜਦੋਂ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੁਰਦੇ ਸੀ ਤੇ ਉਹ ਮੋਰਚੇ ਜਿੱਤ ਕੇ ਮੁੜਦੇ ਸੀ, ਸਾਨੂੰ ਜਿੱਤ ਮਿਲਦੀ ਸੀ। ਅਕਾਲ ਤਖਤ ਸਾਹਿਬ ਅਗਵਾਈ ਕਰਦਾ ਸੀ, ਤੇ ਜੇ ਅਸੀਂ ਪੰਜਾਬ ਦੀ ਗੱਲ ਕਰਨੀ, ਕੌਮ ਦੀ ਗੱਲ ਕਰਨੀ ਆ, ਸਾਨੂੰ ਮੁੜ ਕੇ ਉੱਥੋਂ ਹੀ ਤੁਰਨਾ ਪੈਣਾ, ਕਿ ਇਹ ਨਹੀਂ ਕਿ ਅਸੀਂ ਆਪੋ ਆਪਣਾ ਲੈ ਕੇ ਤੁਰ ਪਈਏ। ਗੱਲ ਬਿਲਕੁਲ ਸਹੀ ਹੈ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਤੇ ਗੱਲ ਸਾਨੂੰ ਬਾਹਰ ਲੋਕਾਂ ਦੇ ਦਰਾਂ ਤੱਕ ਲੈ ਕੇ ਜਾਣੀ ਪੈਣੀ, ਲੋਕਾਂ ਦੀਆਂ ਡੋਰਾਂ ਤੱਕ ਲੈ ਕੇ ਜਾਣੀ ਪੈਣੀ ਆ। ਇਸ ਗੱਲ ਤੇ ਮੈਂ ਇੰਨੀ ਕਰਕੇ ਸੰਕੋਚ ਕਰ ਦੇਣਾ, ਕਿਉਂਕਿ ਮੈਨੂੰ ਪਤਾ ਅਗਲਾ ਪ੍ਰੋਗਰਾਮ ਫੇਰ ਮੇਰਾ ਹੀ ਆ, ਮੇਰੇ ਕੋਲ ਟਾਈਮ ਹੈ ਗੱਲ ਪੋਇਨੈਂਟ ਪੁਆਇੰਟ ਤੁਹਾਨੂੰ ਦੱਸਾਂ, ਹੁਣ ਪੰਥ ਦੀ ਆਵਾਜ਼ ਨਹੀਂ, ਹੁਣ ਜੀਤੇ ਦਾ ਪ੍ਰੋਗਰਾਮ ਸ਼ੁਰੂ ਬਾਬਾ ਜਥੇਦਾਰ ਬਾਬਾ ਫੁੱਲਾ ਸਿੰਘ ਅਕਾਲੀ, ਅੱਜ ਉਹਨਾਂ ਦਾ ਜਨਮ ਦਿਹਾੜਾ ਸੀ। That's the poignant point. We need that kind of leadership. ਬਿਲਕੁਲ 100%. And we need to be, you know, we point the finger at others, but we need to try to do it ourselves as well. We need to take inspiration. ਸੀ ਗੁਰਦੇਵ ਸਿੰਘ ਕੌਂਕੇ ਸੀਗੇ, ਉਹਨਾਂ ਨੂੰ ਬਚਾਓਗੇ ਕਿੱਦਾਂ? ਬਿਲਕੁਲ ਨਹੀਂ, ਸੋ ਕਹਿੰਦੇ ਆਪਣੇ ਜਥੇਦਾਰ ਸਾਹਿਬ ਬਾਬਾ ਕੌਂਕੇ ਸਾਹਿਬ ਆ, ਉਹਨਾਂ ਨੂੰ ਕਹਿੰਦੇ ਸ਼ਹੀਦ ਹੀ ਤਾਂ ਕੀਤਾ ਕਿਉਂਕਿ ਉਹਨਾਂ ਨੇ ਸੋਚਿਆ ਅਸੀਂ ਅਕਾਲ ਤਖਤ ਸਾਹਿਬ ਵੀ ਢਾਤਾ, ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਵੀ ਹਮਲਾ ਕਰਤਾ, ਇੰਨੇ ਸਿੰਘ ਸਿੰਘਣੀਆਂ ਬੱਚੇ ਮਾਰਤੇ, ਫੇਰ ਕਹਿੰਦੇ ਫੇਰ ਬੋਲੀ ਜਾਂਦਾ, ਸੰਤਾਂ ਤੋਂ ਬਾਅਦਾ ਉਹਨਾਂ ਨੂੰ ਡਰ ਸੀ ਜਥੇਦਾਰ, ਇਹ ਫੇਰ ਬੋਲ ਪਿਆ ਕਿਉਂਕਿ ਸਪਿਰਿਟ ਜਿਹੜੀ ਉਹਨਾਂ ਦੀ। Look at his videos, I didn't realize, I just caught one in the last week or so, his voice is like ਸਾਨੂੰ ਐਗਜ਼ਾਈਲ ਦੇ ਵਿੱਚ ਚਾਹੀਦਾ ਲੀਡਰ ਐਗਜ਼ਾਈਲ ਹੋਵੇ, ਜਿਹਨੂੰ ਬਚਾ ਵੀ ਸਕਦੇ ਤਾਂ ਕੌਮ ਨੂੰ ਇਕੱਠੀ ਕਰ ਦੇਵੇ। ਜੀ ਬਿਲਕੁਲ। ਤੇ ਅੰਮ੍ਰਿਤਪਾਲ ਇੱਕ ਸੀਗਾ ਵੀ ਅੰਮ੍ਰਿਤਪਾਲ ਇਦਾਂ ਆ ਸਕਦਾ ਸੀ, I think ਉਹਦੀ ਮੈਂ ਇੰਟਰਵਿਊ ਦੇਖੀ ਸੀ ਇੰਗਲਿਸ਼ ਦੇ ਵਿੱਚ, ਜੀ ਇੰਨੀ ਕਮਾਲ ਦੀ ਇੰਟਰਵਿਊ, ਮੈਂ ਤਾਂ ਕਿਹਾ ਵੀ ਇਹ ਬੰਦਾ ਦੁਨੀਆ ਨੂੰ ਕਨਵਿੰਸ ਕਰ ਸਕਦਾ, ਉਹ ਮੀਡੀਆ ਨੂੰ ਕਰ ਗਿਆ, ਇੰਡੀਅਨ ਮੀਡੀਆ ਨੂੰ ਟਰਨ ਕਰ ਗਿਆ ਸੀ, ਮੀਡੀਆ ਨੂੰ ਕਦੇ ਹੀ ਸ਼ਾਇਦ ਉਹਨੂੰ ਅਰੈਸਟ ਕਰ ਲਿਆ। ਨਹੀਂ, ਉਹਨਾਂ ਦਾ ਕੰਮ ਆ ਜੀ। ਦੇਖੋ ਤੁਸੀਂ ਦੇਖੋ, ਦੀਪ ਸਿੱਧੂ ਦਾ ਮਤਲਬ ਕਿ ਕਤਲ ਹੁੰਦਾ, ਹਲੇ ਤੱਕ ਉਹ ਫਾਈਲ ਬੰਦ ਹੋ ਗਈ। ਸਿੱਧੂ ਮੂਸੇ ਵਾਲਾ ਗੱਲ ਕਰਦਾ, ਉਹਨੂੰ ਹਾਈਲਾਈਟ ਕੀਤਾ ਜਾਂਦਾ, ਉਹਦੇ ਤੋਂ ਬਾਅਦ ਉਹਦੇ ਮਾਂ ਪੇ ਦਰ ਭੜਕਦੇ ਨੇ। ਅਵਤਾਰ ਸਿੰਘ ਖੰਡੇ ਨੂੰ ਦੇਖ ਲਓ, ਉਹਨੂੰ ਵੱਡਾ ਕੀਤਾ ਗਿਆ, ਉਹਨੂੰ ਮੁੜ ਕੇ ਖੁਰਦ-ਬੁਰਦ ਉਹਦਾ ਕਤਲ ਕਰ ਦਿੱਤਾ ਗਿਆ। ਹਰਦੀਪ ਸਿੰਘ ਨਿੱਜਰ ਦੇਖ ਲਓ, ਮਤਲਬ ਪਾਕਿਸਤਾਨ ਦੇ ਵਿੱਚ ਪਰਮਜੀਤ ਪੰਜ ਭਾਊ ਜੀ ਦੇਖ ਲਓ, ਮਤਲਬ ਅਸੀਂ ਉਧਰੋਂ ਉਹ ਤੋਂ ਪਹਿਲਾਂ PhD ਦੇਖ ਲਓ। ਜਦੋਂ PhD ਦਾ ਕਤਲ ਹੁੰਦਾ ਨਾ ਜੀ, ਉਦੋਂ ਮੈਂ ਗੱਲ ਇਹ ਚੱਕੀ ਸੀ, ਪਰ ਉਦੋਂ ਅਸੀਂ ਕੁਛ ਕੁ ਰਹਿ ਗਏ। ਸਾਡੀ ਇੱਕ ਵੱਡੀ ਪ੍ਰੋਬਲਮ, ਅਸੀਂ ਗਰੁੱਪਾਂ 'ਚ ਵੀ ਵੰਡੇ ਹੋਏ ਹਾਂ। ਤਾਂ ਜਿੱਤਾ ਸਿੰਘ ਮੈਨੂੰ ਲੱਗਦਾ ਸਾਨੂੰ ਇਹਦੇ ਤੋਂ ਵੀ ਉੱਚੇ, ਜੇ ਅਸੀਂ ਲੜਾਈ ਜਿੱਤਣੀ ਆ ਆਪਣੀ,
ਜਿਵੇਂ ਮਿਸਲਾਂ ਸੀ ਭਾਵੇਂ ਨਹੀਂ ਬਣਦੀ ਇਕੱਠੇ ਹੋ ਜਾਂਦੇ, ਸਾਨੂੰ ਇਕੱਠੇ ਇੱਕ ਇਹਦੇ ਨਾਲ ਮੈਂ ਗੱਲ ਕਹੂੰਗਾ ਵੀ ਜੇ ਕਿਸੇ ਨੂੰ ਤੁਸੀਂ ਗਦਾਰ ਕਹਿਣਾ ਭਾਵੇਂ ਸੋਸ਼ਲ ਮੀਡੀਆ ਜਿੱਦਾਂ ਮਰਜੀ ਜੀਆਂ ਨੂੰ ਕਹੋ ਪਰ ਤੁਸੀਂ ਇੱਕ ਸਬੂਤ ਕੱਢੋ, ਪਹਿਲਾਂ ਤੁਸੀਂ ਪ੍ਰੂਫ ਦਿਓ, ਤਾਂ ਐਵੇਂ ਗਦਾਰ ਕਹੀ ਜਾਣਾ ਤਾਂ ਫੇਰ ਤਾਂ ਜਦੋਂ ਅਸਲੀ ਗਦਾਰ ਆਓਗੇ ਤਾਂ ਤੁਹਾਨੂੰ ਖਾ ਜਾਓਗੇ ਜੀ, ਜਿਹੜੇ ਕੀ ਸਾਨੂੰ ਹੋਇਆ। ਸੋ ਆਪਾਂ ਹੁਣ ਮੈਂ ਆਖਾਂ ਸਮਾਪਤੀ ਕਰਦੇ, ਅਸੀਂ ਤੁਹਾਨੂੰ ਜੀਤੇ ਦਾ ਪ੍ਰੋਗਰਾਮ ਖਾਈ ਜਾਂਦੇ ਹਾਂ। ਨਹੀਂ ਤੁਸੀਂ ਬੈਠੋ ਮੈਂ ਸੋ ਆਪਣਾ ਘਰ ਆ ਜੀ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਥੇ ਅਸੀਂ ਖੁੱਲ੍ਹੇ ਦਿਲ ਦੇ ਨਾਲ, ਕੋਈ ਏਜੰਡਾ ਹੈ ਨਹੀਂ, ਕਿਉਂਕਿ ਅਸੀਂ ਸਾਰੇ ਸਾਨੂੰ ਪ੍ਰੂਫ ਤੱਕ ਦੀ ਕੋਈ ਚੀਜ਼ ਨਹੀਂ। 3 ਬੰਦੇ ਗੈਸਟ ਹੋਰ ਸੱਦੇ ਸੀ, ਹਾਂ 2 ਨੇ ਜੈਸ ਕੀਤੀ ਸੀ, ਚਲੋ ਕੋਈ ਨਾ, ਤੇ 2 ਜੈਸ ਕਰਕੇ ਨਹੀਂ ਆਏ। ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਾਂਗਾ, ਦੇਖੋ ਸਾਨੂੰ ਆਹ ਸਮਾਂ ਕੱਢਣਾ ਵੀ ਬਹੁਤ ਜ਼ਰੂਰੀ ਹੈ। ਇੱਥੇ ਬੈਠ ਕੇ ਜਦੋਂ ਅਸੀਂ ਇੱਕ ਦੂਜੇ ਨਾਲ ਸਿਰ ਜੋੜਾਂਗੇ ਤੇ ਫਿਰ ਕੌਮ ਵੀ ਸਿਰ ਜੋੜੇਗੀ। ਜੇ ਅਸੀਂ ਨਹੀਂ ਇੱਕ ਟੇਬਲ ਤੇ ਬੈਠ ਕੇ, ਨੌਜਵਾਨ ਹੈ, ਡਾਕਟਰ ਸਾਹਿਬ ਹੈ, ਕੁਲਦੀਪ ਸਿੰਘ ਮੁੱਖ ਸੇਵਾਦਾਰ ਨੇ, ਮੇਰੀ ਡਿਊਟੀ ਹੈ, ਅਸੀਂ ਰੋਜ਼ ਸਵੇਰ ਤੋਂ ਲੈ ਕੇ 9 ਵਜੇ ਤੋਂ ਸੰਗਤਾਂ ਦੇ ਪਹਿਲਾਂ ਬਾਬਾ ਸੰਘ ਫਿਰ ਜੀ ਉੱਥੇ ਪੂਰੀ ਡਿਊਟੀ ਦੇ ਕੇ ਤੇ ਅਸੀਂ ਕਹੇ ਵੀ ਮੇਰੇ ਡਾਕਟਰ ਸਾਹਿਬ ਨਾਲ ਹਫ਼ਤੇ ਦੇ ਉਧਰੋਂ ਇੱਕ ਟ੍ਰੈਜਡੀ ਪਰਿਵਾਰ ਵਿੱਚ ਹੋ ਜਾਂਦੀ ਹੈ। ਇਸ ਕਰਕੇ ਇਹ ਸਾਨੂੰ ਜਦੋਂ ਆਪਾਂ ਕਮਿਟਮੈਂਟ ਕਰੀਏ ਉਹ ਸਾਨੂੰ ਪੂਰੀ ਕਰਨੀ ਚਾਹੀਦੀ ਹੈ। ਹੋ ਸਕਦਾ ਵੱਡਾ ਪ੍ਰੋਗਰਾਮ ਕਰ ਸੋ ਅਸੀਂ ਹੁਣ ਕਿਉਂਕਿ ਹੁਣ 84 ਦਾ ਆਪਾਂ ਜੂਨ ਦੇ ਵਿੱਚ ਵੱਡੀ ਪੱਧਰ ਤੇ ਮਨਾਉਣਾ 40 ਬਰੇ ਹੋ ਜਾਣੇ। ਸੋ ਸਾਡਾ ਹੁਣ ਇਰਾਦਾ ਵੀ ਅਸੀਂ ਹਰੇਕ ਮਹੀਨੇ ਇੱਕ ਪ੍ਰੋਗਰਾਮ ਆਪਾਂ ਇਦਾਂ ਕਰੂੰਗੇ ਪੰਥ ਦੀ ਆਵਾਜ਼। ਜੇ ਹੋ ਸਕੇ ਅਸੀਂ ਬਾਹਰ ਵੀ ਜਾ ਕੇ, ਮੈਨੂੰ ਲੱਗਦਾ ਬਾਹਰ ਜਾਣਾ ਚਾਹੀਦਾ ਤੇ ਜੇ ਸਾਨੂੰ ਸਾਥ ਮਿਲੇ, ਕਿਉਂਕਿ ਆਪਾਂ ਆਏ ਨਹੀਂ ਜਾਣਾ ਬਾਹਰ, ਜੇ ਉੱਥੇ 2 ਬਜ਼ੁਰਗ ਹੀ ਬੈਠੇ ਹੋਣ ਤਾਂ ਫਿਰ ਆਪਾਂ ਸਟੂਡੀਓ ਕੀ ਕਰ ਸਕਦੇ ਹਾਂ। ਤੇ ਅਸੀਂ ਚਾਹੁੰਦੇ ਵੀ ਇੱਕ ਵਾਰੀ ਫਿਰ ਉਹ ਜਾਗਰਤ ਜਿਹੜੀ ਕੌਮ ਦੇ ਵਿੱਚ ਗ੍ਰਾਸ ਰੂਟਸ ਨੂੰ ਮੁੜ ਕੇ ਜਗਾ ਦਈ ਹੈ, ਪਰ ਗੋਸ਼ਟੀ ਦੇ ਨਾਲ, ਪਿਆਰ ਦੇ ਨਾਲ, ਜਾਂ ਦਬਕੇ ਮਾਰ ਕੇ ਦਾਅਵੇ ਕਰ ਕਰਕੇ ਨਹੀਂ। ਸੋ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਬਹੁਤਿਆਂ ਦੇ ਭੁੱਲ ਚੁੱਕ ਮਾਫ ਕਰੋ। ਤਿੰਨੇ ਸਾਡੇ ਗੈਸਟ ਇੱਥੇ, ਇਹਨਾਂ ਦਾ ਧੰਨਵਾਦ ਆ, ਤੁਹਾਡਾ ਧੰਨਵਾਦ ਆ, ਤੁਸੀਂ PBC ਨੂੰ ਸਪੋਰਟ ਕਰੀ ਜਾਵੋ ਤੇ ਫਿਰ ਆਪਾਂ ਜੁੜੂਗੇ। ਹਾਂਜੀ, ਫਤਿਹ ਬੁਲਾਓ।